So yes, we are live now. Hello friends, this is Harvinder Singh and welcome to the YouTube channel Support for Education ਤੇ ਜਿਹੜਾ ਸਾਡਾ ਬੈਚ ਚੱਲ ਰਿਹਾ PSEB ਮਾਤ 12ਵੀਂ ਇੰਗਲਿਸ਼ ਦਾ ਬੈਚ ਦਾ ਨਾ ਤਿਆਰੀ ਜਿੱਤ ਦੀ ਤੇ ਅੱਜ ਹੈਗਾ ਇਸ ਦਾ ਲਾਸਟ ਡੇ ਆਖਰੀ ਦਿਨ ਤੇ ਕੱਲ ਤੁਹਾਡਾ ਇੰਗਲਿਸ਼ ਦਾ ਪੇਪਰ ਹੈ ਉਸ ਲਈ ਆਲ ਦਾ ਬੈਸਟ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਜਿੰਨੀ ਵੀ ਤੁਹਾਨੂੰ ਪੰਜਾਬੀ ਤੇ ਇੰਗਲਿਸ਼ ਦੀ ਤਿਆਰੀ ਲਾਈਵ ਕਲਾਸਿਸ ਦੇ ਰੂਪ ਵਿੱਚ ਵੀਡੀਓਜ਼ ਦੇ ਰੂਪ ਵਿੱਚ ਕਰਵਾਈ ਜਾ ਸਕੇ ਉਹ ਅਸੀਂ ਆਪਣੇ ਵੱਲੋਂ ਪੂਰਾ ਬੈਸਟ ਕੀਤਾ ਤੇ ਸਾਨੂੰ ਉਮੀਦ ਹੈ ਕਿ ਆਪ ਸਾਰਿਆਂ ਦਾ ਜਿਵੇਂ ਵਿਦਿਆਰਥੀਆਂ ਦਾ ਪੰਜਾਬੀ ਦਾ ਪੇਪਰ ਬਹੁਤ ਅੱਛਾ ਹੋਇਆ ਬਹੁਤ ਵਧੀਆ ਹੋਇਆ ਸੀਗਾ ਤੇ ਉਸੇ ਤਰ੍ਹਾਂ ਹੀ ਤੁਹਾਡਾ ਇੰਗਲਿਸ਼ ਦਾ ਪੇਪਰ ਵੀ ਅੰਗਰੇਜ਼ੀ ਦਾ ਪੇਪਰ ਵੀ ਬਹੁਤ ਵਧੀਆ ਹੋਏਗਾ ਤੇ ਲਾਸਟ ਡੇ ਹੈ ਸਾਨੂੰ ਵੀ ਆਦਤ ਹੋ ਗਈ ਹੈ ਕਿ ਰੋਜ਼ 6 ਵਜੇ ਲਾਈਵ ਆਈਏ ਤੇ ਬਟ ਕੱਲ ਤੋਂ ਇਹ ਲਾਈਵ ਸੈਸ਼ਨ ਸਾਡੇ ਬੰਦ ਹੋ ਜਾਣਗੇ ਤੇ ਉਸ ਤੋਂ ਬਾਅਦ ਅਸੀਂ ਦੂਜੇ CBSE ਦਾ ਬੈਚ ਉਹ ਸ਼ੁਰੂ ਕਰਾਂਗੇ ਤੇ ਆਪ ਸਾਰਿਆਂ ਦੇ ਵੀ ਬਾਕੀ ਪੇਪਰ ਨੇ ਤੇ ਆਪ ਸਾਰੇ ਵੀ ਆਪਣੇ ਬਾਕੀ ਪੇਪਰ ਵੀ ਜਿਸ ਤਰ੍ਹਾਂ ਤੁਸੀਂ ਪੰਜਾਬੀ ਅਤੇ ਇੰਗਲਿਸ਼ ਦੇ ਪੇਪਰ ਵਿੱਚ ਕਾਫੀ ਜ਼ਿਆਦਾ ਮਿਹਨਤ ਕੀਤੀ ਹੈ ਤੇ ਤੁਹਾਡੀ ਜਿਹੜੀ ਵੀ ਸਟਰੀਮ ਹੈ ਜਿਹੜਾ ਵੀ ਪੇਪਰ ਨੇ ਤੇ ਆਪਣੇ ਪੇਪਰਾਂ ਦੀ ਬਹੁਤ ਵਧੀਆ ਤਿਆਰੀ ਕਰਨਾ ਤੇ ਸਾਰੇ ਪੇਪਰਾਂ ਵਿੱਚ ਤੁਸੀਂ ਵਧੀਆ ਪਰਫਾਰਮ ਕਰਨਾ ਤੇ ਤੁਹਾਡਾ ਭਵਿੱਖ ਬਹੁਤ ਵਧੀਆ ਹੋਏ ਤੁਹਾਡਾ ਬ੍ਰਾਈਟ ਫਿਊਚਰ ਹੋਏ ਤੇ ਅਸੀਂ ਉਸ ਦੀ ਕਾਮਨਾ ਕਰਦੇ ਹਾਂ ਉਮੀਦ ਕਰਦੇ ਹਾਂ ਤੇ ਆਲ ਦਾ ਬੈਸਟ ਤੁਹਾਨੂੰ ਫਿਊਚਰ ਦੇ ਲਈ ਤੇ ਅੱਜ ਅਸੀਂ ਕੀ ਕਰਾਂਗੇ ਅੱਜ ਸਾਡੇ ਕੋਲ ਨੇ ਮਾਡਲ ਟੈਸਟ ਪੇਪਰ ਸਾਡੇ ਕੋਲ ਟੋਟਲ 4 ਪੇਪਰਸ ਨੇ ਤੇ ਇਸ ਵਿੱਚ ਕੀ ਹੋਏਗਾ ਕਿ ਅਸੀਂ ਸਾਡਾ ਮੇਨ ਫੋਕਸ ਰਹੂਗਾ ਕਿ ਅੱਜ ਗ੍ਰਾਮਰ ਤੇ ਆਬਜੈਕਟਿਵ ਕੁਐਸਚਨਸ ਤੇ ਬਾਕੀ ਕੁਐਸਚਨ ਰਿਟਨ ਫਾਰਮ ਵਿੱਚ ਤੁਹਾਡੀ ਸਕਰੀਨ ਦੇ ਸਾਹਮਣੇ ਆਣਗੇ ਬਾਕੀ ਅਸੀਂ ਇਸ ਮਟੀਰੀਅਲ ਨੂੰ ਇਸ ਤਰ੍ਹਾਂ ਤਿਆਰ ਕੀਤਾ ਵੀ ਗ੍ਰਾਮਰ ਦੇ ਜਿਹੜੇ ਪ੍ਰਸ਼ਨ ਨੇ ਜਿਵੇਂ ਟ੍ਰਾਂਸਲੇਸ਼ਨ ਗ੍ਰਾਮਰ ਡੂ ਐਸ ਡਾਇਰੈਕਟਡ ਜੋ ਅਸੀਂ ਪਹਿਲਾਂ ਲਾਈਵ ਕਲਾਸਾਂ ਵਿੱਚ ਨਹੀਂ ਕਰ ਪਾਏ ਤੇ ਉਹ ਅੱਜ ਅਸੀਂ 4 ਪੇਪਰਾਂ ਦੇ ਜਿਹੜਾ ਵੀ ਗ੍ਰਾਮਰ ਪੋਰਸ਼ਨ ਹੈ ਉਸ ਨੂੰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਆਓ ਹੁਣ ਅਸੀਂ ਫਟਾਫਟ ਕਰਦੇ ਹਾਂ ਤਿਆਰੀ ਜਿੱਤ ਦੀ ਤੇ ਸਭ ਤੋਂ ਪਹਿਲਾਂ ਹੈਗਾ ਅਨਸੀਨ ਕੰਪਰੀਹੈਂਸ਼ਨ ਤੇ ਅਨਸੀਨ ਕੰਪਰੀਹੈਂਸ਼ਨ ਤੇ ਲਾਈਵ ਕਲਾਸ ਵਿੱਚ ਹੋ ਨਹੀਂ ਸਕਦਾ ਤੇ ਇਸ ਕਰਕੇ ਵਿਦਿਆਰਥੀਆਂ ਨੇ ਆਪ ਹੀ ਕਰਨਾ ਹੈ ਪਰ ਇਸ ਵਿੱਚ ਇਸ ਦਾ ਜਿਹੜਾ ਆਖਰੀ ਕੁਐਸਚਨ ਹੈ ਇਹ ਅਸੀਂ ਦੇਖ ਲੈਂਦੇ ਹਾਂ ਮੈਚ ਦਾ ਵਰਡਸ ਇਨ ਕਾਲਮ A ਵਿਦ देयर ਮੀਨਿੰਗਸ ਇਨ ਕਾਲਮ B ਤੇ ਇੱਥੇ ਸਾਫ਼-ਸਾਫ਼ ਲਿਖਿਆ ਕਿ ਸੇਮ ਮੀਨਿੰਗ ਵਾਲੇ ਅਰਥ ਲੱਭੋ ਸਿੰਪੈਥੀ ਤੇ ਲੋਨਲੀ ਤੇ ਕਾਲਮ A ਵਿੱਚ ਲਿਖਿਆ ਸਿੰਪੈਥੀ ਅਤੇ ਲੋਨਲੀ ਕਾਲਮ B ਵਿੱਚ ਹੈ ਕੰਪੈਨੀਅਨਲੈਸ ਫੀਲਿੰਗ ਆਫ ਪਿਟੀ ਐਂਡ ਟੈਂਡਰਨੈਸ ਤੇ ਨੀਅਰਲੀ ਤੇ ਸਾਨੂੰ ਜ਼ਰੂਰ ਕਮੈਂਟ ਬਾਕਸ ਵਿੱਚ ਲਿਖ ਕੇ ਦੱਸੋ ਵੀ ਇਸ ਦਾ ਉੱਤਰ ਕੀ ਹੈ ਕਿਉਂਕਿ ਇਹ ਵਾਲਾ ਜਿਹੜਾ ਉੱਤਰ ਹੈ ਵਿਦਿਆਰਥੀ ਦੇ ਸਕਦੇ ਨੇ ਤੇ ਅਸੀਂ ਇਹ ਦੇਖਾਂਗੇ ਕਿ ਵਿਦਿਆਰਥੀਆਂ ਨੂੰ ਇਸ ਦਾ ਉੱਤਰ ਪਤਾ ਹੈ ਕਿ ਨਹੀਂ ਸਿੰਪੈਥੀ ਦਾ ਕੀ ਅਰਥ ਹੈ ਤੇ ਲੋਨਲੀ ਦਾ ਕੀ ਅਰਥ ਹੈ ਸਾਡੇ ਨਾਲ ਜੁੜੇ ਹੋਏ ਨੇ ਹਰਸ਼ ਰਾਮਗੜੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨੂਰ ਜਸਵਾਲ ਗੁਲਸ਼ਨਪ੍ਰੀਤ ਕੌਰ ਉਹਨਾਂ ਨੇ ਵੀ ਸਾਡੀ ਕਾਫੀ ਕਲਾਸਾਂ ਲਗਾਈਆਂ ਗੁਲਸ਼ਨਪ੍ਰੀਤ ਨੇ ਤੇ ਕੇਸ਼ਵ ਸਟੱਡੀਜ਼ ਵੀ ਸਾਡੇ ਨਾਲ ਜੁੜੇ ਹੋਏ ਨੇ ਤੇ ਜੇ ਬਾਈ ਚਾਂਸ ਅਸੀਂ ਸਾਰੇ ਕਮੈਂਟਸ ਨਾ ਰੀਡ ਕਰ ਪਾਈਏ ਤਾਂ ਉਹਦੇ ਲਈ ਮਾਫੀ ਕਿਉਂਕਿ ਅੱਜ ਜਿਹੜਾ ਸਾਡਾ ਮੇਨ ਫੋਕਸ ਰਹੂਗਾ ਉਹ ਸਟੱਡੀ ਤੇ ਰਹੂਗਾ ਤੇ ਸਿੰਪੈਥੀ ਦਾ ਅਰਥ ਹੁੰਦਾ ਹੈ ਫੀਲਿੰਗ ਆਫ ਪਿਟੀ ਔਰ ਟੈਂਡਰਨੈਸ ਜਿਸ ਦਾ ਅਰਥ ਹੈ ਦਇਆ ਭਾਵਨਾ ਹੁੰਦਾ ਪਿਟੀ ਦਾ ਇਸ ਦਾ ਅਰਥ ਪਿਟੀ ਦਾ ਅਰਥ ਜੇ ਤੁਹਾਨੂੰ ਕਿਸੇ ਤੇ ਦਇਆ ਆਵੇ ਤਰਸ ਆਵੇ ਸਿੰਪੈਥੀ ਆਵੇ ਲੋਨਲੀ ਦਾ ਅਰਥ ਹੁੰਦਾ ਕੱਲਾ ਤੇ ਕੰਪੈਨੀਅਨਲੈਸ ਇਸ ਦਾ ਸਹੀ ਉੱਤਰ ਹੈਗਾ ਤੇ ਉਸ ਤੋਂ ਬਾਅਦ ਪ੍ਰੈਸੀ ਵਾਲਾ ਵੀ ਵਿਦਿਆਰਥੀ ਪ੍ਰਸ਼ਨ ਆਪ ਹੀ ਕਰ ਸਕਦੇ ਹਨ ਲੈਟਰਸ ਅਸੀਂ ਕੱਲ ਕਰ ਲਈਆਂ ਸੀਗੀਆਂ ਜਿਹੜੀ ਇੰਪੋਰਟੈਂਟ ਲੈਟਰ ਸੀਗੀਆਂ ਨਿਊਜ਼ਪੇਪਰ ਹੈਡਲਾਈਨ ਵੀ ਅਸੀਂ ਕੱਲ ਕੀਤਾ ਸੀਗਾ ਤੇ ਹੁਣ ਉਸ ਤੋਂ ਬਾਅਦ ਟ੍ਰਾਂਸਲੇਟ ਐਨੀ ਟੂ ਆਫ ਦ ਫੋਲੋਇੰਗ ਸੈਂਟੈਂਸਸ ਇਨਟੂ ਹਿੰਦੀ ਔਰ ਪੰਜਾਬੀ guest will take food at home only ਦੂਜਾ the watchman did not bolt the door ਤੇ don't make fun of the poor ਤੇ ਓਹੋ ਇੱਕ ਸੈਕਿੰਡ ਸਕਰੀਨ ਥੋੜੀ ਇੱਧਰ ਉੱਧਰ ਹੋ ਗਈ ਕਲਿੱਕ ਹੋਣ ਕਰਕੇ ਤੇ ਇਹਨਾਂ ਦੀ ਜਿਹੜੀ ਪੰਜਾਬੀ ਟ੍ਰਾਂਸਲੇਸ਼ਨ ਹੈ ਤੁਸੀਂ ਸਾਨੂੰ ਜ਼ਰੂਰ ਕਰਕੇ ਦਿਖਾ ਸਕਦੇ ਹੋ ਹਾਂ ਤੇ ਪਰਵਿੰਦਰ ਕੌਰ ਕਹਿ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਵਿਦਿਆਰਥੀ ਕਹਿ ਰਿਹਾ ਵੀ ਸਕਰੀਨ ਕਲੀਅਰ ਨਹੀਂ ਹੈਗੀ 360 ਨੂੰ ਕਰ ਲਓ ਕੁਆਲਿਟੀ ਫਿਰ ਤੁਹਾਨੂੰ ਕਲੀਅਰ ਹੋ ਜਾਊਗੀ ਹਰਸ਼ਦੀਪ ਰਾਮਗੜੀਆ ਨੇ ਬਣਾਇਆ ਤੇ ਉਹਨਾਂ ਨੇ ਵਾਕ ਬਣਾਇਆ ਮਹਿਮਾਨ ਘਰ ਹੀ ਖਾਣਾ ਖਾਣ ਕੇ ਬਿਲਕੁਲ ਠੀਕ ਹੈ ਖਾਣੇ ਦੇ ਬਦਲੇ ਤੁਸੀਂ ਰੋਟੀ ਵੀ ਲਿਖ ਸਕਦੇ ਹੋ ਪਰ ਤੁਹਾਡਾ ਵਾਕ ਵੀ ਠੀਕ ਹੈ ਮਹਿਮਾਨ ਘਰ ਹੀ ਖਾਣਾ ਖਾਣ ਕੇ ਤੁਸੀਂ ਆਪਣੀ ਲੈਂਗੁਏਜ ਵਿੱਚ ਵੀ ਲਿਖ ਸਕਦੇ ਹੋ ਜਿਹੜਾ ਬੁੱਕ ਵਿੱਚ ਟ੍ਰਾਂਸਲੇਸ਼ਨ ਲਿਖੀ ਹੋਈ ਹੈ ਜ਼ਰੂਰੀ ਨਹੀਂ ਕਿ ਉਹੀ ਹੋਏਗਾ ਮਹਿਮਾਨ ਰੋਟੀ ਘਰ ਹੀ ਖਾਣਗੇ ਮਹਿਮਾਨ ਘਰ ਵਿੱਚ ਹੀ ਖਾਣਾ ਖਾਣਗੇ ਇਹ ਦੋਵੇਂ ਹੀ ਠੀਕ ਨੇ ਹਾਂਜੀ ਵਿਸ਼ਾਲ ਸੈਣੀ ਦੂਜਾ ਦਾ ਵਾਚਮੈਨ ਡਿਡ ਨਾਟ ਬੋਲਟ ਦਾ ਡੋਰ ਹਾਂਜੀ ਹਨੀ ਸਿੰਘ ਤੁਹਾਡਾ ਵੀ ਬਿਲਕੁਲ ਠੀਕ ਹੈ The watchman did not bolt the door ਤੇ ਇਸ ਦਾ ਜ਼ਰੂਰ ਬਣਾ ਕੇ ਦੱਸੋ ਹਾਂਜੀ ਬੁੱਕ ਵਾਲੀ ਟ੍ਰਾਂਸਲੇਸ਼ਨ ਇਨਫ ਹੈ ਜਿਹੜੀ ਤੁਹਾਡੀ ਗ੍ਰਾਮਰ ਦੀ ਬੁੱਕ ਵਿੱਚ ਦਿੱਤੀ ਗਈ ਹੈ ਨੋਟ ਮਾਈਨ ਕਰਨ ਨੇ 4K 60 fps ਨਾ ਹੀ ਸਾਡੇ ਕੋਲ ਇੰਨਾ ਵਧੀਆ ਸਿਸਟਮ ਹੈ ਨੋਟ ਮਾਈਨ ਨਾ ਹੀ ਇੰਨਾ ਵੱਡਾ ਇੰਟਰਨੈਟ ਕਨੈਕਸ਼ਨ ਹੈ ਕਿ 4K 60 fps ਵਿੱਚ ਹੋ ਪਾਏ ਹਾਂਜੀ
द वॉचमैन डिड नॉट बोल्ट द डोर, चौकीदार ने दरवाजे की कुंडी नहीं लगाई। प्रिया नेगी वेरी गुड। ते डोंट मेक फन ऑफ द पुअर, गरीब का मजाक ना उड़ाओ, तो गरीबा का मजाक ना उड़ाओ, यह भी ठीक है। अरमान मुटनेजा, हाँ जी वेरी गुड प्रिया नेगी, अरमान मुटनेजा, ਤੁਹਾਡੇ ਉੱਤਰ ਬਿਲਕੁਲ ਠੀਕ ਨੇ। ਇੱਕ ਵਾਰੀ ਅਸੀਂ ਰਿਪੀਟ ਕਰ ਦਿੰਦੇ ਹਾਂ। द गेस्ट विल टेक फूड एट होम ओनली, मेहमान रोटी घर ही खाणगे या मेहमान घर ही खाना खाणगे, दोवें ठीक ने। दूजे ਦਾ ਹੋ ਗਿਆ ਚੌਕੀਦਾਰ ਨੇ ਦਰਵਾਜ਼ੇ ਦੀ ਕੁੰਡੀ ਨਹੀਂ ਲਗਾਈ, ਤੇ ਤੀਜੇ ਦਾ ਹੋ ਗਿਆ ਗਰੀਬ ਦਾ ਜਾਂ ਗਰੀਬਾਂ ਦਾ ਮਜ਼ਾਕ ਨਾ ਉਡਾਓ। ਤੇ ਹੁਣ ਉਲਟਾ ਟ੍ਰਾਂਸਲੇਸ਼ਨ, ਇੱਥੇ ਤੁਸੀਂ ਪੰਜਾਬੀ ਦੀ ਇੰਗਲਿਸ਼ ਬਣਾਣੀ ਹੈ। ਕੀ ਉਹ ਸਾਡੇ ਲਈ ਚਾਹ ਬਣਾਵੇਗੀ? ਤੁਹਾਨੂੰ ਰੋਜ਼ ਸੈਰ ਕਰਨੀ ਚਾਹੀਦੀ ਹੈ, ਬਾਹਰ ਧੁੱਪ ਹਨੇਰਾ ਸੀ। ਤੇ ਇਸ ਦਾ ਬਣਾਓ ਤੁਸੀਂ, ਹਾਂਜੀ ਵਿਸ਼ਾਲ ਤੁਹਾਡਾ ਬਿਲਕੁਲ ਠੀਕ ਹੈ। ਤੇ ਹਾਂਜੀ, ਕੀ ਉਹ ਸਾਡੇ ਲਈ ਚਾਹ ਬਣਾਵੇਗੀ। ਬਸ ਟ੍ਰਾਂਸਲੇਸ਼ਨ ਦੇ ਸਮੇਂ ਵੀ ਬੱਚੇ ਕੀ ਗਲਤੀ ਕਰਦੇ ਨੇ ਕਿ ਟ੍ਰਾਂਸਲੇਟ ਕਰ ਲੈਂਦੇ ਆ ਪ੍ਰਸ਼ਨ ਵਾਲੇ, ਮੀਨਸ ਕਿ ਕੁਐਸਚਨ ਮਾਰਕ ਵਾਲੇ ਸੈਂਟੈਂਸ ਵਿੱਚ ਕੁਐਸਚਨ ਮਾਰਕ ਨਹੀਂ ਲਗਾਉਂਦੇ, ਤੇ ਪ੍ਰਸ਼ਨ ਚਿੰਨ੍ਹ ਜ਼ਰੂਰ ਲਗਾਉਣਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਇਟ ਵਾਸ ਪਿਚ ਡਾਰਕ ਆਊਟਸਾਈਡ, ਹਾਂਜੀ ਤੀਜੇ ਦਾ ਇਟ ਵਾਸ ਪਿਚ ਡਾਰਕ ਆਊਟਸਾਈਡ, ਵੈਰੀ ਗੁੱਡ ਮਹਿਕ ਗੋਸਵਾਮੀ ਐਂਡ ਜਸ਼ਨਪ੍ਰੀਤ। ਤੇ ਪਹਿਲੇ ਦਾ ਕੀ ਹੋਏਗਾ? ਪਹਿਲੇ ਦਾ ਹੋਏਗਾ ਵਿਲ ਸ਼ੀ ਪ੍ਰਿਪੇਅਰ ਟੀ ਫॉर ਅਸ, ਕਿ ਉਹ ਸਾਡੇ ਲਈ ਚਾਹ ਬਣਾਵੇਗੀ। ਵਿਲ ਸ਼ੀ ਪ੍ਰਿਪੇਅਰ ਟੀ ਫॉर ਅਸ। ਤੇ ਸਾਨੂੰ ਰੋਜ਼ ਸੈਰ ਕਰਨੀ ਚਾਹੀਦੀ ਹੈ। ਵੀ ਸ਼ੁੱਡ ਟੇਕ ਅ ਵਾਕ ਡੇਲੀ। ਹਾਂਜੀ ਇਟ ਵਾਸ ਪਿਚ ਡਾਰਕ ਆਊਟਸਾਈਡ, ਹਨੀ ਸਿੰਘ ਵੈਰੀ ਗੁੱਡ। ਤੇ ਇਸ ਤਰ੍ਹਾਂ ਤੁਸੀਂ ਵਾਕ ਬਣਾ ਸਕਦੇ ਹੋ। ਉਸ ਤੋਂ ਬਾਅਦ ਡਿਟਰਮੀਨਰ, ਡੂ ਐਸ ਡਾਇਰੈਕਟਡ। ਸਭ ਤੋਂ ਪਹਿਲਾਂ ਡਿਟਰਮੀਨਰ, ਡੈਸ਼ ਮਦਰ ਇਜ਼ ਅ ਟੀਚਰ। ਦੂਜਾ ਦਾ ਕੈਟ drank all the cat drank all dash milk I had, she did not send me dash reply। ਹਾਂਜੀ, ਤੇ ਇਸਦੇ ਕੀ ਉੱਤਰ ਹੋਣਗੇ? ਡੈਸ਼ ਮਦਰ ਇਜ਼ ਅ ਟੀਚਰ, ਤੇ ਇਸ ਵਿੱਚ ਤੁਸੀਂ ਲਿਖਣਾ ਹੈ ਕੀ ਲਿਖ ਸਕਦੇ ਹੋ? ਮਾਈ ਮਦਰ ਇਜ਼ ਅ ਟੀਚਰ, ਹਿਜ਼ ਮਦਰ ਇਜ਼ ਅ ਟੀਚਰ, ਹਰ ਮਦਰ ਇਜ਼ ਅ ਟੀਚਰ, ਦੋਵੇਂ ਤਿੰਨੋਂ ਹੀ ਠੀਕ ਨੇ। ਤੇ ਇਸ ਤੋਂ ਬਾਅਦ ਦਾ ਕੈਟ drank all the milk I had, she did not send me any reply। ਹਾਂਜੀ, ਪਹਿਲੇ ਵਿੱਚ ਮਾਈ, ਹਿਜ਼ ਜਾਂ ਹਰ ਤਿੰਨੋਂ ਹੀ ਠੀਕ ਹੋਣਗੇ। ਦ ਕੈਟ ਡਰੈਂਕ ਆਲ ਦ ਮਿਲਕ ਆਈ ਹੈਡ, ਤੇ ਡਿਡ ਨਾਟ ਸੈਂਡ ਮੀ ਐਨੀ ਰਿਪਲਾਈ। ਇਸ ਤੋਂ ਬਾਅਦ ਹੈ ਜੈਰੰਡ, ਤੇ ਜੈਰੰਡ ਤੇ ਸਭ ਤੋਂ ਸੌਖਾ ਹੈ। ਤੇ ਡੈਸ਼ ਡਾਂਸ ਇਜ਼ ਮਾਈ ਪੈਸ਼ਨ, ਤੇ ਡਾਂਸ ਵਰਬ ਹੈ, ਤੇ ਇਸ ਦਾ ਡਾਂਸ ਦਾ ਕੀ ਬਣ ਜਾਏਗਾ ਜੈਰੰਡ ਵਿੱਚ? ਦੂਜਾ ਇਨਫਿਨਿਟਿਵ। ਪਹਿਲਾਂ ਅਸੀਂ ਜੈਰੰਡ ਪੜ੍ਹਦੇ ਹਾਂ, ਤੇ ਜੈਰੰਡ ਵਿੱਚ ਬਸ ਤੁਸੀਂ ਆਈਐਨਜੀ ਲਾਣਾ, ਐਂਡ ਵਿੱਚ ਵਰਬ ਦੇ ਨਾਲ ਆਈਐਨਜੀ ਲਾਣਾ। ਜੇ ਐਂਡ ਵਿੱਚ ਈ ਲੱਗਿਆ ਹੋਏਗਾ ਤੇ ਈ ਹਟਾ ਕੇ ਤੁਸੀਂ ਆਈਐਨਜੀ ਲਾਣਾ। ਤੇ ਪਹਿਲੇ ਦਾ ਹੋ ਜਾਏਗਾ ਡਾਂਸਿੰਗ ਇਜ਼ ਮਾਈ ਪੈਸ਼ਨ। ਅਗਲਾ ਹੈ ਵੀ ਈਟ ਡੈਸ਼ ਲਿਵ, ਇਨਫਿਨਿਟਿਵ। ਮੋਸਟ ਲਾਈਕਲੀ ਤੁਹਾਨੂੰ ਟੂ ਇਨਫਿਨਿਟਿਵ ਵਾਲਾ ਕੁਐਸਚਨ ਆਏਗਾ। ਵੈਸੇ ਇਨਫਿਨਿਟਿਵ ਟੂ ਇਨਫਿਨਿਟਿਵ ਹੁੰਦਾ, ਬੇਅਰ ਇਨਫਿਨਿਟਿਵ ਹੁੰਦਾ, ਤੇ ਟੂ ਇਨਫਿਨਿਟਿਵ ਵਿੱਚ ਟੂ ਲਾਣਾ ਹੁੰਦਾ। ਵੀ ਈਟ ਟੂ ਲਿਵ। ਇਸ ਤੋਂ ਬਾਅਦ ਹੈ rewrite the given sentences as directed after removing to, he is too young to travel alone। ਤੇ ਟੂ ਨੂੰ ਰਿਮੂਵ ਕਰਨਾ। ਹਾਂਜੀ ਵੈਰੀ ਗੁੱਡ ਬੈਕ ਬੈਂਚਰ, ਸਵਾਗਤ ਹੈ ਤੁਹਾਡਾ ਵੀ। ਤੇ ਜਦੋਂ ਵੀ ਤੁਸੀਂ ਸੈਂਟੈਂਸਸ ਨੂੰ ਰੀਰਾਈਟ ਕਰੋਗੇ ਨਾ, ਇਸ ਗੱਲ ਦਾ ਧਿਆਨ ਰੱਖਣਾ ਕਿ ਤੁਸੀਂ ਸੈਂਟੈਂਸ ਦਾ ਮੀਨਿੰਗ ਨਹੀਂ ਚੇਂਜ ਕਰਨਾ, ਵਾਕ ਦਾ ਅਰਥ ਨਹੀਂ ਚੇਂਜ ਹੋਣਾ ਚਾਹੀਦਾ। ਤੇ ਇੱਕ ਸਟੂਡੈਂਟ ਨੇ ਬਣਾਇਆ, he is so young, ਹਾਂਜੀ he is so young that he cannot travel alone, he is so young that he cannot travel alone, very good। ਪਲ ਗਗਨੇਜਾ ਸੌਰੀ ਜੇ ਪ੍ਰੋਨਾਊਂਸੀਏਸ਼ਨ ਗਲਤ ਹੋ ਗਈ ਹੋਈ ਤਾਂ ਮਾਫੀ। ਤੇ ਵੈਰੀ ਗੁੱਡ ਪਰਲ, ਤੇ ਤੁਹਾਡਾ ਉੱਤਰ ਬਿਲਕੁਲ ਠੀਕ ਹੈ। he is so young that he cannot travel alone। ਇਸ ਤੋਂ ਬਾਅਦ ਚੇਂਜ ਦਾ ਡਿਗਰੀ ਆਫ ਕੰਪੈਰੀਜ਼ਨ, ਰੋਜ਼ ਇਜ਼ ਦਾ ਮੋਸਟ ਬਿਊਟੀਫੁਲ ਫਲਾਵਰ, ਤੇ ਇੱਥੇ ਨਾ ਸੁਪਰਲੇਟਿਵ ਡਿਗਰੀ ਹੈ, ਥਰਡ ਡਿਗਰੀ ਹੈ। ਰੋਜ਼ ਇਜ਼ ਦਾ ਰੋਜ਼ ਇਜ਼ ਦਾ ਮੋਸਟ ਬਿਊਟੀਫੁਲ ਫਲਾਵਰ, ਤੇ ਇਸ ਨੂੰ ਕੰਪੈਰੀਟਿਵ ਡਿਗਰੀ ਵਿੱਚ ਤੁਸੀਂ ਕਿਸ ਤਰ੍ਹਾਂ ਲਿਖ ਸਕਦੇ ਹੋ? ਸਿਮਰਪ੍ਰੀਤ ਕੌਰ ਕਹਿ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਤਿੰਨ ਡਿਗਰੀਆਂ ਹੁੰਦੀਆਂ ਨੇ ਕੰਪੈਰੀਜ਼ਨ ਦੀਆਂ, ਪੋਜ਼ਿਟਿਵ, ਕੰਪੈਰੀਟਿਵ ਤੇ ਸੁਪਰਲੇਟਿਵ। ਤੇ ਸੁਪਰਲੇਟਿਵ ਵਿੱਚ, ਇਸ ਨੂੰ ਕੰਪੈਰੀਟਿਵ ਵਿੱਚ ਕਿਸ ਤਰ੍ਹਾਂ ਲਿਖੋਗੇ? no other flower is as beautiful as rose, no other flower is as beautiful as rose, ਤੇ ਅਸੀਂ ਕੰਪੈਰੀਟਿਵ ਡਿਗਰੀ ਵਿੱਚ ਲਿਖਿਆ। ਇਸ ਤੋਂ ਬਾਅਦ ਹੈ ਰੀਰਾਈਟ ਯੂਜ਼ਿੰਗ no sooner than, ਹਾਂਜੀ
as soon as the sun rose they left ਤੇ ਐਸੇ ਵਾਕ ਨੂੰ no sooner than ਤੇ ਇਸ ਵਿੱਚ ਦੋ ਕਿਰਿਆਵਾਂ ਹੋ ਰਹੀਆਂ ਨੇ ਇੱਕ ਤਾਂ ਸਨ ਰੋਜ਼ ਕਰ ਰਿਹਾ ਤੇ ਇੱਕ ਕਿਰਿਆ ਹੋਣ ਤੋਂ ਬਾਅਦ ਬੰਦੇ ਜਾ ਰਹੇ ਨੇ ਤੇ ਉਹ ਦੋ ਕਿਰਿਆ no sooner ਤੋਂ ਬਾਅਦ ਲਿਖਣਾ ਤੁਸੀਂ ਫਰਸਟ ਵਰਬ ਕੀ ਹੋ ਰਿਹਾ then ਤੋਂ ਬਾਅਦ ਲਿਖਣਾ ਹੈ ਸੈਕੰਡ ਵਰਬ ਜਿਹੜਾ ਵਾਕ ਵਿੱਚ ਆਇਆ ਥੋੜਾ ਜਿਹਾ ਰੂਲ ਹੈਗਾ ਕਿ no sooner ਤੋਂ ਬਾਅਦ ਲਿਖਣਾ ਫਰਸਟ ਵਰਬ ਜਿਹੜੀ ਪਹਿਲੀ ਕਿਰਿਆ ਹੋਈ ਹੈ then ਤੋਂ ਬਾਅਦ ਲਿਖਣਾ ਸੈਕੰਡ ਵਰਬ ਤੇ ਟੈਂਸਸ ਦਾ ਵੀ ਧਿਆਨ ਰੱਖਣਾ ਹੈ ਇਸ ਦਾ ਹੋ ਜਾਏਗਾ no sooner had the sun risen then they left ਤੇ ਇਸ ਤਰ੍ਹਾਂ ਤੁਸੀਂ ਲਿਖ ਸਕਦੇ ਹੋ ਤੇ ਜਾਟ ਜੀ ਕਹਿ ਰਹੇ ਨੇ ਕੀ ਕਿਸ ਤਰ੍ਹਾਂ ਅਸੀਂ ਬਹੁਤ ਵਧੀਆ ਜੀ ਤੁਸੀਂ ਦੱਸੋ ਇਸ ਤੋਂ ਬਾਅਦ ਚੇਂਜ ਦਾ ਵੌਇਸ ਪੈਸਿਵ ਵੌਇਸ ਵਿੱਚ ਲਿਖਣਾ ਹੈ a cruel boy killed the bird ਤੇ ਪੈਸਿਵ ਵੌਇਸ ਵਿੱਚ ਤੁਸੀਂ ਕੀ ਰੱਖੋਗੇ ਤੇ ਜਿਹੜਾ ਬਰਡ ਨੂੰ ਤੁਸੀਂ ਪਹਿਲਾਂ ਲਿਖਣਾ ਪੈਸਿਵ ਵੌਇਸ ਵਿੱਚ a cruel boy killed the bird ਤੇ ਇਸ ਦਾ ਪੈਸਿਵ ਵੌਇਸ ਕੀ ਹੋ ਜਾਏਗਾ the bird was killed by a cruel boy ਤੇ ਅਸੀਂ ਦੇਖਿਆ ਸਭ ਤੋਂ ਪਹਿਲਾਂ ਲਿਖਿਆ ਹਰਸ਼ਦੀਪ ਰਾਮਗੜੀਆ ਅਰਪਨਜੋਤ ਕੌਰ ਬਰਾੜ ਜਾਨਵੀ ਹਾਂਜੀ ਵੈਰੀ ਗੁੱਡ a cruel boy killed the bird was killed by a cruel boy ਇਸ ਤੋਂ ਬਾਅਦ ਹੈ did you ring out the clothes ਤੇ ring out ਦਾ ਅਰਥ ਹੁੰਦਾ squeeze and twist ਜਿਵੇਂ ਅਸੀਂ ਪੰਜਾਬੀ ਵਿੱਚ ਕਹਿੰਦੇ ਕਿ ਅਸੀਂ ਕੱਪੜਿਆਂ ਨੂੰ ਨਿਚੋੜਨਾ ਹੈ ਕਿ ਜਦੋਂ ਕੱਪੜਿਆਂ ਨੂੰ ਨਿਚੋੜਿਆ ਜਾਂਦਾ ਤੇ ਉਸ ਦਾ ਅਰਥ ਹੁੰਦਾ ਰਿੰਗ ਆਊਟ ਤੇ ਕੁਐਸਚਨ ਮਾਰਕ ਹੈ ਤੇ ਤੁਹਾਡਾ ਜਿਹੜਾ ਵੌਇਸ ਚੇਂਜ ਕਰਕੇ ਵੀ ਜਿਹੜਾ ਸੈਂਟੈਂਸ ਬਣੂਗਾ ਉਹ ਕੁਐਸਚਨ ਮਾਰਕ ਵਿੱਚ ਹੀ ਬਣੂਗਾ ਹਾਂਜੀ ਪਰਲ ਦਾ ਉੱਤਰ ਬਿਲਕੁਲ ਠੀਕ ਹੈ were the clothes rung by you ਤੇ ਕੁਐਸਚਨ ਮਾਰਕ ਲਾਣਾ ਠੀਕ ਹੈ ਤੇ ਬੱਚਿਆਂ ਦੀ ਕੁਐਸਚਨ ਮਾਰਕ ਵਿੱਚ ਵੀ ਗਲਤੀ ਹੋ ਜਾਂਦੀ ਹੈ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਇਸ ਤੋਂ ਬਾਅਦ ਹੈ how do you know ਸ਼ਾਰਦਾ ਇਸ ਦੀ ਵੀ ਵੌਇਸ ਚੇਂਜ ਕਰਨੀ ਹੈ how do you know ਸ਼ਾਰਦਾ ਕੁਐਸਚਨ ਮਾਰਕ ਲਾਣਾ ਨਹੀਂ ਭੁੱਲਣਾ ਪੇਪਰ ਵਿੱਚ ਇਸ ਗੱਲ ਦਾ ਧਿਆਨ ਰੱਖਣਾ ਜਦੋਂ ਕੁਐਸਚਨ ਵਾਲਾ ਸੈਂਟੈਂਸ ਆਏ how do you know ਸ਼ਾਰਦਾ ਤੇ ਇਸ ਦਾ ਹੋ ਜਾਏਗਾ how ਸ਼ਾਰਦਾ is known to you ਹਾਂਜੀ ਬੈਕ ਮੈਂਚਰ ਠੀਕ ਹੈ ਤੁਸੀਂ ਕਈ ਵਾਰੀ ਲਿਖਤਾ ਬਸ ਇੱਕ ਵਾਰੀ ਉੱਤਰ ਲਿਖਿਆ ਕਰੋ ਬੈਕ ਮੈਂਚਰ ਇਸ ਤੋਂ ਬਾਅਦ ਇਨਡਾਇਰੈਕਟ ਸਪੀਚ ਤੇ ਇਹ ਵੀ ਈਜ਼ੀ ਹੈ he said to me what were you doing he said to me what are you doing ਹਰ ਕਮਲਜੀਤ ਅੱਛੇ ਕੁਆਲਿਟੀ 360 ਹੀ ਹੋ ਸਕਦੀ ਹੈ ਮੈਕਸਿਮਮ ਬੇਅਰ ਇਨਫਿਨਿਟਿਵ ਵਿੱਚ ਟੂ ਨਹੀਂ ਲੈਣਾ ਹੁੰਦਾ ਸਿਰਫ ਵਰਬ ਦੀ ਫਰਸਟ ਫਾਰਮ ਲਿਖਣੀ ਹੁੰਦੀ ਹੈ ਜਿਹੜੇ ਵਿਦਿਆਰਥੀ ਨੇ ਕਮੈਂਟ ਵਿੱਚ ਪੁੱਛਿਆ ਨਾ ਬੇਅਰ ਪਰ ਮੋਸਟ ਲਾਈਕਲੀ ਟੂ ਇਨਫਿਨਿਟਿਵ ਵਾਲਾ ਕੁਐਸਚਨ ਆਂਦਾ ਪੇਪਰ ਵਿੱਚ ਪਰ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਬੇਅਰ ਇਨਫਿਨਿਟਿਵ ਵਿੱਚ ਵਰਬ ਦੀ ਫਰਸਟ ਫਾਰਮ ਨਹੀਂ ਲੱਗਦੀ ਮੀਨਸ ਕਿ ਫਰਸਟ ਫਾਰਮ ਆਫ ਵਰਬ ਲੱਗਦੀ ਹੈ ਬੇਅਰ ਇਨਫਿਨਿਟਿਵ ਵਿੱਚ ਟੂ ਨਹੀਂ ਲੱਗਦਾ ਹਾਂਜੀ he said to me what were you doing he asked me what I was doing ਇਸ ਤੋਂ ਬਾਅਦ ਹੈ he said what a lovely scene ਤੇ exclamation mark ਹੈ ਤੇ exclamation mark ਹੈ ਤੇ ਤੁਸੀਂ ਕੀ ਲਿਖੋਗੇ ਇਸ ਵਿੱਚ ਤੁਸੀਂ ਲਿਖੋਗੇ she exclaimed with wonder that it was a lovely scene she exclaimed with wonder that it was a lovely scene ਇਸ ਤਰ੍ਹਾਂ exclamation mark ਵਾਸਤੇ she exclaimed with wonder ਕਿਉਂਕਿ ਉਹ ਹੈਰਾਨ ਹੋ ਕੇ ਕਹਿ ਰਹੀ ਸੀ ਇਹ ਮੀਨਸ ਕਿ ਉਹ ਪ੍ਰਸ਼ੰਸਾ ਕਰ ਰਹੀ ਸੀ ਕਿ ਬਹੁਤ ਵਧੀਆ ਇਸ ਤੋਂ ਬਾਅਦ ਲਿਟਰੇਚਰ ਦੇ ਆਬਜੈਕਟਿਵ ਕੁਐਸਚਨਸ ਆਡਿਟ ਦਾ ਪੇਰੈਂਟ ਟੀਚਰ ਮੀਟਿੰਗ ਐਂਡ ਸਿੰਪਲ ਐਂਡ ਇੰਪੋਰਟੈਂਟ ਕੁਐਸਚਨ ਇਸ ਦਾ ਕੀ ਉੱਤਰ ਹੈ ਵਨ ਵਰਡ ਵਿੱਚ ਲਿਖੋਗੇ ਤਾਂ ਤੁਸੀਂ ਕੀ ਲਿਖੋਗੇ ਬਟ ਤੁਸੀਂ ਪੇਪਰ ਵਿੱਚ ਵਨ ਲਾਈਨ ਵਿੱਚ ਲਿਖਣਾ ਦਾ ਪੇਰੈਂਟ ਟੀਚਰ ਮੀਟਿੰਗ ਐਂਡਡ ਫਰੂਟਲੈਸਲੀ ਹਾਂਜੀ ਇਸ ਦਾ ਉੱਤਰ ਹੈ ਫਰੂਟਲੈਸਲੀ the mechanic was dash second question objective the mechanic was ਤੇ ਇੱਕ ਹੋਰ ਇੰਪੋਰਟੈਂਟ ਗੱਲ ਕਿ ਜਿਹੜੇ ਵਿਦਿਆਰਥੀਆਂ ਨੂੰ ਲੱਗਦਾ ਕਿ ਉਹਨਾਂ ਨੂੰ ਗ੍ਰਾਮਰ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ ਜਿਵੇਂ ਕਿ ਕੰਪਰੀਹੈਂਸ਼ਨ ਲੈਟਰ ਈਮੇਲ ਜਾਂ ਨਿਊਜ਼ਪੇਪਰ ਹੈਡਲਾਈਨ ਜਾਂ ਤੁਹਾਨੂੰ ਸੋਚ ਕੇ ਲਿਖਣਾ ਪੈ ਸਕਦਾ ਤੇ ਜਿਹੜੇ ਵਿਦਿਆਰਥੀਆਂ ਦੀ ਗ੍ਰਾਮਰ ਸਟਰੋਂਗ ਹੈਗੀ ਹੈ ਤੇ ਉਹਨਾਂ ਨੂੰ ਲੱਗਦਾ ਕਿ ਉਹ ਸਮੇਂ ਤੇ ਪੇਪਰ ਖਤਮ ਕਰ ਸਕਦੇ ਹਨ ਉਹ ਪਹਿਲਾਂ ਸੈਕਸ਼ਨ ਵਾਈਜ਼ ਸਟਾਰਟ ਕਰਨ ਕਿ ਪਹਿਲਾਂ ਅੰਡਿਠਾ ਪੈਰਾ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਕੁਐਸਚਨਸ ਆਣਗੇ ਉਸ ਤਰ੍ਹਾਂ ਹੀ ਕਰਨ
ਪਰ ਜਿਹੜੇ ਵਿਦਿਆਰਥੀਆਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਥੋੜਾ ਸਮਾਂ ਲੱਗ ਸਕਦਾ ਹੈ ਪੇਪਰ ਵਿੱਚ ਗ੍ਰਾਮਰ ਦੇ ਪੋਰਸ਼ਨ ਨੂੰ, ਤਾਂ ਉਹ ਪਹਿਲਾਂ ਲਿਟਰੇਚਰ ਵਾਲਾ ਟੌਪਿਕ ਉਹ ਕਰ ਲੈਣ, ਕਿਉਂਕਿ ਲਿਟਰੇਚਰ 37 ਮਾਰਕਸ ਦੀ ਹੈਗੀ ਆ ਤੇ ਐਜ਼ ਇਟ ਇਜ਼ ਕੁਐਸਚਨ ਆਣੇ ਨੇ। ਤੇ ਜਿਹੜੇ ਵਿਦਿਆਰਥੀਆਂ ਨੂੰ ਇਹ ਲੱਗਦਾ ਕਿ ਉਹਨਾਂ ਦੀ ਸਪੀਡ ਗ੍ਰਾਮਰ ਵਿੱਚ ਥੋੜੀ ਸਲੋ ਹੈ ਤੇ ਪੇਪਰ ਤੁਹਾਡਾ ਐਂਡ ਵਿੱਚ ਰਹਿ ਨਾ ਜਾਏ, ਤੇ ਇਸ ਕਰਕੇ ਤੁਸੀਂ ਪਹਿਲਾਂ ਲਿਟਰੇਚਰ ਵਿੱਚ ਉਹ ਸ਼ੁਰੂ ਕਰ ਸਕਦੇ ਹੋ। ਸੈਕਸ਼ਨ ਜਿਹੜਾ ਲਿਟਰੇਚਰ ਵਾਲਾ ਹੈਗਾ ਸੈਕਸ਼ਨ ਡੀ, ਉੱਥੋਂ ਸ਼ੁਰੂ ਕਰੋ। ਹਾਂਜੀ, ਪਰ ਲਿਟਰੇਚਰ ਨੂੰ ਪੂਰਾ ਸੀਰੀਅਲ ਵਾਈਜ਼ ਅਟੈਂਪਟ ਕਰਨਾ ਹੈ। ਹਾਂਜੀ, ਦ ਮਕੈਨਿਕ ਵਾਜ਼ ਬਲਾਈਂਡ। ਅਗਲਾ, ਵਾਸ਼ਿੰਗਟਨ ਪੋਸਟ ਵਾਜ਼ ਅ ਮੈਗਜ਼ੀਨ, ਨਿਊਜ਼ਪੇਪਰ, ਜਨਰਲ, ਨਨ। ਤੇ ਵਾਸ਼ਿੰਗਟਨ ਪੋਸਟ ਵਾਜ਼ ਅ ਨਿਊਜ਼ਪੇਪਰ। तो बाद नेम द राइटर ऑफ द चैप्टर ऑन सेइंग प्लीज। क्वेश्चन नंबर 4, वॉशिंगटन पोस्ट वाज अ न्यूज़पेपर। ए जी गार्डिनर, इस चैप्टर में लिखा ए जी गार्डिनर ने। डैश वाज अ मिलियनियर थिंकिंग आउट ऑफ द बॉक्स, लैटरल थिंकिंग। डैश वाज अ मिलियनियर, मिलियनियर ਦਾ ਕੀ ਨਾਮ ਸੀਗਾ? ਥਾਮਸ, THOMAS। ਥਾਮਸ ਨੇ ਕਿੰਨਾ ਲੋਨ ਲਿਆ ਸੀਗਾ? ਸਾਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਉਸਨੇ ਲੋਨ ਕਿੰਨਾ ਲਿਆ ਸੀਗਾ ਤੇ ਵਿਆਜ ਦੇ ਰੂਪ ਵਿੱਚ, ਇੰਟਰਸਟ ਦੇ ਰੂਪ ਵਿੱਚ ਉਸਨੇ ਕਿੰਨੇ ਪੈਸੇ ਦਿੱਤੇ ਸੀਗੇ। ਤੇ ਦੋਵੇਂ ਚੀਜ਼ਾਂ ਸਾਨੂੰ ਦੱਸੋ ਕਮੈਂਟ ਬਾਕਸ ਵਿੱਚ, ਇਹ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਤੇ ਲੋਨ ਕਿੰਨਾ ਲਿਆ ਸੀਗਾ ਤੇ ਇੰਟਰਸਟ ਕਿੰਨਾ ਦਿੱਤਾ ਸੀਗਾ। ਹਾਂਜੀ, $5000 ਲੋਨ ਲਿਆ ਸੀਗਾ, $15 ਇੰਟਰਸਟ ਦਿੱਤਾ ਸੀਗਾ। ਵੈਰੀ ਗੁੱਡ ਵਿਸ਼ਾਲ, ਅਸੀਂ ਤੁਹਾਡਾ ਕਮੈਂਟ ਦੇਖ ਲਿਆ। ਅਗਲਾ ਕੁਐਸਚਨ, ਨੇਮ ਦਾ ਰਾਈਟਰ ਆਫ ਦਾ ਚੈਪਟਰ ਦ ਬਾਰਬਰਸ ਟ੍ਰੇਡ ਯੂਨੀਅਨ। ਬਾਰਬਰ ਟ੍ਰੇਡ ਯੂਨੀਅਨ ਕਿੰਨੇ ਲਿਖਿਆ? $5000 ਲੋਨ ਲਿਆ ਸੀਗਾ, $15 ਇੰਟਰਸਟ ਪੇ ਕੀਤਾ ਸੀਗਾ। ਤੇ ਕਿਉਂ ਲਿਆ ਸੀਗਾ? ਉਸਨੇ ਆਪਣੀ ਫਰੈਰੀ ਗੱਡੀ ਨੂੰ ਪਾਰਕ ਕਰਨਾ ਸੀਗਾ, ਕਿਉਂਕਿ ਉਹ 2 ਹਫ਼ਤੇ ਲਈ ਬਾਹਰ ਜਾ ਰਿਹਾ ਸੀਗਾ। ਤੇ ਇਸ ਦਾ ਉੱਤਰ ਹੈ ਮੁਲਕ ਰਾਜ ਆਨੰਦ। ਇਸ ਤੋਂ ਬਾਅਦ ਹੈ, ਸਟੇਟ ਵੈਦਰ ਦ ਫੋਲੋਇੰਗ ਸਟੇਟਮੈਂਟ ਇਜ਼ ਟਰੂ অর ਫਾਲਸ। ਪਿਚੀਗੁਇਨ ਵਾਸ ਵਾਕਿੰਗ ਆਫਟਰ ਓਚੋਮੈਲੋ। ਤੇ ਓਚੋਮੈਲੋ ਦੇ ਪਿੱਛੇ ਪਿਚੀਗੁਇਨ ਜਾ ਰਿਹਾ ਸੀਗਾ, ਕੀ ਇਹ ਟਰੂ ਹੈ ਕਿ ਫਾਲਸ ਹੈ? ਤੇ ਇਸ ਦਾ ਉੱਤਰ ਹੈ ਫਾਲਸ। ਤੇ ਫਾਲਸ ਕਿਉਂ ਹੈ? ਕਿਉਂਕਿ ਜਿਹੜਾ ਪੁਲਿਸਮੈਨ ਜਾ ਰਿਹਾ ਸੀਗਾ, ਤੇ ਉਸ ਦਾ ਕੀ ਨਾਂ ਸੀ ਪੁਲਿਸਮੈਨ ਦਾ? ਸਾਨੂੰ ਦੱਸੋ ਕਮੈਂਟ ਬਾਕਸ ਵਿੱਚ ਕਿ ਪੁਲਿਸਮੈਨ ਦਾ ਕੀ ਨਾਂ ਸੀਗਾ। ਵਟ ਵਾਸ ਦਾ ਨੇਮ ਆਫ ਪੁਲਿਸਮੈਨ? ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਕੌਣ ਦਿੰਦਾ ਉੱਤਰ। ਯੈਲਡ੍ਰਿਨ, ਵੈਰੀ ਗੁੱਡ। ਤੇ ਉੱਤਰ ਸਭ ਤੋਂ ਪਹਿਲਾਂ ਆਇਆ ਵੀਨਾ ਰਾਣੀ। ਵੈਰੀ ਗੁੱਡ ਵੀਨਾ ਰਾਣੀ, ਤੁਹਾਡਾ ਉੱਤਰ ਬਿਲਕੁਲ ਠੀਕ ਹੈ, ਯੈਲਡ੍ਰਿਨ ਨਾਮ ਸੀਗਾ। YELDYRIN ਸਪੈਲਿੰਗ ਯੈਲਡ੍ਰਿਨ। ਤੇ ਡੈਡ ਪਾਵਰ ਵੱਲੋਂ ਸੁਪਰ ਚੈਟ, ਥੈਂਕ ਯੂ ਡੈਡ ਪਾਵਰ ਫॉर द ਸੁਪਰ ਚੈਟ ਆਫ 1000। ਬਟ ਕਈ ਵਾਰੀ ਕੀ ਹੁੰਦਾ ਕਿ ਕਈ, ਹਾਂਜੀ, ਥੈਂਕ ਯੂ ਫॉर द ਸੁਪਰ ਚੈਟ। ਅਗਲਾ ਕੁਐਸਚਨ, ਵਟ ਵਾਸ ਦ ਨੇਮ ਆਫ ਦ ਗਾਰਡਨਰ? ਤੇ ਇੱਥੇ ਮਿਸਿੰਗ ਹੋ ਗਿਆ, ਇੱਕ ਆਪਸ਼ਨ ਮਿਸਿੰਗ ਗਿਆ। ਗਾਰਡਨਰ ਦਾ ਕੀ ਨਾਂ ਸੀਗਾ? ਗਾਰਡਨਰ ਦਾ, ਸੌਰੀ। ਪਰ ਕਈ ਵਾਰੀ ਇਹ ਵੀ ਹੁੰਦਾ ਕਿ ਕਈ ਵਿਦਿਆਰਥੀ ਸੁਪਰ ਚੈਟ ਦੇ ਕੇ ਵਾਪਸ ਲੈ ਲੈਂਦੇ ਨੇ, ਬਸ ਤੁਸੀਂ ਇਸ ਤਰ੍ਹਾਂ ਨਾ ਕਰਨਾ। ਜੀ, ਹਾਂਜੀ। ਤੇ ਜਿਹੜੇ ਹਾਂਜੀ, ਤੇ ਕਈ ਵਾਰੀ ਕੀ ਹੁੰਦਾ ਕਿ ਪਹਿਲਾਂ ਵੀ ਹੋ ਚੁੱਕਿਆ ਕਿ ਸੁਪਰ ਚੈਟ ਦੇ ਕੇ ਨਾ ਬੱਚੇ ਵਾਪਸ ਵੀ ਲੈ ਲੈਂਦੇ ਨੇ ਕਈ। ਤੇ ਆਈ ਹੋਪ ਕਿ ਅਜਿਹਾ ਨਹੀਂ ਹੋਏਗਾ ਸਾਡੇ ਨਾਲ। ਗਾਰਡਨਰ ਦਾ ਨਾਂ ਸੀਗਾ ਪੀਟਰ। ਹੂ ਵਾਸ ਜਸਵੰਤ ਸਿੰਘ? ਜਸਵੰਤ ਸਿੰਘ ਕੌਣ ਸੀਗਾ ਬੁੱਲ ਬੀਨੀਥ ਦ ਅਰਥ ਚੈਪਟਰ ਵਿੱਚ? ਹਾਂਜੀ, ਤੇ ਹਾਂਜੀ, ਤੇ ਬੱਚੇ ਕਮੈਂਟ ਕਰਨ ਲੱਗੇ ਰਿਫੰਡ ਰਿਫੰਡ। ਤੇ ਕੀ ਹੁੰਦਾ ਕਿ ਕਈ ਵਾਰੀ ਜਿਹੜਾ ਕਈ ਲੋਕ, ਵੈਸੇ ਤੇ ਆਈ ਹੋਪ ਕਿ ਡੈਡ ਪਾਵਰ ਅਜਿਹਾ ਨਾ ਕਰਨ, ਪਰ ਕਈ ਲੋਕ ਹੁੰਦੇ ਨੇ ਕਿ ਸਾਨੂੰ ਪਹਿਲਾਂ ਵੀ ਕਰ ਚੁੱਕੇ ਨੇ ਕਿ ਸੁਪਰ ਚੈਟ ਤੋਂ ਬਾਅਦ ਨਾ ਕੋਈ ਰਿਡੀਮ ਕੋਡ ਵਗੈਰਾ ਆਉਂਦਾ ਤੇ ਉਹ ਰਿਫੰਡ ਵੀ ਹੋ ਜਾਂਦਾ, ਤੇ ਕਈ ਲੋਕੀ ਰਿਫੰਡ ਵੀ ਲੈ ਲੈਂਦੇ ਹੁੰਦੇ ਨੇ। ਹਾਂਜੀ, ਨੇਮ ਆਫ ਦਾ ਗਾਰਡਨਰ ਕੌਣ ਹੈ? ਨੇਮ ਆਫ ਦਾ ਗਾਰਡਨਰ ਪੀਟਰ। ਜਸਵੰਤ ਸਿੰਘ ਕੌਣ ਸੀਗਾ? ਕਰਮ ਸਿੰਘ ਬ੍ਰਦਰ। ਹਾਊ ਮੈਨੀ ਸਿਬਲਿੰਗਸ ਡਿਡ ਸੁਲੇਖਾ ਹੈਡ? ਸੁਲੇਖਾ ਦੇ ਕਿੰਨੇ ਸਿਬਲਿੰਗਸ ਹਨ? ਤੇ ਇਸ ਦਾ ਉੱਤਰ ਹੈ 6 ਸਿਬਲਿੰਗਸ। ਅਗਲਾ ਸਟੈਂਜ਼ਾ ਵਾਲਾ ਕੁਐਸਚਨ, ਤੇ ਧਿਆਨ ਨਾਲ ਦੇਖਣਾ ਹੈ ਪ੍ਰਸ਼ਨ। The till the little ones weary, no more can be merry. The sun does descend, and our sports have an end.
round the laps of their mothers. Many sisters and brothers, like birds in their nest, are ready for rest and sports no more seen on the darkening green. Name the poem, name the poet. ਤੇ ਇਸ ਵਿੱਚ ਨਾ ਕੀ ਹੋਏਗਾ ਕਿ 6 5 ਵਿੱਚੋਂ 4 ਪ੍ਰਸ਼ਨ ਕਰਨੇ ਹੋਣਗੇ। ਉਹ ਹਾਂ ਤੇ ਕੱਲ ਅਸੀਂ ਆਈ ਥਿੰਕ ਕੀਤਾ ਸੀਗਾ ਇਹ ਵਾਲਾ ਸੇਮ ਸਟੈਂਜ਼ਾ। ਤੇ ਪੋਇਮ ਹੈ ਤੁਹਾਡੀ ਦਾ ਇਕੋਇੰਗ ਗ੍ਰੀਨ ਤੇ ਪੋਇਟ ਕੌਣ ਹੈ ਵਿਲੀਅਮ ਬਲੇਕ। ਅਗਲਾ ਵਾਈ ਹੈਜ਼ ਦ ਇਕੋਇੰਗ ਗ੍ਰੀਨ ਬਿਕਮ ਦ ਡਾਰਕਨਿੰਗ ਗ੍ਰੀਨ। ਇਕੋਇੰਗ ਗ੍ਰੀਨ ਹੈ ਡਾਰਕਨਿੰਗ ਗ੍ਰੀਨ ਕਿਉਂ ਬਣ ਗਈ ਸਾਨੂੰ ਜ਼ਰੂਰ ਦੱਸੋ ਕਮੈਂਟ ਬਾਕਸ ਵਿੱਚ। Why has the echoing green become the darkening green? This is the उत्तर है the sun had set and the night had fallen, so the echoing green had become the darkening green. Name the figure of speech used in lines. Many sisters and brothers like bird in their nest. ਤੇ ਕੱਲ ਅਸੀਂ ਦੱਸਿਆ ਸੀਗਾ ਕਿ ਜਦੋਂ ਲਾਈਕ ਜਾਂ ਐਸ ਦੀ ਵਰਤੋਂ ਹੁੰਦੀ ਹੈ ਤਾਂ ਫਿਗਰ ਆਫ ਸਪੀਚ ਕਿਹੜਾ ਹੁੰਦਾ ਹੈ। ਹਾਂਜੀ ਸਰਬਜੀਤ ਕਿਉਂਕਿ ਅਸੀਂ ਜਿਹੜੇ ਸੈਂਪਲ ਪੇਪਰ ਹੈ ਉਹ ਪੀਪੀਟੀ ਵਿੱਚ ਨਹੀਂ ਕਰਾ ਰਹੇ ਨਾ ਇਸ ਕਰਕੇ। ਤੇ ਲਾਈਕ ਦੀ ਜਦੋਂ ਲਾਈਕ ਜਾਂ ਐਸ ਦੀ ਵਰਤੋਂ ਹੁੰਦੀ ਹੈ ਤਾਂ ਫਿਗਰ ਆਫ ਸਪੀਚ ਹੁੰਦਾ ਸਿਮਲੀ ਤੇ ਇਸ ਦਾ ਉੱਤਰ ਹੈ ਸਿਮਲੀ। ਤੇ 200 ਰੁਪਏ ਦਾ ਸੁਪਰ ਚੈਟ ਫਰੋਮ ਜੁਗਰਾਜ ਸਿੰਘ। ਥੈਂਕ ਯੂ ਜੁਗਰਾਜ ਫॉर द ਸੁਪਰ ਚੈਟ ਆਫ 200। ਹਾਂਜੀ ਫਿਗਰ ਆਫ ਸਪੀਚ ਹੈਗਾ ਸਿਮਲੀ। ਲਾਈਕ ਜਾਂ ਐਸ ਦੀ ਵਰਤੋਂ ਹੋਏਗੀ ਤੇ ਇਹ ਹੋਏਗਾ ਫਿਗਰ ਆਫ ਸਪੀਚ ਸਿਮਲੀ। ਤੇ ਇਸ ਤੋਂ ਬਾਅਦ ਹੈ ਨੇਮ ਦਾ ਰਾਈਮ ਸਕੀਮ ਆਫ ਦਾ ਲਾਸਟ 4 ਲਾਈਨਸ ਆਫ ਦਾ ਸਟੈਂਜ਼ਾ। ਤੇ ਇਹਨਾਂ 4 ਲਾਈਨਾਂ ਨੂੰ ਦੇਖੋ ਨੈਸਟ ਰੈਸਟ ਸੀਨ ਗ੍ਰੀਨ ਤੇ ਇਹਨਾਂ 4 ਲਾਈਨਾਂ ਦੀ ਰਾਈਮ ਸਕੀਮ ਕਿਹੜੀ ਹੈ। ਹਾਂਜੀ ਇਹਨਾਂ ਸੈਂਪਲ ਪੇਪਰਾਂ ਦੀ ਵੀਡੀਓਜ਼ ਬਣਾਈਆਂ ਹੋਈਆਂ ਹਨ। ਤੇ ਫਿਗਰ ਆਫ ਸਪੀਚ ਹੈਗੀ ਹੈ AABB ਜਿਵੇਂ ਕਿ ਕੱਲ ਅਸੀਂ ਸਮਝਾਇਆ ਸੀਗਾ। ਤੇ ਇੱਕ ਵਾਰੀ ਜਿਹੜੇ ਵਿਦਿਆਰਥੀਆਂ ਨੂੰ ਫਿਗਰ ਆਫ ਸਪੀਚ ਦਾ ਆਈਡੀਆ ਨਹੀਂ ਹੈਗਾ ਤੇ ਲਾਸਟ ਵਰਡ ਦੇਖਣਾ ਕਿ ਲਾਸਟ 4 ਲਾਈਨਸ ਦੀ ਪੁੱਛੀ ਗਈ ਹੈ ਫਿਗਰ ਆਫ ਸਪੀਚ ਸੌਰੀ ਰਾਈਮ ਸਕੀਮ। ਤੇ ਨੈਸਟ ਵਿੱਚ ਸਾਊਂਡ ਆ ਰਹੀ ਹੈ ਐਸਟੀ ਵਾਲੀ ਰੈਸਟ ਤੇ ਰੈਸਟ ਵਿੱਚ ਵੀ ਐਸਟੀ ਵਾਲੀ ਸਾਊਂਡ ਆ ਰਹੀ ਹੈ ਤੇ ਸਾਊਂਡ ਦਾ ਨਾਂ ਦੇ ਦਿੰਦੇ ਆ ਅਸੀਂ ਏ। ਨੈਸਟ ਵਾਲੀ ਸਾਊਂਡ ਦਾ ਤੇ ਰੈਸਟ ਦਾ ਵੀ ਸਾਊਂਡ ਏ ਹੋ ਗਿਆ ਤੇ ਏ ਸੀਨ ਅਤੇ ਗ੍ਰੀਨ ਦੀ ਦੋਵਾਂ ਦੇ ਇੱਕੋ ਹੀ ਸਾਊਂਡ ਹੈ ਤੇ ਇਸ ਦਾ ਨਾਂ ਹੋ ਗਿਆ ਬੀ ਇਸ ਦਾ ਬੀ ਤੇ ਰਾਈਮ ਸਕੀਮ ਹੋ ਗਈ AABB। ਅਗਲਾ ਵਨਸ ਅਪਨ ਅ ਟਾਈਮ ਸਨ ਦੇ ਯੂਜ਼ ਤੇ ਦੋ ਵਿੱਚੋਂ ਨਾ ਕੋਈ ਵੀ ਇੱਕ ਕਰਨਾ ਪੇਪਰ ਵਿੱਚ ਤੁਸੀਂ ਪਹਿਲਾਂ ਹੀ ਦੇਖ ਲੈਣਾ ਕਿ ਤੁਸੀਂ ਕਿਹੜਾ ਕਰਨਾ। ਵਨਸ ਅਪਨ ਅ ਟਾਈਮ ਸਨ they used to laugh with their hearts and laugh with their eyes but now they laugh with their heart while their eyes block cold eyes touch behind my shadow। ਤੇ ਪੋਇਮ ਕਿਹੜੀ ਹੈ ਪੋਇਟ ਕਿਹੜਾ ਤੇ 20 ਰੁਪਏ ਸੁਪਰ ਚੈਟ ਫਰੋਮ 2 friends draw। ਤੇ ਥੈਂਕ ਯੂ ਫॉर द ਸੁਪਰ ਚੈਟ ਆਫ 20 ਰੁਪਏ 2 friends draw। ਹਾਂਜੀ ਥੈਂਕ ਯੂ ਫॉर द ਸੁਪਰ ਚੈਟ 2 friends drawing ਥੈਂਕ ਯੂ ਫॉर द ਸੁਪਰ ਚੈਟ। ਹਾਂਜੀ ਤੇ ਅਸੀਂ ਕੁਐਸਚਨ ਤੇ ਸੀਗਾ ਨੇਮ ਦਾ ਪੋਇਮ ਐਂਡ ਦਾ ਪੋਇਟ। ਤੇ poem once upon a time poet Gabriel Okara। How did the people laugh in the past? ਤੇ ਪਾਸਟ ਵਿੱਚ ਕਿਸ ਤਰ੍ਹਾਂ ਹੱਸਦੇ ਸੀਗੇ ਲੋਕ ਤੇ ਅਸੀਂ ਪੋਇਮ ਵੀ ਦਿਖਾ ਦਿੰਦੇ ਹਾਂ। ਤੇ people used to laugh with their hearts and their eyes। ठीक है people used to laugh with their hearts and their eyes। Explain they laugh with only they only laugh with their teeth। इसका की अर्थ है they only laugh with their teeth। ਤੇ ਇਸ ਦਾ ਕੀ ਅਰਥ ਹੈ ਸਾਨੂੰ ਦੱਸੋ ਕਮੈਂਟ ਬਾਕਸ ਵਿੱਚ। ਤੇ ਇਸ ਦਾ ਅਰਥ ਹੈ ਲਾਫਿੰਗ ਵਿਦਆਊਟ ਬੀਇੰਗ ਹੈਪੀ ਫਰੋਮ ਇਨਸਾਈਡ। ਲਾਫਿੰਗ ਵਿਦਆਊਟ ਬੀਇੰਗ ਹੈਪੀ ਫਰੋਮ ਇਨਸਾਈਡ। which figure of speech is used in the line while their eyes block cold eyes search behind my shadow। ਕੱਲ ਵੀ ਅਸੀਂ ਐਕਸਪਲੇਨ ਕੀਤਾ ਸੀਗਾ। ਹਾਂਜੀ ਨੰਦਨੀ ਤੁਸੀਂ ਇਹ ਵੀ ਲਿਖ ਸਕਦੇ ਹੋ ਇਟ ਮੀਨਸ that their laugh is artificial that is also correct। laugh is artificial ਵੀ ਜੇ ਤੁਸੀਂ ਲਿਖੋਗੇ ਨਾ ਤਾਂ ਵੀ ਠੀਕ ਹੋਏਗਾ।
ਆਈਸ ਬਲੌਕ ਕੋਲਡ ਆਈਸ ਕਿਹੜਾ ਫਿਗਰ ਆਫ ਸਪੀਚ ਹੈ? ਸਟੋਰੀ ਦੇ ਵੀ ਪੇਪਰ ਉਸ ਦੇ ਨਾਂ ਆ ਸਕਦੇ ਨੇ, ਤੇ ਇੱਥੇ ਹੈ ਆਈਸ ਬਲੌਕ ਕੋਲਡ ਆਈਸ ਦੇ ਮੈਟਾਫਰ ਹੈ। ਤੇ ਮੈਟਾਫਰ ਕਿਉਂ ਹੈ? ਕਿਉਂਕਿ ਇੱਥੇ ਆਈਸ ਬਲੌਕ ਦੇ ਨਾਲ ਮੀਨਸ ਕਿ ਬਰਫ਼ ਦੇ ਬਲੌਕ ਦੇ ਨਾਲ ਅੱਖਾਂ ਨੂੰ ਕੰਪੇਅਰ ਕੀਤਾ ਗਿਆ, ਆਈਸ ਬਲੌਕ ਕੋਲਡ ਆਈਸ ਤੇ ਲਾਈਕ ਜਾਂ ਐਸ ਦੀ ਵਰਤੋਂ ਨਹੀਂ ਕੀਤੀ ਹੋਈ, ਤੇ ਇਸ ਕਰਕੇ ਇਹ ਮੈਟਾਫਰ ਹੈ। ਇਸ ਤੋਂ ਬਾਅਦ ਸੈਂਟਰਲ ਆਈਡੀਆ ਪ੍ਰੇਅਰ ਆਫ ਦ ਵੁੱਡਸ ਜਾਂ ਔਨ ਫਰੈਂਡਸ਼ਿਪ, ਤੇ ਅਸੀਂ ਪ੍ਰੇਅਰ ਆਫ ਦ ਵੁੱਡਸ ਦਾ ਸੈਂਟਰਲ ਆਈਡੀਆ ਲਿਖਿਆ। ਦ ਪੋਇਮ ਅੰਡਰਲਾਈਨਸ ਦ ਇੰਪੋਰਟੈਂਸ ਆਫ ਟਰੀਜ਼ ਇਨ ਅ ਡੇਲੀ ਲਾਈਫ। The woods from trees provide us warmth during the summer. Trees provide us juicy foods या fruits during summer. Furniture in our house is also made of wood. The cradle of a baby and the coffin of a dead person are also made of wood. Trees teach us the value of kindness and beauty, so we should not harm the trees. We should not cut the trees. ਤੇ easy ਜਿਹਾ ਹੈਗਾ ਸੈਂਟਰਲ ਆਈਡੀਆ ਤੇ ਔਨ ਫਰੈਂਡਸ਼ਿਪ ਦਾ ਵੀ easy, ਅਸੀਂ ਇੱਕ ਦਿਨ ਸਪੈਸ਼ਲੀ ਸੈਂਟਰਲ ਆਈਡੀਆ ਕੀਤੇ ਹੋਏ ਨੇ ਕੱਲ। ਤੇ ਇਸ ਤੋਂ ਬਾਅਦ ਹੈ ਸ਼ਾਰਟ ਕੁਐਸਚਨ ਆਨਸਰ। 20 ਤੋਂ 30 ਸ਼ਬਦਾਂ ਵਿੱਚ ਲਿਖਣਾ ਹੈ ਤੇ ਕੋਈ ਵੀ 3 ਕਰਨੇ ਹਨ। Why was Hassan not noticed by the teacher in the class? ਤੇ during which day Hassan would show up in the class? ਤੇ ਅਸੀਂ ਆਨਸਰ ਲਿਖੇ ਹੋਏ ਨੇ, ਅਸੀਂ ਸਿਰਫ ਗ੍ਰਾਮਰ ਤੇ ਵਨ ਵਰਡ ਵਾਲੇ ਕੁਐਸਚਨ ਹੀ ਪੁੱਛਾਂਗੇ। Hassan was not noticed by the teacher because he was hardly ever present in the class. He would often come up during class test and examination days. Who were addressed as demigods and why? ਤੇ ਇਸ ਦਾ ਕੀ ਉੱਤਰ ਹੈ? The British officials such as jailer, the superintendent and the chief commissioner were demigods. Old criminals and jamadars were called smaller gods. They were addressed as demigods because they abused, humiliated and ill-treated prisoners. How did the girl intelligently win? Thinking out of the box ਵਿੱਚੋਂ। ਧਿਆਨ ਨਾਲ ਦੇਖਣਾ, ਕੁਐਸਚਨ ਬਹੁਤ ਇੰਪੋਰਟੈਂਟ ਨੇ, ਅਸੀਂ ਵਿਦਿਆਰਥੀਆਂ ਤੋਂ ਇਹਨਾਂ ਦੇ ਉੱਤਰ ਨਹੀਂ ਪੁੱਛ ਰਹੇ ਕਿਉਂਕਿ ਜ਼ਿਆਦਾ ਸਮਾਂ ਲੱਗ ਜਾਊਗਾ। The girl put her hand in the money bag and drew out a pebble. Without looking at it, she left it fall onto Pebble's train path. Since the remaining pebble was black, the girl intelligently won by saying that she must have dropped the white pebble. What were the qualities of the conductor? The conductor was cheerful, polite, helpful to passengers, and well-mannered. What made the narrator repent and feel sorrowful? The story of my life, ਵਿੱਚੋਂ। On coming back from the well house, Helen remembered the doll she had broken. Her act of breaking the doll filled her eyes with tears. It made her repent and feel sorrowful. Answer any two. ਤੇ ਇੱਥੇ 2 ਕਰਨੇ ਹਨ। Section means ਕਿ intensive study ਵਿੱਚੋਂ। What was the real aim of Miss Bean's school? The real aim of Miss Bean's school was to instill ਦਾ ਅਰਥ ਹੈ develop ਕਰਨਾ, thoughtfulness, humanity and good citizenship among the students. What was Datta's experience about his customers? Datta had experienced that customers were never punctual in collecting the framed photograph. They either Jugraj Singh valor 20 rupees a super sticker. Thank you Jugraj Singh for 20 rupees super chat and sticker. Datta had experienced that customers were never punctual in collecting the framed photograph. They either came days in advance and went away disappointed, or came months later. Some of them never turned up at all, and their pictures lay unclaimed in a box. What type of woman was Chandu's mother? She was an ill-tempered woman from a low caste who knew the reality of upper caste people. ਇਸ ਤੋਂ ਬਾਅਦ ਹੈ long question which explain in brief the conditions in which the two boys grew up. ਤੇ ਜ਼ਰੂਰੀ ਨਹੀਂ ਹੈ ਕਿ ਸੈਂਟਰਲ ਆਈਡੀਆ ਤੇ ਥੀਮ ਹੀ ਆਊਗੀ, ਇਨਸੀਡੈਂਟ ਦੇ ਬਾਰੇ ਵੀ ਕੁਐਸਚਨ ਆ ਸਕਦਾ ਕਿ ਇੱਥੇ ਜਿਵੇਂ ਆਇਆ ਹੋਇਆ। The two boys Nicola and Jacopo grew up under miserable conditions after death of their father. Their father was a well-known singer and they lived a very comfortable and cultured life. Their father had died in war and their house was burned. They became homeless and orphans. They suffered horribly from near starvation and exposure in cold winter. The city was occupied by Germans. The boys started to hate Germans. They joined resistance movement. After the war, they got reunited with their sister Lucia, who was suffering from tuberculosis or swine. The boys were working hard to meet the hospital expenses, so they grew up in the most adverse conditions, but they do not lose heart. ਇਸ ਤੋਂ ਬਾਅਦ ਜੌਨ ਫਿਲਿਪ ਸੋਸਾ ਦਾ ਕਰੈਕਟਰ ਸਕੈਚ ਮੋਸਟ ਇੰਪੋਰਟੈਂਟ। ਤੇ ਜੌਨ ਫਿਲਿਪ ਸੋਸਾ ਦੇ ਕਰੈਕਟਰ ਸਕੈਚ ਵਿੱਚ ਤੁਸੀਂ ਕੀ ਲਿਖੋਗੇ? ਜੌਨ ਫਿਲਿਪ ਸੋਸਾ was 7 years old when he wanted to become a musician. He was both talented and eager to learn. He excelled in playing violin and loved to play baseball. One day, he went to play a game of baseball on the day of the concert. He could not give good performance
because he borrowed a last sight shirt from Mrs. Esputa and it fell away from his neck. He left music and started working in a bakery. Bitter experiences at bakery turned him back into music. A circus band leader offered him a job, but his father got him enlisted as an apprentice in the US Marine Band. He rode more than 100 marches and was known as a March King. ਤੇ ਇੱਥੇ enlisted ਦਾ ਅਰਥ ਹੈ ਭਰਤੀ ਕਰਾਣਾ, apprentice ਦਾ ਅਰਥ ਹੈ ਟ੍ਰੇਨੀ, marches ਦਾ ਅਰਥ ਹੈ ਧੁਨ ਬਣਾਉਣਾ, ਉਸ ਨੂੰ ਮਾਰਚ ਕਿੰਗ ਕਿਹਾ ਜਾਣ ਲੱਗਾ। ਇਸ ਤੋਂ ਬਾਅਦ ਹੈ justify the title of the story a chameleon. The title of the story is quite appropriate. A chameleon is a creature that changes its color according to the surroundings. In the story, the police superintendent Ucho Mello changes his stance like the colors of a chameleon. ਤੇ ਇਸ ਤੋਂ ਬਾਅਦ ਅਸੀਂ ਲਿਖਣਾ ਹੈ ਵੀ ਕਹਾਣੀ ਵਿੱਚ ਕੀ ਹੋਇਆ when Ucho Mello came to know that Rukin, a goldsmith, is bitten by a dog. He supports Rukin and announces that he would teach a lesson to the dog owner. When he is told that the dog belongs to General Ziglo, he takes a U-turn and begins to scold Rukin. He reverts back to his initial stance when the policeman hints that dog did not belong to General. Later, when it is confirmed that dog belongs to General's brother, Bradme revenge. He sends the dog back to his master and speaks to Ukin in a threatening tone. He changes his stance as it suits him, so the title of the story of Chameleon is justified. So what Karam Singh's father, the character sketch, he was an old man. He was a farmer in village Sethikhara situated in Majha region of Punjab. He had two sons, Karam Singh and Jaswant Singh. He had the capacity to absorb shocks. He did not want to disclose to Man Singh about Karam Singh's untimely death. He thought that the sad news would spoil his holiday, so he is compared to a bull who is supposed to carry the burden of entire earth. ਮਾਈਂਡ ਮੈਪ ਦੇ ਨੰਬਰ ਨਹੀਂ ਹੈਗੇ ਪਰ ਬਣਾਓਗੇ ਵਧੀਆ ਇੰਪ੍ਰੈਸ਼ਨ ਪਏਗਾ ਤੇ ਮਾਈਂਡ ਮੈਪ ਐਡਵਾਈਜ਼ੇਬਲ ਹੈ, ਮੈਂਡੇਟਰੀ ਨਹੀਂ ਹੈ। ਜੇ ਤੁਹਾਡੇ ਕੋਲ ਸਮਾਂ ਤਾਂ ਮਾਈਂਡ ਮੈਪ ਬਣਾ ਸਕਦੇ ਹੋ। ਇਹ ਹੋ ਗਿਆ ਸਾਡਾ ਫਸਟ ਪੇਪਰ। ਹੁਣ ਅਸੀਂ ਕਰਾਂਗੇ ਸਾਡਾ ਸੈਕੰਡ ਪੇਪਰ ਤੇ ਪਹਿਲਾਂ ਕਰਦੇ ਮੈਚ ਦਾ ਫੋਲੋਇੰਗ। ਰਾਈਟ ਦਾ ਵਰਡਸ ਇਨ ਕਾਲਮ A ਵਿਦ देयर ਐਂਟੋਨਿਮਸ ਇਨ ਕਾਲਮ B। ਐਂਟੋਨਿਮਸ ਹੁੰਦਾ ਆਪੋਜ਼ਿਟ ਮੀਨਿੰਗ। ਪ੍ਰੈਸੀ ਦੇ ਫਾਰਮੈਟ ਵਿੱਚ ਪਹਿਲਾਂ ਤੁਸੀਂ ਹੈਡਿੰਗ ਲਿਖਣੀ ਹੈ, ਉਸ ਤੋਂ ਬਾਅਦ 1/3 ਵਿੱਚ ਪੈਰਾਗ੍ਰਾਫ ਲਿਖਣਾ ਹੈ। ਹਾਂਜੀ, ਫਰੈਸ਼ ਤੇ ਪ੍ਰੀਜ਼ਰਵ ਵਰਡਸ ਨੇ ਤੇ ਐਸੇ ਐਂਟੋਨਿਮ ਹੁੰਦੇ ਨੇ ਆਪੋਜ਼ਿਟਸ ਤੇ ਕਾਲਮ B ਵਿੱਚ ਆਪਸ਼ਨਸ ਨੇ ਯੂਜ਼, ਸਟੇਲ ਤੇ ਡਿਸਟਰੋਏ। ਮਾਈਪਮੈਂਟ ਦੇ ਨੰਬਰ ਨਹੀਂ ਹੁੰਦੇ ਬਟ ਵਧੀਆ ਰਹਿੰਦਾ, ਜੇ ਬਣਾ ਲਓ ਤੇ ਵਧੀਆ ਇੰਪ੍ਰੈਸ਼ਨ ਪਏਗਾ। ਫਿਰ ਜੇ ਐਗਜ਼ਾਮੀਨਰ ਨੇ ਤੁਹਾਡਾ ਇੱਕ ਅੱਧਾ ਨੰਬਰ ਕੱਟਣਾ ਵੀ ਹੋਏਗਾ ਨਾ, ਉਹ ਵੀ ਨਹੀਂ ਕੱਟੇਗਾ, ਤੁਹਾਨੂੰ ਪੂਰੇ 5 ਦੇ 5 ਮਾਰਕਸ ਮਿਲਣਗੇ। ਪਰ ਉਦੋਂ ਹੀ ਮਾਈਂਡ ਮੈਪ ਬਣਾਓ ਜਦੋਂ ਤੁਹਾਡੇ ਕੋਲ ਸਮਾਂ ਹੈਗਾ। ਤੇ ਫਰੈਸ਼ ਦਾ ਹੋ ਗਿਆ, ਸਟੇਲ, ਪ੍ਰੀਜ਼ਰਵ ਦਾ ਹੋ ਗਿਆ, ਡਿਸਟਰੋਏ। ਤੇ ਬਾਕੀ ਪ੍ਰੈਸੀ ਵਗੈਰਾ, ਪ੍ਰੈਸੀ ਲੈਟਰ ਵਗੈਰਾ ਅਸੀਂ ਕੱਲ ਕਰ ਚੁੱਕੇ ਹਾਂ, ਨਿਊਜ਼ਪੇਪਰ ਹੈਡਲਾਈਨ ਵੀ ਕੱਲ ਕਰ ਚੁੱਕੇ ਹਾਂ, ਈਮੇਲ ਵੀ। ਹਾਂਜੀ, sentences I have not tried ਤੇ ਈਮੇਲ ਵਿੱਚ ਸਬਜੈਕਟ ਪਾਣਾ ਨਾ ਭੁੱਲਣ। ਜਿਵੇਂ ਇੱਥੇ ਸਬਜੈਕਟ ਬਣਿਆ ਹੋਇਆ ਨਾ, ਸਬਜੈਕਟ ਬਣਾਣਾ ਟੂ ਡੇਟ CCBC ਖਾਲੀ ਛੱਡਣਾ ਸਬਜੈਕਟ ਤੇ ਇੱਥੇ ਬੋਡੀ ਆਫ ਦਾ ਈਮੇਲ ਵਿੱਚ ਤੁਸੀਂ ਮੈਕਸਿਮਮ 4 ਲਾਈਨਾਂ ਹੀ ਲਿਖੋ। ਹਾਂਜੀ, ਤੇ ਹੁਣ ਅਸੀਂ ਕਰਦੇ ਹਾਂ ਟ੍ਰਾਂਸਲੇਸ਼ਨ। I have not tried to convince her. Her grandmother had not been eating since morning. Obey your teacher. ਤੇ ਇਸ ਦੇ ਬਣਾਓ ਪੰਜਾਬੀ। ਹਾਂਜੀ, ਲੌਂਗ ਕੁਐਸਚਨ ਵਿੱਚ ਜੇ ਸਮਾਂ ਹੈਗਾ ਤਾਂ ਬਣਾ ਲਓ ਮਾਈਂਡ ਮੈਪ। ਪੂਰਨ ਹੁਣ ਮਾਈਂਡ ਮੈਪ ਹੁੰਦਾ ਵੀ ਮਾਈਂਡ ਮੈਪ ਦੇ ਬਾਰੇ ਹੁਣ ਜੇ ਤੁਹਾਨੂੰ ਨਹੀਂ ਪਤਾ ਫਿਰ ਤੁਸੀਂ ਰਹਿਣ ਦਿਓ, ਤੁਸੀਂ ਬਸ ਆਨਸਰ ਲਿਖੋ, ਦੈਟ ਇਜ਼ ਸਫੀਸ਼ੀਐਂਟ। ਹਾਂਜੀ, ਜੈਸਮੀਨ ਸ਼ਰਮਾ ਵੈਰੀ ਗੁੱਡ। ਮੈਂ ਉਸ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈ, ਬਿਲਕੁਲ ਠੀਕ ਹੈ। I had not tried to convince her ਦਾ ਹੋ ਗਿਆ। Her grandmother has not been eating since morning. ਹਾਂਜੀ, ਫਨੀ ਫਾਇਰ ਤੁਹਾਡਾ ਵੀ ਬਿਲਕੁਲ ਠੀਕ ਹੈ। ਓਬੇ ਯੋਰ ਟੀਚਰ, ਆਪਣੇ ਅਧਿਆਪਕ ਦੀ ਆਗਿਆ ਦਾ ਪਾਲਣ ਕਰੋ। ਹਾਂਜੀ, I have not tried to convince her, ਮੈਂ ਉਸ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈ। Her grandmother had not been eating since morning. ਉਸਦੇ ਦਾਦੀ ਜੀ ਸਵੇਰ ਤੋਂ ਖਾਣਾ ਨਹੀਂ ਖਾ ਰਹੇ ਹਨ। ਓਬੇ ਯੋਰ ਟੀਚਰ, ਆਪਣੇ ਅਧਿਆਪਕ ਦੀ ਆਗਿਆ ਦਾ ਪਾਲਣ ਕਰੋ। ਤੇ ਜਿਹੜਾ ਟੈਂਸ, ਪ੍ਰੈਜ਼ੈਂਟ, ਪਾਸਟ, ਫਿਊਚਰ, ਜਿਹੜਾ ਇਸ ਲਾਈਨ ਵਿੱਚ ਟੈਂਸ ਯੂਜ਼ ਹੋਇਆ ਉਸੇ ਟੈਂਸ ਵਿੱਚ ਤੁਸੀਂ ਲਿਖਣਾ। ਇਸ ਤੋਂ ਬਾਅਦ ਹੈ ਚੇਂਜ ਟੂ ਇੰਗਲਿਸ਼। ਕੀ ਮਨਜੀਤ ਇਮਾਨਦਾਰ ਹੈ? ਅਸੀਂ ਸੜਕਾਂ ਦੇ ਨਿਯਮਾਂ ਦਾ ਪਾਲਣ ਕਰਦੇ ਹਾਂ। ਉਸਨੇ ਚਾਹ ਪੀ ਲਈ ਹੈ। ਇਸ ਗੱਲ ਦਾ ਧਿਆਨ ਰੱਖਣਾ, ਜਿੱਥੇ ਕੁਐਸਚਨ ਮਾਰਕ ਹੋਏਗਾ ਉੱਥੇ ਕੁਐਸਚਨ ਮਾਰਕ ਜ਼ਰੂਰ ਪਾਣਾ। ਇਹ ਗਲਤੀ ਹੋ ਜਾਂਦੀ ਕਿ ਵਾਕ ਠੀਕ ਹੁੰਦਾ, ਕੁਐਸਚਨ ਮਾਰਕ ਨਹੀਂ ਹੁੰਦਾ, ਅੱਧਾ ਨੰਬਰ ਕੱਟਿਆ ਜਾਂਦਾ ਫਿਰ। ਹਾਂਜੀ, ਪਹਿਲਾ ਹੈ ਕੀ ਮਨਜੀਤ ਇਮਾਨਦਾਰ ਹੈ? ਇਜ਼ ਮਨਜੀਤ ਓਨੈਸਟ?
ਅਸੀਂ ਸੜਕ ਦੇ ਨਿਯਮਾਂ ਦਾ ਪਾਲਣ ਕਰਦੇ ਹਾਂ। ਵੀ ਓਬੇ ਦ ਟ੍ਰੈਫਿਕ ਰੂਲਸ ਤੇ ਵੀ ਓਬੇ ਦ ਟ੍ਰੈਫਿਕ ਰੂਲਸ। ਵੈਰੀ ਗੁੱਡ ਮਹਿਕ ਗੋਸਵਾਮੀ। ਜਸਜੋਤ ਸਿੰਘ ਤੁਹਾਡਾ ਵਾਕ ਠੀਕ ਹੈ, ਤੁਸੀਂ ਕੁਐਸਚਨ ਮਾਰਕ ਨਹੀਂ ਪਾਇਆ, ਕੁਐਸਚਨ ਮਾਰਕ ਪਾਣਾ ਹੈ। ਜਸਜੋਤ ਸਿੰਘ ਤੇ ਐਸਪੀ ਸ਼ਾਰਟਸ ਨੇ। ਤੇ ਇਸ ਤੋਂ ਬਾਅਦ ਹੈ ਵੀ ਓਬੇ ਦਾ ਟ੍ਰੈਫਿਕ ਰੂਲਸ ਹੋ ਗਿਆ, ਸੈਕਿੰਡ है उसने चाह पी ली है। ही हैज टेकन टी, ही हैज टेकन टी। इस तो बाद डिटर्मिनर, he always keeps dash money in wallet for emergencies। I get up, I get up early in dash morning, I cover dash fees and web। ਪ੍ਰਭਜੋਤ 360 ਕੁਆਲਿਟੀ ਕਰ ਲਓ ਤੁਸੀਂ ਆਪਣੇ ਸਕਰੀਨ ਦੀ। ਡਿਟਰਮੀਨਰ ਭਰੋ, ਪਹਿਲੇ ਦਾ ਕੀ ਹੋਏਗਾ, ਹੀ ਆਲਵੇਸ ਕੀਪ ਸਮ। ਵੈਰੀ ਗੁੱਡ ਹਰਵਿੰਦਰ ਸਿੰਘ, ਤੇ ਸਾਨੂੰ ਆਪਣਾ ਨਾਮ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ। ਵੈਰੀ ਗੁੱਡ ਹਰਵਿੰਦਰ, ਤੁਹਾਡਾ ਉੱਤਰ ਬਿਲਕੁਲ ਠੀਕ ਹੈ। ਸ਼ਰਮਾ ਸੋਨੀਆ, ਸ਼ਰਮਾ ਸੋਨੀ ਸਿਮਰਨ ਤੁਹਾਡਾ ਵੀ ਬਿਲਕੁਲ ਠੀਕ ਹੈ। ਵੀਨਾ ਰਾਣੀ, ਜਸਜੋਤ, ਹਾਂਜੀ ਵੈਰੀ ਗੁੱਡ। ਹੀ ਆਲਵੇਸ ਕੀਪਸ ਸਮ ਮਨੀ ਇਨ ਵਾਲਟ ਫॉर एमरजेंसी। द, ਹਾਂਜੀ कृष्णा वर्मा, प्रभजोत, सरदार गुरशरण ਸਿੰਘ ਬਿਲਕੁਲ ਠੀਕ ਹੈ। I get up early in the morning, ਤੇ ਤੀਜੇ ਵਿੱਚ ਕੀ ਆਏਗਾ? I covered dash face and web, I covered my face and web। ਇਸ ਤੋਂ ਬਾਅਦ ਹੈ ਜੈਰਨ, he is crazy about sing। ਤੇ ਜੈਰਨ ਤਾਂ ਸਭ ਤੋਂ ਸਿੰਪਲ ਹੈ। he is crazy, I am always ready dash learn new things, infinitive। ਤੇ he is crazy about singing ਆ ਜਾਊਗਾ ਇੱਥੇ। I am always ready to learn new things। ਇਸ ਤੋਂ ਬਾਅਦ ਹੈ rewrite the given sentence। rewrite after removing to, he is too happy to tell। ਤੇ to ਨੂੰ ਰਿਮੂਵ ਕਰਨਾ ਹੈ ਤੇ ਉਸੇ ਤਰ੍ਹਾਂ ਸੈਂਟੈਂਸ ਲਿਖਣਾ ਹੈ ਵੀ ਅਰਥ ਨਾ ਚੇਂਜ ਹੋਏ ਵਾਕ ਦਾ। he is too happy to tell ਦਾ ਲਿਖੋ ਤੇ ਰੀਰਾਈਟ ਕਰੋ, ਪਰ ਅਰਥ ਨਹੀਂ ਚੇਂਜ ਕਰਨਾ। ਇੱਕ ਸੈਕਿੰਡ, ਇੱਕ ਸਟੂਡੈਂਟ ਨੇ ਉੱਤਰ ਦਿੱਤਾ। ਵੈਰੀ ਗੁੱਡ ਜ਼ੋਇਆ, ਤੁਹਾਡਾ ਉੱਤਰ ਬਿਲਕੁਲ ਠੀਕ ਹੈ ਜ਼ੋਇਆ। he is so happy that he cannot tell। ਵੈਰੀ ਗੁੱਡ। ਇਸ ਤੋਂ ਬਾਅਦ ਹੈ change the degree of comparison। bullet trains run faster than mail trains। bullet trains run faster than mail trains। ਤੇ ਇਸੇ ਡਿਗਰੀ ਚੇਂਜ ਕੀ ਕਰਕੇ ਕੀ ਹੋਏਗਾ? mail trains do not run as fast as bullet trains। mail trains do not run as fast as bullet trains। ਇਸ ਤੋਂ ਬਾਅਦ ਹੈ rewrite the given sentence using no sooner than। ਤੇ no sooner than ਵਾਲਾ ਜਦੋਂ ਵਾਕ ਆਂਦਾ ਹੈ, ਇਸ ਵਿੱਚ ਨਾ ਵਾਕ ਵਿੱਚ ਹੋਣਗੇ ਦੋ ਵਰਬਸ, ਦੋ ਕ੍ਰਿਆਵਾਂ ਹੋਣਗੀਆਂ। ਤੇ ਪਹਿਲੀ ਕ੍ਰਿਆ ਨੂੰ ਲਿਖਣਾ ਹੈ no sooner ਤੋਂ ਬਾਅਦ, ਤੇ ਦੂਜੀ ਕ੍ਰਿਆ ਨੂੰ ਲਿਖਣਾ ਹੈ then ਦੇ ਬਾਅਦ। ਇਸ ਗੱਲ ਦਾ ਧਿਆਨ ਰੱਖਣਾ, ਪਹਿਲੇ ਵਰਬ ਨੂੰ ਲਿਖਣਾ no sooner ਤੋਂ ਬਾਅਦ ਤੇ ਦੂਜੇ ਵਰਬ ਨੂੰ ਲਿਖਣਾ then ਤੋਂ ਬਾਅਦ, ਤੇ ਸੈਂਟੈਂਸ ਦਾ ਮੀਨਿੰਗ ਸੇਮ ਹੋਣਾ ਚਾਹੀਦਾ ਹੈ। ਤੇ ਇਸ ਦਾ ਹੋਏਗਾ no sooner as he saw a lion he began shuddering with fear। shuddering with fear ਦਾ ਅਰਥ ਹੈ ਕਿ ਡਰ ਨਾਲ ਕੰਬ ਗਿਆ। ਇਸ ਤੋਂ ਬਾਅਦ ਹੈ change into passive voice। Arjun sees a deer, had you taken tea, who had painted the picture। ਤੇ ਤਿੰਨ ਵਿੱਚੋਂ ਨਾ ਕੋਈ ਵੀ ਦੋ ਕਰਨੇ ਨੇ। Arjun sees a deer, had you taken tea, who had painted this picture। ਹਾਂਜੀ ਕ੍ਰਿਸ਼ਨਾ ਵਰਮਾ, ਵੈਰੀ ਗੁੱਡ। A deer is seen by Arjun, ਇਸ ਦਾ ਬਿਲਕੁਲ ਠੀਕ ਹੈ। A deer is seen by Arjun। Had you taken tea ਦਾ ਹੋ ਜਾਏਗਾ had tea been taken by you। ਤੇ ਥਰਡ ਹੈ who had painted this picture, ਕੁਐਸਚਨ ਮਾਰਕ ਹੈ ਤੇ ਹੋਏਗਾ by whom had this picture been painted। ਠੀਕ ਹੈ, ਜਿਹੜੇ ਵੀ ਤੁਹਾਨੂੰ ਦੋ ਸੌਖੇ ਲੱਗਣ ਨਾ ਆਪਸ਼ਨ ਵਿੱਚ, ਉਹ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਸਪੀਚ। ਚੇਂਜ the given sentence into indirect speech। ਦੋ ਵਿੱਚੋਂ ਕੋਈ ਵੀ ਇੱਕ ਕਰਨਾ ਹੈ। he said to me, shall we ever meet again। ਤੇ ਇਸ ਤੋਂ ਬਾਅਦ he said to me, do you live in Delhi। ਤੇ ਇਸ ਦਾ ਅਸੀਂ ਕੀ ਲਿਖ ਸਕਦੇ ਹਾਂ? ਅਮਰਦੀਪ ਬੱਚਾ, ਅਸੀਂ ਕੁਆਲਿਟੀ ਨੂੰ ਇਨਕਰੀਜ਼ ਨਹੀਂ ਕਰ ਸਕਦੇ ਕਿਉਂਕਿ ਨੈਟ ਦਾ ਕਨੈਕਸ਼ਨ ਥੋੜਾ ਜਿਹਾ ਛੋਟਾ ਹੈ।
ਤੇ ਫਿਰ ਉਹ ਸਕਰੀਨ ਵਿੱਚ ਇੰਟਰਪਸ਼ਨ ਜ਼ਿਆਦਾ ਹੋ ਜਾਏਗੀ ਜੇ ਅਸੀਂ ਕੁਆਲਿਟੀ ਇੰਕਰੀਜ਼ ਕਰਾਂਗੇ ਨਾ ਫਿਰ ਸਮੂਥ ਨਹੀਂ ਚੱਲੂਗੀ ਸਟ੍ਰੀਮ he said to me shall we ever meet again ਤੇ ਇਸ ਦਾ ਹੋ ਜਾਏਗਾ he wondered if we would ever meet again ਤੇ ਕਿਉਂਕਿ ਇਹ shall we ever meet again ਤੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਆਏਗਾ he wondered if we would ever meet again ਇਸ ਤੋਂ ਬਾਅਦ he said to me do you live in Delhi he asked me if I live in Delhi ਇਹ ਵੀ ਬੱਚਾ ਸਾਡਾ ਫਿਰ ਜੇ ਅਸੀਂ ਕੁਆਲਿਟੀ ਇੰਕਰੀਜ਼ ਕਰਾਂਗੇ ਨਾ ਤੇ ਫਿਰ ਕੀ ਹੋਏਗਾ ਕਿ ਫਿਰ ਸਾਡਾ ਫਿਰ ਸਟ੍ਰੀਮ ਵਿੱਚ ਇੰਟਰਪਸ਼ਨ ਜ਼ਿਆਦਾ ਆ ਜਾਊਗੀ ਤੇ ਇਸ ਕਰਕੇ ਅਸੀਂ ਕੁਆਲਿਟੀ ਨੂੰ ਇੰਕਰੀਜ਼ ਨਹੀਂ ਕਰ ਸਕਦੇ 360 ਵਿੱਚ ਹੀ ਸਟ੍ਰੀਮ ਕਰ ਸਕਦੇ ਹਾਂ ਇਸ ਤੋਂ ਬਾਅਦ ਅਕੋਰਡਿੰਗ ਟੂ ਹਸਨ ਹੂ ਵਰ ਨਰਡਸ ਹਾਂਜੀ ਅਮਰਦੀਪ ਵੈਰੀ ਗੁੱਡ ਹਾਂਜੀ ਜ਼ੋਇਆ ਤੁਹਾਡਾ ਉੱਤਰ ਵੀ ਠੀਕ ਹੈ ਅਕੋਰਡਿੰਗ ਟੂ ਹਸਨ ਹਾਰਡ ਵਰਕਰਸ ਵਰ ਨਰਡਸ ਨੇਮ ਦਾ ਰਾਈਟਰ ਆਫ ਦਾ ਚੈਪਟਰ ਦ ਮਾਰਚ ਕਿੰਗ ਦਾ ਰਾਈਟਰ ਕੌਣ ਹੈ ਹਾਂਜੀ ਕੈਥਰੀਨ ਲਿਟਲ ਬੇਕਲੈਸ what was Philip chosen to play in concert violin guitar drum या flute ਫਿਲਿਪ ਨੇ ਕੀ ਵਜਾਇਆ ਸੀਗਾ ਵਾਇਲਨ ਗਿਟਾਰ ਡਰਮ ਜਾਂ ਫਲੂਟ ਤੇ ਇਸ ਦਾ ਉੱਤਰ ਹੈ ਵਾਇਲਨ ਦਾ ਟਰਮ ਲੈਟਰਲ ਥਿੰਕਿੰਗ ਵਾਸ ਕੋਇਨਡ ਬਾय ਤੇ ਕਿੰਨੇ ਟਰਮ ਇਨਵੈਂਟ ਕੀਤੀ ਸੀ ਲੈਟਰਲ ਥਿੰਕਿੰਗ ਇਸ ਬੰਦੇ ਦਾ ਕੀ ਨਾਮ ਸੀਗਾ ਐਡਵਰਡ ਡੀ ਬੋਨੋ who is the writer of the essay on Sing Please anonymous E.V. Lucas A.G. Gardiner R.K. Narayan A.G. Gardiner ठीक है is the Edward D. Mono fourth the fifth the A.G. Gardiner what kind of a girl was Polly annoying neglected beautiful independent question number 6 what kind of girl was Polly is the उत्तर है neglected the customer wanted the picture of his grandmother to be framed true or false question number 7 the customer wanted a picture of his grandmother ਤੇ ਫਾਲਸ ਹੈ ਤੇ ਫਾਲਸ ਕਿਉਂ ਹੈ ਕਿਉਂਕਿ ਉਹ ਆਪਣੇ ਗ੍ਰੈਂਡਫਾਦਰ ਦੀ ਪਿਕਚਰ ਪੇਂਟ ਕਰਾਉਣ ਆਇਆ ਸੀਗਾ ਪਰ ਇੱਥੇ ਗ੍ਰੈਂਡਮਦਰ ਲਿਖਿਆ ਇਸ ਤੋਂ ਬਾਅਦ ਡੈਸ਼ ਵਾਸ ਦਾ ਸ਼ਾਹੂਕਾਰ ਆਫ ਚੰਦੂਸ ਵਿਲੇਜ ਤੇ ਸ਼ਾਹੂਕਾਰ ਦਾ ਕੀ ਨਾਮ ਸੀਗਾ ਕੰਨੂ ਰਾਮ ਵੈਰੀ ਗੁੱਡ ਤੇ ਇੱਥੇ ਕਮਲ ਅਰੋੜਾ ਵੈਰੀ ਗੁੱਡ ਕਮਲ ਅਰੋੜਾ ਤੁਹਾਡਾ ਉੱਤਰ ਬਿਲਕੁਲ ਠੀਕ ਹੈ ਥਾਨੂ ਰਾਮ ਇਸ ਦਾ ਉੱਤਰ ਕਰਮ ਸਿੰਘ ਵਾਸ ਅ ਫੇਮਸ ਡਾਂਸਰ ਰਾਈਡਰ ਕ੍ਰੈਕ ਸ਼ਾਟ ਜਾਂ ਪਲੇਅਰ ਕ੍ਰੈਕ ਸ਼ਾਟ ਇਸ ਦਾ ਉੱਤਰ ਹੈ ਕ੍ਰੈਕ ਸ਼ਾਟ ਦ ਨੇਮ ਆਫ ਗਾਰਡਨਰ ਵਾਸ ਡੈਸ਼ ਗਾਰਡਨਰ ਦਾ ਕੀ ਨਾਮ ਸੀਗਾ ਪੀਟਰ ਇਸ ਤੋਂ ਬਾਅਦ ਰੀਡ ਦ ਫੋਲੋਇੰਗ ਲਾਈਨਸ ਐਂਡ ਆਨਸਰ ਦ ਕੁਐਸਚਨਸ two roads diverged in a yellow wood and sorry I could not travel both and be one traveler long I stood and looked one as far as I could to where it bent the undergrowth then took the other as just as fair and having perhaps a better claim ਤੇ ਸਾਨੂੰ ਪੰਜੋ ਕੁਐਸਚਨ ਦੇ ਉੱਤਰ ਦੇ ਦਿਓ name the poem name the poet rhyme scheme of first four lines of stanza what is the poet sorry about what is the symbolic meaning ਪੰਜ ਵਿੱਚੋਂ ਚਾਰ ਕਰਨੇ ਤੇ ਤੁਸੀਂ ਉੱਤਰ ਦੇ ਸਕਦੇ ਹੋ ਸਾਨੂੰ ਇਹਨਾਂ ਪ੍ਰਸ਼ਨਾਂ ਦੇ ਫਿਰ ਅਸੀਂ ਅੱਗੇ ਵਧਾਂਗੇ ਲੈਟਰ ਵਿੱਚ ਵਿਦਿਆਰਥੀ ਨੂੰ ਡਾਊਟ ਹੈ ਐਡਰੈਸ ਦਿੱਤਾ ਹੋਏਗਾ ਮੋਸਟ ਲਾਈਕਲੀ ਜਿਹੜਾ ਐਡਰੈਸ ਦਿੱਤਾ ਹੋਏਗਾ ਤੁਸੀਂ ਉਹੀ ਲਿਖਣਾ ਹੈ ਜੇ ਐਡਰੈਸ ਨਹੀਂ ਦਿੱਤਾ ਹੋਏਗਾ ਫਿਰ ਐਗਜ਼ਾਮੀਨੇਸ਼ਨ ਹਾਲ ਡੈਸ਼ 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 ਸਿਟੀ ਤੁਸੀਂ ਲਿਖਣਾ ਹੈ ਨੇਮ ਦਾ ਪੋਇਮ ਦਾ ਰੋਡ ਨਾਟ ਟੇਕਨ name the poet Robert Frost ਤੇ ਰਾਈਮ ਸਕੀਮ ਦੱਸਣੀ ਹੈ ਫਸਟ 4 ਲਾਈਨਸ ਦੀ ਤੇ ਵੁੱਡ ਦੀ ਸਾਊਂਡ ਹੋ ਗਈ A ਬੂਤ ਵਾਲੀ ਵੱਖਰੀ ਸਾਊਂਡ ਹੈ ਇਸ ਦਾ ਨਾਮ ਹੋ ਗਿਆ B ਟੁੱਡ ਦਾ ਵੀ ਸਾਊਂਡ ਵੁੱਡ ਨਾਲ ਮਿਲਦਾ ਤੇ ਇਹ ਵੀ ਹੋ ਗਿਆ A ਤੇ ਕੁੱਡ D ਵਾਲੀ ਐਂਡਿੰਗ ਸਾਊਂਡ ਸੇਮ ਹੈ ਤੇ A ਤੇ ਰਾਈਮ ਸਕੀਮ ਹੋ ਗਈ A B A A what is the poet sorry about The poet is sorry that he could not travel on both roads. What is the symbolic meaning of two different paths of the woods? The one path is for the ordinary people, the other less traveled path is for extraordinary people. तो बाद दूजी देखते हैं 17
I am Dujja stanza. I am the beam that holds your house, the board of your table, the bed on which you lie, and the timber that built your boat. I am the handle of your hoe. Hoe the अर्थ होता है कही. The door of your homestead, the wood of your cradle, and the shell of your coffin. हाँ जी मलिका बजाज वेरी गुड ਤੁਸੀਂ ਪੰਜਵੇਂ ਪ੍ਰਸ਼ਨ ਦਾ ਬਿਲਕੁਲ ਠੀਕ ਉੱਤਰ ਦਿੱਤਾ हाँ जी name the poem name the poet how does the write down the line in the poem that explains the word accompanies us from birth to death who is the speaker what is the prayer of woods to the human beings ਤੇ ਪਹਿਲਾ ਕੁਐਸਚਨ ਹੈ name the poem the prayer of the woods name the poet anonymous ਵੀ poet ਦੇ ਬਾਰੇ ਸਾਨੂੰ ਪਤਾ ਨਹੀਂ ਹੈਗਾ anonymous ਹੈ write down the line in the poem that explains the word accompanies us from birth to death ਤੇ ਇੱਥੇ ਪੂਰੀ ਲਾਈਨ ਲਿਖਣੀ ਹੈ I am the handle of your hoe, the door of your homestead, the wood of your cradle and shell of your coffin ਤੇ ਇਸ ਤੋਂ ਬਾਅਦ who is the speaker ਤੇ ਇੱਥੇ ਤੁਸੀਂ wood ਵੀ ਲਿਖ ਸਕਦੇ ਹੋ tree ਵੀ ਲਿਖ ਸਕਦੇ ਹੋ wood is more appropriate but tree ਵੀ ਠੀਕ ਮੰਨਿਆ ਜਾਊਗਾ what is the prayer of woods to the human beings the prayer of woods to the human beings is not to harm them ਇਸ ਤੋਂ ਬਾਅਦ ਸੈਂਟਰਲ ਆਈਡੀਆ ਔਨ ਫਰੈਂਡਸ਼ਿਪ ਜਾਂ ਔਨ ਇਜ਼ ਬਲਾਈਂਡਨੈਸ ਤੇ ਇੱਥੇ ਅਸੀਂ ਔਨ ਇਜ਼ ਬਲਾਈਂਡਨੈਸ ਦਾ ਲਿਖਿਆ The poem is written by John Milton. In the poem, the poet feels restless, who thinks that by being blind, he will not be able to make proper use of talent given to him by God. But soon he realizes that God is very kind to his creatures. God does not want any return for gift he had given to human beings. God does not want a man that does not want a man to work to please him. Those who accept God's will cheerfully are his best servants. ਇਸ ਤੋਂ ਬਾਅਦ ਕੁਐਸਚਨਸ ਕੋਈ ਵੀ ਤਿੰਨ ਕਰਨੇ ਨੇ why did the narrator render attendance to Hassan every time Hassan would beg for attendance in such a manner that the narrator could not say no he did not want that attendance shortage should affect his appearance in final examination how did Philip manage to get a clean dress the March King ਵਿੱਚੋਂ ਤੇ ਮਿਸਿਸ ਐਸਪੂਟਾ ਨੇ ਦਿੱਤੀ ਸੀਗੀ ਜੋ ਕਿ 뮤직 ਟੀਚਰ ਦੀ ਵਾਈਫ ਸੀਗੀ his music teacher's wife Mrs. Esputa gave him a white shirt. The shirt was large and she fitted it with help of pins. This to bother describe the glow of pleasure that the narrator experienced on saying please Vicho. The bus conductor behaved in a very courteous manner, even though the narrator had no money to pay for the bus fare. This was the glow of pleasure that the narrator experienced. This to bother important question what did the narrator learn at the well house? Very important question. At the well house, as a cool stream of water gushed over narrator's hand, and Sullivan spelled into the other word water, the narrator felt that the mystery of language was revealed to her. This living word awakened her soul, gave it light, hope, and joy. How were the convicts punished when they failed to work properly? If the prisoners failed to extract 30 pounds of coconut oil and pound coconut hulls to produce coin thread, they were made to face filthy abuse and were given up to 30 whiplashes. How was Hawkins known as Section C in extensive study ਵਿੱਚੋਂ? How was Hawkins' bleeding finger a flag of victory? Hawkins' bleeding finger was a flag of victory because he hoped to get some damages through the police. What is the educative value of blind, deaf, or lame day? On these days, students get an idea of discomfort of handicapped persons and they develop a feeling of sympathy towards such people. Why did Ramlal's wife agree to send Polly but not her other daughters to school? Ramlal's wife believed that if girls go to school, no one will marry them. But Polly had little chance of getting married because of her ugly face and lack of sense. So Ramlal's wife agreed to send Polly. Is to the character sketch of Hassan. Very important. Hassan was a college student. He was a bright student but was irregular in studies. He was hardly ever present in the class and was always short of attendance. He used to laugh at hardworking students and called them nerds. He would spend all his night listening to music and chatting with friends. When he grew up, nobody liked him in the office because of his bad behavior. He finally became a salesman of a computer software. The narrator encouraged him to work hard in life and he promised to follow her advice. उसके बाद the theme of Two Gentlemen of Varuna. The chapter Two Gentlemen of Varuna is based on the theme that we should face the misfortune of life boldly. The message is conveyed through the life struggle of two brothers, Nicola and Jacopo. They became homeless and orphans in their childhood, and their sister Lucia was suffering from tuberculosis of spine. Yet they were hopeful towards life. They sold fruits and hawked newspapers.
They worked hard for treatment of their sister. The story conveys a message that sacrifice, sincerity, and devotion add new dignity to life and give a new hope to humanity. This was the character sketch of police teacher. Police teacher was a kind lady. She was very sympathetic with Polly and showed her great love and affection. When Polly could not tell her name and cried, she spoke to Polly in a soothing voice and encouraged her to tell her name again. She encouraged Polly to come to school every day. She gave a new hope and new life to Polly. She helped Polly to build her self-esteem. When Polly refused to marry Pishamba, she supported her decision of remaining single and becoming a teacher in her own school. She is an example of ideal teacher. ਇਸ ਤੋਂ ਬਾਅਦ Datta found a solution of his problem. Did it really work for him? Justify. ਤੇ ਬਸ ਸਾਨੂੰ yes ਜਾਂ no ਦੱਸੋ ਕਿ ਜੋ ਦੱਤਾ ਨੇ ਕੀਤਾ ਕਿ ਫਰੇਮ ਨੂੰ ਚੇਂਜ ਕੀਤਾ ਕਿ ਉਸ ਦੇ ਲਈ ਵਰਕ ਕੀਤਾ ਜਾਂ ਨਹੀਂ ਤੇ yes ਜਾਂ no ਦੱਸੋ ਸਾਨੂੰ ਕਮੈਂਟ ਬਾਕਸ ਵਿੱਚ yes or no कि दत्ता ने जो फोटो चेंज की कि उसने वर्क किया यस या नो वीना रानी कह रहे हैं यस कमल अरोड़ा कह रहे हैं यस तो यस द फ्रेम फोटोग्राफ ऑफ द कस्टमर्स ग्रैंडफादर वाज टू बी डिलीवर्ड इन नेक्स्ट 3 days. Datta had ruined it by dropping the paint over it and rubbing it. He decided to replace the photograph with that of a similar looking man. When the customer saw the photograph, he said to Datta, what have you done? Datta feared that his trick might have been discovered, but the customer said that he asked for a cut mount frame with an oval shape, but it was a square one. He took the frame and went away. So Datta's solution of the problem of spoiled photograph worked well. ਤੇ ਹੁਣ ਅਸੀਂ ਕਰ ਲਏ ਨੇ ਦੋ ਪੇਪਰਸ ਸਾਡੇ ਕੋਲ ਦੋ ਪੇਪਰ ਨੇ ਪਰ ਲੈਟ ਅਸ ਟੇਕ ਅ 2-3 ਮਿੰਟ ਬ੍ਰੇਕ ਪਾਣੀ ਪੂਣੀ ਅਸੀਂ ਪੀ ਆਏ ਗਲਾ ਵੀ ਦੁਖ ਰਿਹਾ ਤੇ ਅਸੀਂ ਪਾਣੀ ਪੀ ਕੇ ਆ ਰਹੇ ਹਾਂ ਤੇ ਯੂ ਕੈਨ ਆਲਸੋ ਟੇਕ ਅ 2-3 ਮਿੰਟ ਬ੍ਰੇਕ ਤੇ ਉਸ ਤੋਂ ਬਾਅਦ ਵੀ ਵੁੱਡ ਡੂ ਦ ਰਿਮੇਨਿੰਗ ਟੂ ਸੈਂਪਲ ਪੇਪਰਸ ਤੇ ਇਸੇ ਤਰ੍ਹਾਂ ਹੀ ਕਰਾਂਗੇ ਵੀ ਵੁੱਡ ਡੂ ਜਿਹੜੇ ਕਿ ਗ੍ਰਾਮਰ ਵਾਲਾ ਪੋਰਸ਼ਨ ਹੈ ਡਿਟਰਮਿਨਰ ਜੈਰੰਡ ਇਨਫਿਨਿਟਿਵ ਵਾਲਾ ਤੇ ਟ੍ਰਾਂਸਲੇਸ਼ਨ ਉਹ ਅਸੀਂ ਸਟੂਡੈਂਟਸ ਤੋਂ ਪੁੱਛਾਂਗੇ ਤੇ ਬਾਕੀ ਲਿਟਰੇਚਰ ਦੇ ਵੀ ਆਬਜੈਕਟਿਵ ਕੁਐਸਚਨ ਸਟੂਡੈਂਟ ਤੋਂ ਪੁੱਛਾਂਗੇ ਬਾਕੀ ਰੀਡਿੰਗ ਕਰਾਂਗੇ ਅਸੀਂ ਲੌਂਗ ਕੁਐਸਚਨ ਆਨਸਰ ਸੀ ਤੇ ਟੇਕ ਅ 2 minute break we would be right back. ਵੈਲਕਮ ਬੈਕ ਆਫਟਰ ਦ ਬ੍ਰੇਕ ਤੇ ਹੁਣ ਅਸੀਂ ਕਰਾਂਗੇ ਬਾਕੀ ਕੁਐਸਚਨਸ ਤੇ ਕਾਫੀ ਵਿਦਿਆਰਥੀ ਜਾ ਚੁੱਕੇ ਨੇ ਬਟ ਕੋਈ ਗੱਲ ਨਹੀਂ ਲੈਟ ਅਸ ਕੰਟੀਨਿਊ ਜਿਹੜੇ ਵੀ ਵਿਦਿਆਰਥੀ ਸਾਡੇ ਨਾਲ ਜੁੜੇ ਹੋਏ ਨੇ ਤੇ ਹੁਣ ਅਸੀਂ ਕਰਾਂਗੇ ਥਰਡ ਕੰਪਰੀਹੈਂਸ਼ਨ ਦੇ ਓਨਲੀ ਐਂਡ ਓਨਲੀ
हाँ जी, match the words in column A with their antonyms in column B. Antonyms ਹੁੰਦੇ opposite ਤੇ question ਹੈ simple ਤੇ generous ਇਹ ਦੋ words ਨੇ column A ਵਿੱਚ column B ਵਿੱਚ ਹੈਗਾ complicated hatred ਤੇ selfish opposite ਲਿਖਣਾ ਤੇ ਸਾਨੂੰ ਜ਼ਰੂਰ ਦੱਸੋ ਕਿਹੜੇ ਕਿਹੜੇ words ਨੇ simple ਦਾ opposite ਕੀ ਹੋਏਗਾ complicated very good ਆਦਿਤਿਆ vlogs ਹਾਂਜੀ ਸਰਦਾਰ ਗੁਰਸ਼ਰਨ ਸਿੰਘ ਜੀ ਕਹਿ ਰਹੇ ਨੇ ਥੈਂਕਸ ਕਿਸ ਗੱਲ ਦਾ ਥੈਂਕਸ ਕਹਿ ਰਹੇ ਹੋ ਜੀ ਗੁਰਸ਼ਰਨ ਸਿੰਘ ਜੀ ਸਾਨੂੰ ਜ਼ਰੂਰ ਦੱਸੋ ਸਿੰਪਲ ਦਾ ਹੋ ਗਿਆ ਕੰਪਲਿਕੇਟਡ ਜੈਨਰਸ ਦਾ ਕੀ ਹੋਏਗਾ ਹੇਟਰਡ ਜਾਂ ਸੈਲਫਿਸ਼ ਜੈਨਰਸ ਦਾ ਹੋ ਗਿਆ ਸੈਲਫਿਸ਼ ਜੈਨਰਸ ਮੀਨਸ ਕਿ ਕਾਈਂਡ ਦਿਆਲੂ ਜੋ ਦੂਜਿਆਂ ਦੀ ਮਦਦ ਕਰਦਾ ਦੂਜਿਆਂ ਬਾਰੇ ਸੋਚਦਾ ਸੈਲਫਿਸ਼ ਜਿਹੜਾ ਬੰਦਾ ਆਪਣੇ ਬਾਰੇ ਹੀ ਸੋਚਦਾ ਤੇ ਇਸ ਤਰ੍ਹਾਂ ਵੋਕੈਬਲਰੀ ਜੇ ਤੁਹਾਡੀ ਸਟਰੋਂਗ ਹੈ ਤੇ ਇਹ ਵਾਲੇ ਕੁਐਸਚਨਸ ਹੋ ਜਾਣਗੇ ਵੈਸੇ ਸੌਖੇ ਹੀ ਆਉਂਦੇ ਨੇ ਬਸ ਇਸ ਗੱਲ ਦਾ ਧਿਆਨ ਰੱਖੋ ਕਈ ਵਾਰੀ ਡਾਇਰੈਕਟ ਪੁੱਛਿਆ ਜਾਏਗਾ ਸੇਮ ਮੀਨਿੰਗ ਜਾਂ ਆਪੋਜ਼ਿਟ ਮੀਨਿੰਗ ਤੇ ਕਈ ਵਾਰੀ ਜੇ ਸਿਨੋਨਿਮਸ ਹੁੰਦਾ ਸੇਮ ਮੀਨਿੰਗ ਐਂਟੋਨਿਮ ਹੁੰਦਾ ਆਪੋਜ਼ਿਟ ਹੁਣ ਅਸੀਂ ਕਰਦੇ ਹਾਂ ਈਮੇਲ ਫਾਰਮੈਟ ਵਿੱਚ ਸਬਜੈਕਟ ਜ਼ਰੂਰ ਲਿਖਣਾ ਫਾਰਮੈਟ ਦੇਖ ਸਕਦੇ ਹੋ ਬੋਡੀ ਆਫ ਦਾ ਈਮੇਲ 3-4 ਲਾਈਨਾਂ ਵਿੱਚ ਬਹੁਤ ਹੈ ਤੇ ਹੁਣ ਅਸੀਂ ਦੇਖਦੇ ਹਾਂ ਟ੍ਰਾਂਸਲੇਸ਼ਨ ਆਈ ਐਮ ਅ ਪਲੇਅਰ ਆਈ ਐਮ ਅ ਪਲੇਅਰ ਦਾ ਦੱਸੋ ਤੁਸੀਂ ਪੰਜਾਬੀ ਵਿੱਚ ਬਣਾ ਕੇ does she not knit sweater ਇਸ ਦਾ ਕੀ ਹੋਏਗਾ ਤੇ she will definitely deceive you ਹਾਂਜੀ ਤੇ ਆਈ ਐਮ ਅ ਪਲੇਅਰ ਤੇ ਮੈਂ ਇੱਕ ਖਿਡਾਰੀ ਹਾਂ ਹਨੀ ਸਿੰਘ ਵੈਰੀ ਗੁੱਡ ਤੁਸੀਂ ਪੰਜਾਬੀ ਵਿੱਚ ਹੀ ਲਿਖਿਆ ਮੈਂ ਇੱਕ ਖਿਡਾਰੀ ਹਾਂ ਹਾਂਜੀ ਕੁਲਜੀਤ ਗੇਮਿੰਗ ਵੈਰੀ ਗੁੱਡ ਤੇ ਇਸ ਦਾ ਹੋ ਜਾਏਗਾ ਮੈਂ ਇੱਕ ਖਿਡਾਰੀ ਹਾਂ does she not knit sweater ਕੀ ਉਹ ਸਵੈਟਰ ਨਹੀਂ ਬੁਣਦੀ ਹੈ knit sweater ਦਾ ਅਰਥ ਹੁੰਦਾ ਸਵੈਟਰ ਬੁਣਨਾ she will definitely deceive you ਇਸ ਦਾ ਦੇਖਦੇ ਕੌਣ ਬਣਾਉਂਦਾ ਪਹਿਲਾਂ ਤੇ she will definitely deceive you ਦਾ ਹੋ ਜਾਏਗਾ ਉਹ ਜ਼ਰੂਰ ਤੁਹਾਨੂੰ ਧੋਖਾ ਦੇਵੇਗੀ ਤੇ ਹੁਣ ਅਸੀਂ ਬਣਾਣੀ ਹੈ ਇੰਗਲਿਸ਼ ਤੇ ਹੁਣ ਅਸੀਂ ਬਣਾਵਾਂਗੇ ਪੰਜਾਬੀ ਟੂ ਇੰਗਲਿਸ਼ ਉਹ ਮੇਰੀ ਗੱਲ ਨਹੀਂ ਸੁਣ ਰਹੀ ਹੈ ਮਹਿੰਗਾਈ ਨੇ ਸਾਡੀ ਜ਼ਿੰਦਗੀ ਨੂੰ ਬਹੁਤ ਪ੍ਰਭਾਵਿਤ ਕੀਤਾ ਉਸਨੇ ਆਪਣਾ ਘਰ ਦਾ ਕੰਮ 6 ਵਜੇ ਤੱਕ ਕਰ ਲਿਆ ਹੋਵੇਗਾ ਉਹ ਮੇਰੀ ਗੱਲ ਨਹੀਂ ਸੁਣ ਰਹੀ ਹੈ she is not listening to me ਸੁਣ ਰਹੀ ਹੈ present continuous tense she is not listening to me tense ਦਾ ਵੀ ਧਿਆਨ ਰੱਖਣਾ present continuous tense ਹੈ ਵਿਦਿਆਰਥੀ ਕਹਿ ਰਹੇ ਨੇ ਸਕਰੀਨ ਕਲੀਅਰ ਨਹੀਂ ਹੈ ਅਸੀਂ ਇਸ ਨੂੰ ਬੋਲਡ ਕਰਕੇ ਦੇਖਦੇ ਹਾਂ ਹਾਂਜੀ ਉਹ ਮੇਰੀ ਗੱਲ ਨਹੀਂ ਸੁਣ ਰਹੀ ਹੈ she is not listening to me ਮਹਿੰਗਾਈ ਨੇ ਸਾਡੀ ਜ਼ਿੰਦਗੀ ਨੂੰ ਬਹੁਤ ਪ੍ਰਭਾਵਿਤ ਕੀਤਾ ਮਹਿੰਗਾਈ ਦਾ ਅਰਥ ਹੁੰਦਾ ਇਨਫਲੇਸ਼ਨ ਹੈਜ਼ ਅਫੈਕਟਡ ਆਵਰ ਲਾਈਵਸ ਅ ਲੋਟ ਉਸਨੇ ਆਪਣੇ ਘਰ ਦਾ ਕੰਮ 6 ਵਜੇ ਤੱਕ ਖਤਮ ਕਰ ਲਿਆ ਹੋਵੇਗਾ ਵੀਨਾ ਰਾਣੀ ਵੱਲੋਂ 20 ਰੁਪਏ ਦਾ ਸੁਪਰ ਚੈਟ ਥੈਂਕ ਯੂ ਵੀਨਾ ਰਾਣੀ ਫॉर दैट 20 रुपीस ਸੁਪਰ ਚੈਟ ਹਾਂਜੀ ਉਸਨੇ ਆਪਣੇ ਘਰ ਦਾ ਕੰਮ 6 ਵਜੇ ਤੱਕ ਖਤਮ ਕਰ ਲਿਆ ਹੋਵੇਗਾ she will have finished her homework by 6 o'clock ਤੇ ਉਸ ਤੋਂ ਬਾਅਦ ਡਿਟਰਮੀਨਰਸ ਮਿਸ ਲਿਨ ਸਪੀਕਸ ਚਾਈਨੀਜ਼ ਇੱਥੇ ਸਪੀਕਸ ਅਤੇ ਚਾਈਨੀਜ਼ ਦੇ ਵਿਚਕਾਰ ਡਿਟਰਮੀਨਰ ਹੈ ਇੱਥੇ ਤੁਸੀਂ ਕੀ ਲਿਖੋਗੇ ਹਾਂਜੀ ਅਰੁਣ ਰਾਵਤ ਵੈਰੀ ਗੁੱਡ ਦੂਜਾ what is on dash radio tonight Siddharth was dash kind hearted man ਹਾਂਜੀ ਪਹਿਲੇ ਵਾਲੇ ਵਿੱਚ ਕੀ ਹੈਗਾ ਮਿਸ ਲੇਨ ਸਪੀਕਸ ਚਾਈਨੀਜ਼ ਰੂਹਾਨੀ ਨੋ ਆਰਟੀਕਲ ਨਹੀਂ ਤੁਸੀਂ ਲਿਖਣਾ ਨੋ ਡਿਟਰਮੀਨਰ ਨੀਡਡ ਪਹਿਲੇ ਦਾ ਉੱਤਰ ਹੈ ਨੋ ਡਿਟਰਮੀਨਰ ਨੀਡਡ ਮਿਸ ਲੇਨ ਸਪੀਕਸ ਚਾਈਨੀਜ਼ ਇਸ ਲਾਈਨ ਵਿੱਚ ਡਿਟਰਮੀਨਰ ਆਊਗਾ ਹੀ ਨਹੀਂ ਤੇ ਇਸ ਦੇ ਉੱਤਰ ਵਿੱਚ ਤੁਸੀਂ ਲਿਖੋਗੇ ਨੋ ਡਿਟਰਮੀਨਰ ਨੀਡਡ ਇਸ ਤਰ੍ਹਾਂ ਨੋ ਡਿਟਰਮੀਨਰ ਨੀਡਡ ਇਸ ਤਰ੍ਹਾਂ ਤੁਸੀਂ ਲਿਖੋਗੇ ਇਸ ਦਾ ਉੱਤਰ ਜੇ ਬਾਈ ਚਾਂਸ ਅਜਿਹਾ ਆ ਜਾਂਦਾ ਕਿ ਡਿਟਰਮੀਨਰ ਨਹੀਂ ਲਗਾਣਾ ਤਾਂ ਤੁਸੀਂ ਲਿਖੋਗੇ ਨੋ ਡਿਟਰਮੀਨਰ ਨੀਡਡ ਟੋਨੀ ਕਹਿ ਰਹੇ ਨੇ ਦਿਖ ਨਹੀਂ ਰਿਹਾ ਬੇਟਾ 316 ਨੂੰ ਰੱਖ ਕੇ ਦੇਖੋ ਕੁਆਲਿਟੀ what is on dash radio tonight Siddharth was dash kind hearted man no ਕੱਲਾ ਨਹੀਂ ਲਿਖਣਾ no determiner needed ਲਿਖਣਾ no ਨਹੀਂ ਲਿਖਣਾ ਤੁਸੀਂ ਕੱਲਾ ਸੈਕੰਡ ਦਾ ਹੋ ਗਿਆ what is on the radio tonight Siddharth was ਤੀਜੇ ਦਾ ਕੀ ਹੋਏਗਾ Siddharth was a kind hearted man
Siddharth was a kind-hearted man. हाँ वैसे ਤੁਸੀਂ no article needed ਵੀ ਲਿਖ ਸਕਦੇ ਹੋ ਪਰ ਕਿਉਂਕਿ ਇੱਥੇ determiner ਲਿਖਿਆ ਸੀਗਾ ਤੇ ਇਸ ਕਰਕੇ ਅਸੀਂ determiner ਲਿਖਿਆ ਇਸ ਤੋਂ ਬਾਅਦ ਹੈ gerund he is scared of travel in the air ਇਸ ਦਾ ਕੀ ਹੋਏਗਾ ਤੇ infinitive let me try do this some ਤੇ gerund ਤੇ infinitive ਵਿੱਚ ਤੁਸੀਂ ਕੀ ਕਰੋਗੇ he is scared of traveling in the air let me try to do this some ਇਸ ਤੋਂ ਬਾਅਦ ਹੈ rewrite the given sentence after removing to he is too composed to lose temper ਤੇ ਟੂ ਨੂੰ ਰਿਮੂਵ ਕਰਕੇ ਕੀ ਲਿਖੋਗੇ ਟੂ ਨੂੰ ਰਿਮੂਵ ਕਰਕੇ ਲਿਖਣਾ ਹੈ ਸੋ ਤੇ ਉਸ ਤੋਂ ਬਾਅਦ ਲਿਖਣਾ ਹੈ ਹੀ ਕੈਨੋਟ ਤੇ ਇਸ ਦਾ ਹੋ ਜਾਏਗਾ ਹੀ ਇਜ਼ ਸੋ ਕੰਪੋਜ਼ਡ ਦੈਟ ਹੀ ਕੈਨੋਟ ਲੂਜ਼ ਟੈਂਪਰ ਇਸ ਤੋਂ ਬਾਅਦ ਹੈ change the degree of comparison very few kings were as great as Ashoka very few kings were as great as Ashoka ਤੇ ਇਸ ਦਾ ਹੋ ਜਾਏਗਾ Ashoka was greater than many other kings rewrite the given sentence using no sooner than as soon as I stepped out of my office it's starting raining heavily ਤੇ ਪਹਿਲਾ ਵਰਬ ਕੀ ਹੈ ਸਟੈਪਿੰਗ ਆਊਟ ਆਫ ਦਾ ਆਫਿਸ ਤੇ ਦੂਜਾ ਵਰਬ ਹੈਗਾ ਰੇਨਿੰਗ ਹੈਵੀਲੀ ਤੇ ਨੋ ਸੂਨਰ ਤੋਂ ਬਾਅਦ ਆਊਗਾ ਪਹਿਲਾ ਵਰਬ ਤੇ ਦੈਨ ਤੋਂ ਬਾਅਦ ਆਊਗਾ ਦੂਜਾ ਵਰਬ no sooner did I step out of my office than it started raining heavily ਹਾਂਜੀ ਹਨੀ ਵੈਰੀ ਗੁੱਡ ਤੁਹਾਡਾ ਉੱਤਰ ਬਿਲਕੁਲ ਠੀਕ ਹੈ ਗੁਲਸ਼ਨਪ੍ਰੀਤ ਵੈਰੀ ਗੁੱਡ ਤੁਹਾਡੇ ਉੱਤਰ ਵੀ ਬਿਲਕੁਲ ਠੀਕ ਆ ਰਹੇ ਨੇ ਇਸ ਤੋਂ ਬਾਅਦ ਪੈਸਿਵ ਵੌਇਸ ਕੋਈ ਵੀ ਦੋ ਕਰਨੇ ਨੇ ਤਿੰਨ ਵਿੱਚੋਂ ਪਾਰਥ ਪਲੇਸ ਦਾ ਵਾਇਲਨ he was not eating apples he can solve your issue ਤੇ ਇਸ ਵਿੱਚ ਤੁਸੀਂ ਕੀ ਲਿਖ ਸਕਦੇ ਹੋ ਪਾਰਥ ਪਲੇਸ ਦਾ ਵਾਇਲਨ ਦਾ ਤੇ ਵਾਇਲਨ ਪਹਿਲਾਂ ਆਏਗਾ ਪਾਰਥ ਬਾਅਦ ਵਿੱਚ ਆਊਗਾ ਸਿਮੀ increase the quality to 360 ਪ੍ਰਭਜੋਤ ਵੀ ਕਹਿ ਰਹੇ ਨੇ ਸਕਰੀਨ ਕਲੀਅਰਲੀ ਨਹੀਂ ਆ ਰਹੀ let me try to increase the font ਹੁਣ ਦੇਖੋ ਜੀ we had made the font a little bit bigger ਤੇ ਅਸੀਂ ਕਿਹੜੇ ਕੁਐਸਚਨ ਵਿੱਚ ਸੀਗੇ ਇਹ ਵਾਲੇ ਚ ਹਾਂਜੀ ਹੁਣ ਅਸੀਂ ਸਕਰੀਨ ਨੂੰ ਕੀਤਾ ਹੈਗਾ ਕੁਆਲਿਟੀ we had tried to improve ਤੇ ਹੁਣ ਦੱਸੋ ਵੀ is screen visible first let us vote we had tried to increase the quality by increasing the font ਤੇ VOTING ਕਰ ਸਕਦੇ ਹੋ ਕਿ screen clear now yes or no ਠੀਕ ਹੈ ਜੀ ਪਾਰਥ ਪਲੇਸ ਦਾ ਵਾਇਲਨ ਦਾ ਹੋ ਜਾਏਗਾ the violin is played by Parth ਓਕੇ ਹਾਂਜੀ ਤੇ ਸਾਨੂੰ ਦੱਸਦਾ ਹੈ ਵੀ ਇੱਕ ਸਟੂਡੈਂਟ ਨੇ ਕਿ 360 ਤੇ ਕੁਆਲਿਟੀ ਕਰਨੀ ਪੈਂਦੀ ਸੀ ਹਾਂਜੀ ਅਸੀਂ ਵੀ ਜਿਹੜਾ ਫੌਂਟ ਹੈ ਇਹਨੂੰ ਇਨਕਰੀਜ਼ ਕਰਤਾ he was not eating apples apples were not being eaten by him apples were not being eaten by him जो eating है ना तो s करके आया है not being eaten he can solve your issue he can solve your issue can be solved by him ਇਸ ਤੋਂ ਬਾਅਦ change the speech anyone I said to my friend you are very hard working ਦੂਜਾ he said I am watching TV ਹਾਂਜੀ ਪੂਰਨ ਪ੍ਰਕਾਸ਼ ਨੇ ਐਪਲਸ ਬਣਾ ਦਿੱਤੇ ਵੈਰੀ ਗੁੱਡ ਹਾਂਜੀ ਅਸੀਂ ਕਰ ਰਹੇ ਹਾਂ ਇਨਡਾਇਰੈਕਟ ਸਪੀਚ ਮਨੀ ਟਾਕਸ ਕਰ ਰਹੇ ਨੇ ਕਾਲਾ ਪਾਣੀ ਵਾਲਾ ਚੈਪਟਰ ਨਹੀਂ ਕੀਤਾ ਕੋਈ ਗੱਲ ਨਹੀਂ ਮਨੀ ਟਾਕਸ ਤੁਹਾਡਾ ਆਬਜੈਕਟਿਵ ਕੁਐਸਚਨ ਜੇ ਆ ਜਾਏ ਤੇ ਉਹ ਗਲਤ ਹੋ ਸਕਦਾ ਪਰ ਵੈਸੇ ਜਿਹੜੇ ਬਾਕੀ ਕੁਐਸਚਨਸ ਵਿੱਚ ਚੋਇਸ ਆਏਗੀ ਫਿਰ ਬਾਕੀ ਚੈਪਟਰ ਤੁਸੀਂ ਚੰਗੀ ਤਰ੍ਹਾਂ ਤਿਆਰੀ ਕਰੋ ਦੈਨ ਕਰਨ ਨੇ ਸਰ ਸੀਬੀਐਸਈ ਕਲਾਸ 9 ਵਿੱਚ 100 ਵਿੱਚੋਂ 100 ਸਕੋਰ ਕਰਨ ਲਈ ਕੀ ਕਰੀਏ 100 ਵਿੱਚੋਂ 100 ਤੁਸੀਂ ਬਿਲਕੁਲ ਸਕੋਰ ਕਰ ਸਕਦੇ ਹੋ ਤੇ ਅਸੀਂ ਉਸ ਦੇ ਵੀ ਟਿਪਸ ਤੁਹਾਨੂੰ ਦਵਾਂਗੇ ਚੰਨ ਅਸੀਂ ਸੀਗੇ ਹਾਂ I said to my friend you are very hardworking I told my friend that he was very hardworking he said I am watching TV he said that he was watching TV अगला
ऑब्जेक्टिव क्वेश्चंस व्हाट वाज नरेटर्स प्रोफेशन हसन अटेंडेंस प्रॉब्लम विच नरेटर ਦਾ ਕੀ ਪ੍ਰੋਫੈਸ਼ਨ ਸੀਗਾ ਹਾਂਜੀ ਚੰਨ ਐਕਚੁਅਲੀ ਅਸੀਂ ਤੁਹਾਨੂੰ ਦੱਸਾਂਗੇ ਸੀਬੀਐਸਈ ਦਾ ਵੀ ਅਸੀਂ ਬੈਚ ਲਾਵਾਂਗੇ ਤੇ ਉਸ ਵਿੱਚ ਅਸੀਂ ਪੂਰੀ ਟਿਪਸ ਦਵਾਂਗੇ ਹਾਂਜੀ द नरेटर वाज अ कंप्यूटर साइंस टीचर इन अ कॉलेज इसका पूरा उत्तर है द नरेटर वाज अ कंप्यूटर साइंस टीचर इन अ कॉलेज अगला है व्हाट डिड फिलिप वांट टू बिकम व्हेन ही वाज अ चाइल्ड जब फिलिप छोटा ਸੀਗਾ ਤਾਂ ਉਹ ਕੀ ਬਣਨਾ ਚਾਹੁੰਦਾ ਸੀਗਾ ਤੇ ਇਸ ਦਾ ਉੱਤਰ ਹੈ म्यूजिशियन फिलिप वांटेड टू बी अ म्यूजिशियन एज अ चाइल्ड अगला हु इज द राइटर ऑफ द एसे ऑन सिंग प्लीज ਅਸੀਂ मोस्ट ऑफ द सैंपल पेपर ਵਿੱਚ ਇਹ ਕੁਐਸਚਨ ਆ ਹੀ ਜਾਂਦਾ ਹੈ ऑन सिंग प्लीज ਦਾ ਰਾਈਟਰ ਕੌਣ ਹੈ ਸਾਨੂੰ ਜ਼ਰੂਰ ਦੱਸੋ ਕਮੈਂਟ ਬਾਕਸ ਵਿੱਚ ਏ.ਜੀ. ਗਾਰਡਨਰ At what age did Helen publish her autobiography? Helen ने अपनी autobiography केड़ी एज विच publish की 22 years अगला क्वेश्चन है Who was Luigi Two Gentlemen of Verona विच ड्राइवर सिंगर डांसर या फोटोग्राफर ल्यूगी कौन सीगा एप्लीकेशंस कल दी लाइव विच ਅਸੀਂ इंपोर्टेंट एप्लीकेशंस कराइयां ने कल दी लाइव स्ट्रीमिंग देख सकते हो ਜਿਹੜੇ ਵਿਦਿਆਰਥੀ ਨੇ इंपोर्टेंट एप्लीकेशंस ਪੁੱਛਦੇ ਨੇ ਤੇ ल्यूगी कौन ਸੀਗਾ ਲੂਗੀ ਡਰਾਈਵਰ ਦਾ ਨਾਂ ਹੈ ਤੇ ਕਈ ਬੱਚੇ ਸਿੰਗਰ ਕਹਿ ਰਹੇ ਨੇ ਐਕਚੁਅਲੀ ਲੂਸੀਆ ਸਿੰਗਰ ਬਣਨਾ ਚਾਹੁੰਦੀ ਸੀਗੀ ਪਰ ल्यूगी ਹੈ ਡਰਾਈਵਰ ਦਾ ਨਾਂ The author was sorry for some children of Miss Bean's school because they were poor, handicapped, sick या crying. वंदना बेटा ਅਸੀਂ ਪ੍ਰੈਜੈਂਟੇਸ਼ਨ ਵੀਡੀਓ ਬਣਾਈ ਨਹੀਂ ਹੈਗੀ ਬਟ ਹੋ ਸਕਦਾ 2-3 ਸਾਲ ਪਹਿਲਾਂ ਬਣਾਈ ਹੋਏ ਤੇ ਮੇ ਵੀ ਤੁਹਾਨੂੰ ਮਿਲ ਸਕਦੀ ਹੈ ਇਸ ਸਾਲ ਅਸੀਂ ਬਣਾਈ ਨਹੀਂ ਪ੍ਰੈਜੈਂਟੇਸ਼ਨ ਵੀਡੀਓ because they were is the ਉੱਤਰ ਹੈ handicapped. Frukin was the owner of the dog. True ਜਾਂ false chameleon ਵਿੱਚੋਂ ਪੰਥ ਕ੍ਰਾਂਤੀ ਵੀ ਸਾਡੇ ਨਾਲ ਜੁੜੇ ਹੋਏ ਨੇ ਸਵਾਗਤ ਹੈ ਜੀ Frukin was the owner of the dog. False ਤੇ ਡੌਗ ਦੇ ਓਨਰ ਦਾ ਕੀ ਨਾਂ ਸੀਗਾ ਤੇ ਸਾਨੂੰ ਜ਼ਰੂਰ ਦੱਸੋ ਕਿ ਡੌਗ ਦੇ ਓਨਰ ਦਾ ਨਾਂ ਕੀ ਸੀਗਾ ਦੇਖਦੇ ਹਾਂ ਕਿਹੜਾ ਵਿਦਿਆਰਥੀ ਸਭ ਤੋਂ ਪਹਿਲਾਂ ਉੱਤਰ ਦਿੰਦਾ ਤੇ ਅਸੀਂ ਵੀ ਕਮੈਂਟ ਬਾਕਸ ਵਿੱਚ ਅਸੀਂ ਧਿਆਨ ਦੇਵਾਂਗੇ ਡੌਗ ਦੇ ਓਨਰ ਦਾ ਨਾਂ ਯੈਲਡਰਿਨ ਗਲਤ ਹੈ ਬੱਚਾ ਯੈਲਡਰਿਨ ਨਹੀਂ ਸੀਗਾ ਡੌਗ ਓਨਰ ਜ਼ਿਗਲੋਸ ਬ੍ਰਦਰ ਹਾਂਜੀ ਅਮਰਦੀਪ ਉਸ ਬ੍ਰਦਰ ਦਾ ਕੀ ਨਾਂ ਸੀਗਾ ਜਨਰਲਸ ਬ੍ਰਦਰ ਬਿਲਕੁਲ ਠੀਕ ਹੈ ਵਲੈਡਮਿਰ ਰਿਵੈਂਜ ਤੇ ਮਲਿਕਾ ਬਜਾਜ ਨੇ ਸਾਨੂੰ ਉੱਤਰ ਦਿੱਤਾ ਹੈ ਹੈਰੀ ਸਿੱਧੂ ਨੇ ਉੱਤਰ ਦਿੱਤਾ ਹੈ ਹੈਰੀ ਸਿੱਧੂ ਐਂਡ ਮਲਿਕਾ ਬਜਾਜ ਵੈਰੀ ਗੁੱਡ ਤੇ ਤੁਹਾਡੇ ਉੱਤਰ ਸਭ ਤੋਂ ਪਹਿਲਾਂ ਆਏ ਸੀਗੇ ਵਲੈਡਮਿਰ ਰਿਵੈਂਜ ਵਾਸ ਦਾ ਓਨਰ ਆਫ ਦਾ ਡੌਗ ਜਨਰਲਸ ਬ੍ਰਦਰ ਵਲੈਡਮਿਰ ਰਿਵੈਂਜ ਨੇਮ the country from which Datta had imported the frame Germany very good fun fact how many siblings did Polly had sample papers ਅਸੀਂ 4 ਕੀਤੇ ਨੇ that would be sufficient how many siblings did Polly had 6 the name of Karam Singh's brother was ਤੇ ਉਹੀ question answer ਵਿੱਚ ਆ ਸਕਦਾ ਉਹੀ ਫਿਲਅਪ ਵਿੱਚ ਆ ਸਕਦਾ ਇਸ ਦਾ ਉੱਤਰ ਹੈ ਜਸਵੰਤ ਸਿੰਘ ਹਾਂਜੀ ਵੈਰੀ ਗੁੱਡ ਅਮਰਦੀਪ ਤੁਹਾਡਾ ਉੱਤਰ ਬਿਲਕੁਲ ਠੀਕ ਹੈ ਤੇ ਹੁਣ ਅਸੀਂ ਕਰਾਂਗੇ ਸਟੈਂਜ਼ਾ he is your field which you sow with love and reap with thanksgiving and he is your board and your fireside for you come to him with your hunger and you seek him for peace name the poem name the poet what is the most important thing that one can give to friend ਹਾਂਜੀ ਪੂਜਾ ਤੁਸੀਂ ਬਿਲਕੁਲ ਠੀਕ ਲਿਖਿਆ 3 brothers 3 sisters poem है on friendship poet है खलील जिब्रान तो स्पेलिंग है KAHLIL खलील जिब्रान what is the most important thing one can give to friend is the उत्तर है love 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 how is your friend your fireside by showing sympathy our friend acts as our fireside give the figure of speech used in the line he is your field which you sow with love ਤੇ ਇੱਥੇ ਫਿਗਰ ਆਫ ਸਪੀਚ ਕਿਹੜੀ ਹੈ he is your field ਲੈਟਰ ਦਾ ਫਾਰਮੈਟ ਕੱਲ ਦੀ ਲਾਈਵ ਵਿੱਚ ਦੱਸਿਆ ਹੋਇਆ ਇੰਪੋਰਟੈਂਟ ਲੈਟਰ ਤੇ ਕੱਲ ਦਾ
ਤੇ ਤੁਸੀਂ ਕੱਲ ਵਾਲੀ ਵੀਡੀਓ ਦੇਖ ਸਕਦੇ ਹੋ। ਹੀ ਇਜ਼ ਯੂਰ ਫੀਲਡ, ਪਰਸੋਨੀਫਿਕੇਸ਼ਨ ਗਲਤ ਹੈ ਬੱਚਾ, ਕਿਉਂਕਿ ਫਰੈਂਡ ਪਹਿਲਾਂ ਹੀ ਫੀਲਡ ਹੈ। ਜਦੋਂ ਦੋ ਚੀਜ਼ਾਂ ਦਾ ਕੰਪੈਰੀਜ਼ਨ ਹੁੰਦਾ ਤਾਂ ਫਿਗਰ ਆਫ ਸਪੀਚ ਹੁੰਦਾ ਜਾਂ ਤੇ ਸਿਮਲੇ ਜਾਂ ਮੈਟਾਫਰ। ਤੇ ਜਦੋਂ ਲਾਈਕ ਜਾਂ ਐਜ਼ ਦੀ ਵਰਤੋਂ ਹੋ ਜਾਂਦੀ ਤਾਂ ਸਿਮਲੀ ਹੁੰਦਾ, ਤੇ ਇੱਥੇ ਲਾਈਕ ਜਾਂ ਐਜ਼ ਦੀ ਵਰਤੋਂ ਨਹੀਂ ਹੋਈ ਤੇ ਇਹ ਮੈਟਾਫਰ ਹੈ। ਸਿਮਲੀ ਵਿੱਚ ਕਹਿੰਦੇ ਆ ਹੀ ਇਜ਼ ਲਾਈਕ ਯੂਰ ਫੀਲਡ, ਕਿ ਉਹ ਫੀਲਡ ਦੀ ਤਰ੍ਹਾਂ ਹੈ, ਤੇ ਇੱਥੇ ਕਿਹਾ ਗਿਆ ਹੀ ਇਜ਼ ਯੂਰ ਫੀਲਡ, ਕਿ ਉਹ ਫੀਲਡ ਹੀ ਹੈ ਤੇ ਇਹ ਮੈਟਾਫਰ ਹੈ। Now I can see him getting off the train like a word chopped from a long sentence. He hurries across the length of a grey platform, crosses the railway line, enters the lane. His chappals are sticky with mud, but he hurries onward. Name the poem, name the poet. पोएम केड़ी है, पोएट कौन है। एप्लीकेशन ਦਾ ਫਾਰਮੈਟ ਪਹਿਲਾਂ ਕੱਲ ਵਾਲੀ ਵੀਡੀਓ ਦੇਖੋ, ਕੱਲ ਦੇ ਲਾਈਵ ਸੈਸ਼ਨ ਵਿੱਚ ਲੈਟਰ ਕਿੱਤੇ ਹੋਏ ਨੇ ਇੰਪੋਰਟੈਂਟ, ਤੁਹਾਨੂੰ ਸੋਲਡ ਲੈਟਰ ਵੀ ਮਿਲ ਜਾਣਗੇ। ਰਾਈਟਰ ਦਾ ਨੇਮ ਯਾਦ ਕਰਨਾ ਇੰਪੋਰਟੈਂਟ ਹੈਗਾ। ਫਾਦਰ ਰਿਟਰਨਿੰਗ ਹੋਮ ਪਹਿਲੇ ਦਾ ਆਨਸਰ ਹੈ, ਦੂਜੇ ਦਾ ਆਨਸਰ ਹੈ ਦਲੀਪ ਚਿੱਤਰੇ। ਅਗਲਾ ਕੁਐਸਚਨ ਹੈ ਨੇਮ ਦ ਫਿਗਰ ਆਫ ਸਪੀਚ ਗਿਵਨ ਇਨ ਦ ਲਾਈਨਸ। ਨਾਓ ਆਈ ਕੈਨ ਸੀ ਹਿਮ ਗੈਟਿੰਗ ਆਫ ਦ ਟ੍ਰੇਨ ਲਾਈਕ ਅ ਵਰਡ ਚੌਪ ਫਰੋਮ ਅ ਲੌਂਗ ਸੈਂਟੈਂਸ। ਤੇ ਲਾਈਕ ਦੀ ਵਰਤੋਂ ਹੋ ਗਈ, ਤੇ ਲਾਈਕ ਜਦੋਂ ਵੀ ਲਾਈਕ ਜਾਂ ਐਸ ਜਦੋਂ ਵੀ ਯੂਜ਼ ਹੋਏਗਾ ਤੇ ਫਿਗਰ ਆਫ ਸਪੀਚ ਹੋਏਗਾ ਸਿਮਲੀ। ਇਸ ਤੋਂ ਬਾਅਦ ਹੈ ਡੂ ਦ, ਵੇਅਰ ਡਜ਼ ਦ ਪੋਇਟਸ ਫਾਦਰ ਗੋ ਆਫਟਰ ਕ੍ਰਾਸਿੰਗ ਦ ਰੇਲਵੇ ਲੇਨ। ਇੱਕ ਰੇਲਵੇ ਲੇਨ ਕ੍ਰਾਸ ਕਰਨ ਤੋਂ ਬਾਅਦ ਕਿੱਥੇ ਜਾਂਦਾ ਹੈ, ਰੇਲਵੇ ਲਾਈਨ ਕ੍ਰਾਸ ਕਰਨ ਤੋਂ ਬਾਅਦ ਹੀ ਐਂਟਰਸ ਦ ਲੇਨ ਇਨ ਵਿਚ ਹਿਸ ਹਾਊਸ ਇਜ਼ ਸਿਚੁਏਟਡ। ਇਸ ਤੋਂ ਬਾਅਦ ਡੂ ਦ ਸਟਿਕੀ ਚੈਪਲਸ ਆਫ ਪੋਇਟਸ ਫਾਦਰ ਸਟੈਂਡ ਇਨ ਦ ਵੇ ਆਫ ਹਰਿੰਗ ਫਾਰਵਰਡ, ਕਿ ਉਸਦੇ ਚੱਪਲਾਂ ਉਸ ਨੂੰ ਅੱਗੇ ਵਧਣ ਤੋਂ ਰੋਕਦੀਆਂ ਜਾਂ ਨਹੀਂ। ਯੈਸ ਜਾਂ ਨੋ ਤੇ ਸਾਨੂੰ ਜ਼ਰੂਰ ਦੱਸੋ। ਹਾਂਜੀ, ਔਨ ਦ ਲੇਨ ਆਫ ਹਿਸ ਹਾਊਸ, ਵੈਰੀ ਗੁੱਡ ਯਸ਼। ਜਾਨਵੀ ਬਿਲਕੁਲ ਸਿਮਲੀ ਹੀ ਹੈਗਾ, ਤੇ ਨੋ ਇਸ ਦਾ ਉੱਤਰ ਹੈ ਨੋ। ਇਸ ਤੋਂ ਬਾਅਦ ਸੈਂਟਰਲ ਆਈਡੀਆ ਇਕੋਇੰਗ ਗ੍ਰੀਨ ਜਾਂ ਦ ਰੋਡ ਨਾਟ ਟੇਕਨ, ਅਸੀਂ ਤੇ ਦ ਰੋਡ ਨਾਟ ਟੇਕਨ ਦਾ ਲਿਖਿਆ। ਦ ਰੋਡ ਨਾਟ ਟੇਕਨ ਇਜ਼ ਰਿਟਨ ਬਾय ਰੋਬਰਟ ਫਰੋਸਟ। The poem gives us a message that our life is defined by the choices or decisions we make in our life. The choices which we make in our life are made forever. It is very difficult to retrace our steps and make a second choice. It is ordinary people who follow beaten paths, brave people choose their own paths. ਤੇ ਅਸੀਂ explain ਕੀਤਾ ਹੋਇਆ detail ਵਿੱਚ, ਤੇ 3 questions ਕਰਨੇ ਨੇ। Why did the parent teacher meeting ended fruitlessly? Hassan's parents blamed each other for Hassan's irregularity in the class, so the parent-teacher meeting ended fruitlessly. What do you understand by the term lateral thinking? Lateral thinking is creating thinking. It is thinking differently or doing something different, doing something novel or novel and unconventional. What was the wordless cry of the narrator's soul? The wordless cry of her soul was a strong desire to have light in form of hope, and she got it in the person of a teacher, and Mansfield Suleiman. According to Dr. Bernard, what is the business of living? Dr. Bernard is of the opinion that the business of living is a celebration of being alive. By the word celebration, he means to enjoy life in whatever form or shape we find it. However, the two boys useful for the narrator in many ways. Two gentlemen of Verona. The narrator and his friend had come to Verona as tourists. The two boys helped them in getting American chocolates, getting opera seats booked for them, and informing them about good restaurants. स्क्रीन क्लियर नहीं हैगी बच्चा, 360 कर लो क्वालिटी। B2 भी एडिट्स कर रहे ने, राम राम जी, राम राम जी। तो इस तो बाद है आंसर इन 20-30 words. What is the educative value of blind, deaf or name day? On these days, students get an idea of discomfort of handicapped persons and they develop a feeling of sympathy towards such people. Why did Tehsildar come to the village? The Tehsildar came to the village to perform the opening ceremony of a primary school for girls. Why did Chandu decided to go on strike? Chandu was very badly treated by the upper caste people. In order to show his resentment and to teach a lesson to upper caste people, Chandu decided to go on strike. उसके बाद the theme of on saying please. The essay describes the value of good manners. Bad manners are not a legal crime. Even if a person is discourteous, law will protect him against physical violence. Words like please and thank you help us in making our passage through life smooth. Evil manners are infectious. They do more harm and cause more pain than physical pain. A good-mannered person finds that his work becomes easier by ready cooperation he gets from others. ਇਸ ਤੋਂ ਬਾਅਦ character sketch of two boys, two gentlemen of Verona ਵਿੱਚੋਂ। ਹਾਂਜੀ, AS types ਬਿਲਕੁਲ ਠੀਕ ਹੈ। ਲਾਈਟ ਗਿਵ ਮੀ ਲਾਈਟ ਵਿੱਚ ਤੁਸੀਂ ਲਿਖ ਸਕਦੇ ਹੋ wordless cry of the soul।
Nicola and Jacopo were two friends. Nicola was 13 and Jacopo was 12. Their widowed father died in war and they became homeless and orphans. Their sister Lucia was suffering from tuberculosis of spine. The boys had to work hard to pay the hospital expenses. They sold foods, polished shoes, hawked newspapers, and conducted tourists around the town. They did not care of their own comfort but also worked hard to earn money for the comfort of their sister. Though they were poor and homeless, they were truly two gentlemen of Verona. This is the character sketch of Miss Beam, very important. Miss Beam was a middle-aged, authoritative, kind and understanding lady. She runs a school with a purpose to instill empathy in her students. The students were not burdened with heavy academic studies. They were taught simple language and mathematical skills. Every child in her school had one blind day, one deaf day, one maimed day, and one lame day. On these days, students get the idea of discomfort of handicapped persons and they develop a feeling of sympathy towards such people. So we can say that Miss Beam not only makes her students good citizens but also good human beings. Justify the title of the story, The Bull Beneath the Earth. The title of the story is justified, is appropriate. It is said that the entire earth rests upon the horns of a bull beneath the earth. The bull had the capacity to bear the burden of entire earth. In the story, Karam Singh's father is compared to a bull. He is burdened by his personal loss due to untimely death of his son Karam Singh. He did not want to disclose the same to Man Singh. He thought that it would spoil his holiday, so he is compared to a bull who is supposed to carry the burden of entire earth. ਤੇ ਹੁਣ ਅਸੀਂ ਕਰਦੇ ਲਾਸਟ ਪੇਪਰ ਸਾਡਾ ਪੇਪਰ ਨੰਬਰ 4 is a ਪਹਿਲਾਂ ਅਸੀਂ ਇੱਕ ਕੁਐਸਚਨ ਕਰਦੇ ਹਾਂ ਮੈਚ ਦਾ ਕਾਲਮ ਵਰਡਸ ਇਨ ਕਾਲਮ A ਵਿਦ देयर ਸਿਨੋਨਿਮਸ ਇਨ ਕਾਲਮ B ਸਪੈਕਟੈਕੂਲਰ ਤੇ ਜਾਇੰਟ ਹੈਗਾ ਕਾਲਮ A ਵਿੱਚ ਤੇ ਉਸ ਦੇ ਕੀ ਸਿਨੋਨਿਮ ਹੋਣਗੇ ਸਾਨੂੰ ਦੱਸੋ ਕਾਲਮ B ਵਿੱਚੋਂ ਸਪੈਕਟੈਕੂਲਰ ਦਾ ਕੀ ਹੋਏਗਾ ਤੇ ਜਾਇੰਟ ਦਾ ਕੀ ਹੋਏਗਾ ਸਿਨੋਨਿਮ ਹੁੰਦਾ ਸਿਨੋਨਿਮ ਹੁੰਦਾ ਸੇਮ ਮੀਨਿੰਗ ਕਈ ਵਿਦਿਆਰਥੀ ਆਪਸ ਵਿੱਚ ਲੜੀ ਜਾ ਰਹੇ ਨੇ ਆਪਸ ਵਿੱਚ ਤੁਸੀਂ ਨਾ ਲੜੋ ਤੇ ਸਪੈਕਟੈਕੂਲਰ ਦਾ ਅਰਥ ਹੁੰਦਾ ਅਮੇਜ਼ਿੰਗ ਜਾਇੰਟ ਦਾ ਅਰਥ ਹੁੰਦਾ ਹਿਊਜ ਹਾਂਜੀ ਸਰਦਾਰ ਗੁਰਸ਼ਰਨ ਸਿੰਘ ਜੀ ਤੁਸੀਂ ਬਹੁਤ ਹੀ ਚੰਗੀ ਤਰ੍ਹਾਂ ਉੱਤਰ ਦੇ ਰਹੇ ਹੋ ਧੰਨਵਾਦ ਤੇ ਹੁਣ ਅਸੀਂ ਕਰਾਂਗੇ ਟ੍ਰਾਂਸਲੇਸ਼ਨ ਰਾਜੀਵ clicked a beautiful photograph did the chef serve the food he will complete the work by Tuesday ਤੇ ਤਿੰਨ ਵਿੱਚੋਂ ਦੋ ਕਰਨੇ ਤੇ ਜੇ ਤੁਹਾਨੂੰ ਸ਼ਿਓਰ ਹੋਏਗਾ ਨਾ ਉਹੀ ਦੋ ਕਰਨਾ ਤੇ ਜਿਹੜੇ ਤੁਹਾਨੂੰ ਸ਼ਿਓਰਿਟੀ ਹੋਏ ਜਿਵੇਂ ਸ਼ੈਫ ਨੂੰ ਕੀ ਕਿਹਾ ਜਾਂਦਾ ਤੇ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਨਹੀਂ ਪਤਾ ਫਿਰ ਉਹ ਛੱਡ ਕੇ ਦੂਜਾ ਕਰ ਸਕਦੇ ਹੋ ਸਿਰ ਚੁਆਇਸ ਹੈਗੀ ਹੈ ਤੇ ਰਾਜੀਵ ਕਲਿੱਕ ਦਾ ਬਿਊਟੀਫੁਲ ਹਾਂਜੀ ਹਾਂਜੀ ਵਿਸ਼ਾਲ ਰਾਜੀਵ ਨੇ ਸੋਹਣੀ ਤਸਵੀਰ ਖਿੱਚੀ ਆ ਰਾਜੀਵ ਨੇ ਬਹੁਤ ਸੁੰਦਰ ਤਸਵੀਰ ਖਿੱਚੀ ਆ ਸੋਹਣੀ ਤਸਵੀਰ ਖਿੱਚੀ ਇਹ ਤੁਸੀਂ ਲਿਖ ਸਕਦੇ ਹੋ ਡਿਡ ਦਾ ਸ਼ੈਫ ਸਰਵ ਦਾ ਫੂਡ ਕੀ ਖਾਨ ਸਾਮੇ ਨੇ ਖਾਣਾ ਪਰੋਸਿਆ ਸ਼ੈਫ ਨੂੰ ਕਿਹਾ ਜਾਂਦਾ ਖਾਨ ਸਾਮਾ ਤੇ ਇੱਥੇ ਆਊਗਾ ਕੀ ਖਾਨ ਸਾਮੇ ਨੇ ਖਾਣਾ ਪਰੋਸਿਆ ਹੀ ਵਿਲ ਕੰਪਲੀਟ ਦਾ ਵਰਕ ਬਾਈ ਟਿਊਜ਼ਡੇ ਉਹ ਮੰਗਲਵਾਰ ਤੱਕ ਕੰਮ ਖਤਮ ਕਰ ਲਵੇਗਾ ਇਸ ਤੋਂ ਬਾਅਦ ਚੌਕੀਦਾਰ ਨੇ ਦਰਵਾਜ਼ੇ ਦੀ ਕੁੰਡੀ ਨਹੀਂ ਲਗਾਈ ਇਸ ਨੂੰ ਇੰਗਲਿਸ਼ ਬਣਾਉਣਾ ਹੈ ਕਿ ਉਸ ਨੂੰ ਕਦੇ ਬੋਲਣ ਦਾ ਤਰੀਕਾ ਆਵੇਗਾ ਅਸੀਂ ਆਪਣੀ ਗਲਤੀ ਦਾ ਅਹਿਸਾਸ ਨਹੀਂ ਕੀਤਾ ਹੈ ਤੇ ਇਸ ਦੀ ਬਣਾਓ ਇੰਗਲਿਸ਼ ਹਾਂਜੀ AS all type mix videos ਬਸ ਤੁਸੀਂ ਕੀ ਵਿੱਚ ਨਾ ਵੱਡੀ ਬਿਹਾਰੀ ਪਾਣੀ ਹੈ ਸਿਹਾਰੀ ਦੇ ਬਦਲੇ ਤੇ ਇਸ ਤੋਂ ਇਲਾਵਾ ਪ੍ਰਸ਼ਨ ਚਿੰਨ੍ਹ ਲਗਾਉਣਾ ਐਂਡ ਵਿੱਚ ਚੌਕੀਦਾਰ ਨੇ ਦਰਵਾਜ਼ੇ ਦੀ ਕੁੰਡੀ ਨਹੀਂ ਲਗਾਈ ਕਿ ਇਸ ਨੂੰ ਕਦੇ ਬੋਲਣ ਦਾ ਤਰੀਕਾ ਆਵੇਗਾ ਅਸੀਂ ਆਪਣੀ ਗਲਤੀ ਦਾ ਅਹਿਸਾਸ ਨਹੀਂ ਕੀਤਾ ਹਾਂਜੀ ਮਹਿਕ ਗੋਸਵਾਮੀ ਵੈਰੀ ਗੁੱਡ the watchman did not bolt the door will he ever learn how to speak ਦੂਜਾ ਹੋ ਗਿਆ ਤੇ we have not realized our mistake ਤੀਜੇ ਦਾ ਇਸ ਤੋਂ ਬਾਅਦ determiner please give me dash cake that is on the counter I haven't got dash pictures in my bedroom he was dash to none ਤੇ ਇਸ ਨੂੰ ਸਾਨੂੰ ਦੱਸੋ ਵੀ ਇੱਥੇ ਕੀ ਕੀ ਆਊਗਾ determiner ਅਸੀਂ ਕਰ ਰਹੇ ਹਾਂ ਪਹਿਲੇ ਤਿੰਨ we didn't realize our mistake ਬਿਲਕੁਲ ਹਾਂਜੀ please give me some ਹਾਂਜੀ very good AS all time mix video please give me some please ਨਹੀਂ some ਨਹੀਂ ਆਊਗਾ ਪਹਿਲੇ ਦਾ please give me the cake that is on the counter ਤੇ ਪਹਿਲੇ ਵਿੱਚ ਆਊਗਾ the please give me the cake ਕਿਉਂਕਿ ਉਹ ਜਿਹੜਾ ਕਾਊਂਟਰ ਤੇ ਪਿਆ ਤੇ ਉਹ ਪਾਰਟਿਕੂਲਰ ਕੇਕ ਹੈ ਤੇ ਇੱਥੇ ਆਊਗਾ the please give me the cake that is on the counter
I haven't got any pictures in my bedroom. He was second to none. He was second to none. अगला है Darren. Use computer saves a lot of time. तो use ਦਾ ਕੀ ਹੋ ਜਾਏਗਾ? ਇਸ ਤੋਂ ਬਾਅਦ ਇਨਫਿਨਿਟਿਵ I plan open a new factory. ਤੇ ਇਹਨਾਂ ਦੋਨਾਂ ਦੇ ਉੱਤਰ ਦੱਸੋ ਤੇ use ਦਾ ਕੀ ਹੋ ਜਾਊਗਾ? ਰਾਜੇਸ਼ 360 ਕੁਆਲਿਟੀ ਕਰ ਲਓ ਬੱਚਾ ਹੋ ਜਾਏਗਾ ਤੁਹਾਡਾ use ਦਾ ਹੋ ਜਾਏਗਾ using computer saves a lot of time. I plan to open a new factory. ਇਸ ਤੋਂ ਬਾਅਦ ਹੈ rewrite by using to. ਪਹਿਲਾਂ removing to ਸੀਗਾ ਇੱਥੇ using to ਹੈ. He is so weak that he can't sit. Sorry, she is so weak that she can't sit. ਤੇ ਇਸ ਦਾ to ਨੂੰ use ਕਰਕੇ ਬਣਾਉਣਾ sentence. She is too weak to sit. ਹਾਂਜੀ back bencher ਵੀਨਾ ਰਾਣੀ very good. She is too weak to sit. ਤੇ ਇਸ ਤੋਂ ਬਾਅਦ ਹੈ change the degree of comparison. Mumbai is the largest city in India. ਤੇ comparative degree ਵਿੱਚ ਬਣਾ ਸਕਦੇ ਹੋ. Mumbai is the largest city in India. No other city in India is as large as Mumbai. ਇਸ ਤੋਂ ਬਾਅਦ ਹੈ rewrite using no sooner than. As soon as he lay on the bed, the postman rang the doorbell. ਹਾਂਜੀ ਮਨ ਕਰਨ ਕਿ ਇਹ ਤੁਹਾਡਾ ਉੱਤਰ ਬਿਲਕੁਲ ਠੀਕ ਹੈ. ਹਾਂਜੀ ਟੀਵੀ ਅੰਕੁਸ਼ ਵੈਰੀ ਗੁੱਡ. ਅਮਰਦੀਪ ਕੌਰ ਸਰਦਾਰ ਗੁਰਸ਼ਰਨ ਸਿੰਘ ਵੈਰੀ ਗੁੱਡ. ਹਾਂਜੀ ਗੁਰਸ਼ਰਨ ਕੌਰ ਤੁਹਾਡਾ ਵੀ ਬਿਲਕੁਲ ਠੀਕ ਹੈ. ਤੇ ਅਸੀਂ ਸੀਗੇ no sooner ਵਾਲੇ ਤੇ no sooner did he lie on the bed than the postman rang the doorbell. ਇਸ ਤੋਂ ਬਾਅਦ change the voice. Help me please. He has to win it. Who is making a noise? No sooner did he lie on the bed than the postman rang the doorbell. ਇਹ ਹੋਏਗਾ. Help me please ਦਾ ਕੀ ਹੋ ਜਾਏਗਾ? ਇਸ ਦਾ ਹੋ ਜਾਏਗਾ you are requested to help me. Very good ਰੀਆ ਕਾਲਰਾ ਤੁਹਾਡਾ ਉੱਤਰ ਬਿਲਕੁਲ ਠੀਕ ਹੈ. ਤੇ ਸੈਕਿੰਡ ਹੈ he has to win it. He has to win it ਦਾ ਹੋ ਜਾਏਗਾ it has to be won by him. Who is making a noise? By whom is the noise being made? ਤੇ ਇੱਥੇ ਕੁਐਸਚਨ ਮਾਰਕ ਵੀ ਆਊਗਾ. ਹਾਂਜੀ by whom ਦਾ ਯਸ਼ ਕੁਐਸਚਨ ਮਾਰਕ ਜ਼ਰੂਰ ਲਗਾਣਾ ਐਂਡ ਵਿੱਚ. ਇਸ ਤੋਂ ਬਾਅਦ change into indirect speech. He says to me I am studying here. He said to me may you get success in life. ਤੇ ਦੋ ਵਿੱਚੋਂ ਕੋਈ ਵੀ ਇੱਕ ਕਰਨਾ ਹੈ. ਹਾਂਜੀ ਨੰਦਿਨੀ ਤੁਹਾਡਾ ਉੱਤਰ ਵੀ ਬਿਲਕੁਲ ਠੀਕ ਹੈ. ਕੱਲ ਵਾਲੀ ਲੈਟਰ ਵਿੱਚੋਂ ਆਕ੍ਰਿਤਿਕ ਆ ਸਕਦੀ ਹੈ ਕਾਫੀ ਜ਼ਿਆਦਾ ਚਾਂਸ ਨੇ. ਵੈਸੇ ਵਿੱਚ ਵਰਡਸ ਤੁਸੀਂ ਕਿੰਨੇ ਵਰਡਸ ਲਿਖੇ ਮੈਂਸ਼ਨ ਕਰਨਾ ਮੈਂਡੇਟਰੀ ਨਹੀਂ ਹੈ ਪਰ ਜੇ ਲਿਖੋਗੇ ਤਾਂ ਵਧੀਆ. ਹਾਂਜੀ ਤੇ he says to me I am studying here. He tells me that he is studying here. He said to me may you get success in life. He wished that I might get success in life. ਇਸ ਤੋਂ ਬਾਅਦ ਹੈ section C. Name the lady who fitted larger shirt on Philip. ਤੇ ਉਹ ਲੇਡੀ ਦਾ ਕੀ ਨਾਂ ਸੀਗਾ ਜਿਸਨੇ ਫਿਲਿਪ ਦੇ ਸ਼ਰਟ ਫਿਟ ਕੀਤੀ? ਤੇ ਉਹ ਲੇਡੀ ਦਾ ਕੀ ਨਾਮ? ਮਿਸਿਸ ਐਸਪੂਟਾ. ਹਾਂਜੀ ਮਿਊਜ਼ਿਕ ਟੀਚਰ ਬੀਨਾ ਰਾਣੀ ਵੈਰੀ ਗੁੱਡ ਤੁਹਾਡੀ ਨੌਲੇਜ ਕਾਫੀ ਜ਼ਿਆਦਾ. ਹੂ ਪ੍ਰੋਪੋਗੇਟਡ ਦਾ ਆਰਟ ਆਫ ਲੈਟਰਲ ਥਿੰਕਿੰਗ. ਤੇ ਲੈਟਰਲ ਥਿੰਕਿੰਗ ਦਾ ਆਈਡੀਆ ਦੁਨੀਆ ਦੇ ਸਾਹਮਣੇ ਕੌਣ ਲੈ ਕੇ ਆਇਆ? ਸੈਕੰਡ ਕੁਐਸਚਨ ਤੇ ਇਸ ਦਾ ਉੱਤਰ ਐਡਵਰਡ ਡੀ ਬੋਨ. ਭੂਸ਼ਣ ਭਗਤ ਵੈਰੀ ਗੁੱਡ ਤੁਹਾਡਾ ਉੱਤਰ ਬਿਲਕੁਲ ਠੀਕ ਹੈ. ਥਰਡ ਕੁਐਸਚਨ ਹੂ ਟ੍ਰੈਂਪਲਡ ਅਪਨ ਦਾ ਰਾਈਟਰਸ ਟੂ. ਤੇ ਲੇਖਕ ਦੇ ਪੈਰ ਦੇ ਉੱਪਰ ਕਿਸ ਦਾ ਪੈਰ ਆ ਗਿਆ ਸੀਗਾ? बस कंडक्टर पैसेंजर नरेटर ओल्ड मैन. थर्ड क्वेश्चन बैक बेंचर महक गोस्वामी अनीश महाजन बिल्कुल ठीक है. इसका उत्तर है द बस कंडक्टर. अगला हु वाज एन मैंसफील्ड सुलेमान. क्वेश्चन नंबर 4 एन मैंसफील्ड सुलेमान कौन सी? ਹੈਲਨ ਕੈਲਰਸ ਟੀਚਰ ਜਾਂ ਹੈਲਨਸ ਟੀਚਰ ਵੀ ਤੁਸੀਂ ਲਿਖ ਸਕਦੇ ਹੋ. ਅਗਲਾ ਕੁਐਸਚਨ
The Devil's Island and Kalapani jail are the other names of cellular jail. True या false? कि cellular jail ਨੂੰ Devil's Island ਤੇ Kalapani jail ਕਿਹਾ ਜਾਂਦਾ ਹੈ. True ਹੈ ਜਾਂ false ਹੈ? That is true. The name of police superintendent was Ochomello, Rukin, Prohar ਜਾਂ Ziglo. Police superintendent ਦਾ ਕੀ ਨਾਂ ਸੀਗਾ? ਤੇ ਪੁਲਿਸ ਸੁਪਰੀਡੈਂਡੈਂਟ ਦਾ ਨਾਂ ਸੀਗਾ ਓਚੋਮੈਲੋ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਤੇ ਪੁਲਿਸਮੈਨ ਦਾ ਨਾਂ ਗੈਲਡਰਿਨ ਸੀਗਾ। ਪੁਲਿਸ ਸੁਪਰੀਡੈਂਡੈਂਟ ਇੱਥੇ ਪੁੱਛਿਆ ਗਿਆ ਓਚੋਮੈਲੋ। ਡੈਸ਼ ਇਜ਼ ਦ ਰਾਈਟਰ ਆਫ ਦ ਚੈਪਟਰ ਪੋਲੀ। ਪੋਲੀ ਦਾ ਲੇਖਕ ਕੌਣ ਹੈ? ਪੋਲੀ ਚੈਪਟਰ ਦਾ ਲੇਖਕ। ਤੇ ਇਸ ਦਾ ਉੱਤਰ ਹੈ ਕੇ ਏ ਅब्बास। ਦ ਪੋਸਟਮੈਨ ਬ੍ਰੌਟ ਕਰਮ ਸਿੰਘਸ ਪੈਨਸ਼ਨ ਪੇਪਰਸ। ਤੇ ਜਿਹੜਾ ਪੋਸਟਮੈਨ ਉਹ ਕਰਮ ਸਿੰਘ ਦੀ ਪੈਨਸ਼ਨ ਦੀ ਚਿੱਠੀ ਲੈ ਕੇ ਆਇਆ ਸੀਗਾ, ਉਸਦੇ ਕਾਗਜ਼ ਲੈ ਕੇ ਆਇਆ ਸੀਗਾ। ਟਰੂ ਜਾਂ ਫਾਲਸ? ਤੇ ਇਸ ਦਾ ਉੱਤਰ ਹੈ ਟਰੂ। ਅਗਲਾ ਸਟੈਂਜ਼ਾ। I am the heat of your heart on the cold winter nights, the friendly shade screening you from the summer sun, and my foods are refreshing draughts, quenching your thirst as you journey on. Name the poem, name the poet. ਤੇ poem ਕਿਹੜੀ ਹੈ? poet ਕੌਣ ਹੈ? ਤੇ poem ਹੈ The Prayer of the Woods। ਹਾਂਜੀ ਸੀਮਾ ਰਾਣੀ ਬਿਲਕੁਲ ਠੀਕ ਹੈ ਤੁਹਾਡਾ ਉੱਤਰ। ਤੇ poet ਹੈ anonymous। Name the figure of speech used in the line the friendly shade screening you from the summer sun। friendly shade। ਦੋ ਫਿਗਰ ਆਫ ਸਪੀਚ ਯੂਜ਼ ਹੋਏ ਨੇ, ਕੋਈ ਵੀ ਇੱਕ ਲਿਖ ਸਕਦੇ ਹੋ, ਪਰ ਜ਼ਿਆਦਾ ਬੈਟਰ ਵਾਲਾ ਕਿਹੜਾ? ਫਰੈਂਡਲੀ ਸ਼ੇਡ ਵਾਲਾ। ਤੇ ਵੈਸੇ ਬੰਦਾ ਫਰੈਂਡਲੀ ਹੁੰਦਾ, ਪਰ ਇੱਥੇ ਸ਼ੇਡ ਨੂੰ ਫਰੈਂਡਲੀ ਕਿਹਾ ਹੋਇਆ। ਨॉन ਲਿਵਿੰਗ ਥਿੰਗ ਨੂੰ ਹਿਊਮਨ ਦੀ ਕੁਆਲਿਟੀ ਦਿੱਤੀ ਗਈ ਹੈ, ਤੇ ਇੱਥੇ ਹੈ ਪਰਸੋਨੀਫਿਕੇਸ਼ਨ ਹੈ। ਤੇ ਸਕਰੀਨਿੰਗ ਯੂ ਸਮਰ ਸਨ, ਸਕਰੀਨਿੰਗ ਫਰੋਮ ਦਾ ਸਮਰ ਸਨ, ਸਕਰੀਨਿੰਗ ਸਮਰ ਸਨ, ਐਲਿਟਰੇਸ਼ਨ ਹੈ। ਦੋਵੇਂ ਕਰੈਕਟ ਮੰਨੇ ਜਾਣਗੇ, ਪਰ ਜਿਹੜਾ ਬੈਟਰ ਹੈਗਾ that is personification। ਐਲਿਟਰੇਸ਼ਨ ਵੀ ਠੀਕ ਮੰਨਿਆ ਜਾਏਗਾ ਕਿਉਂਕਿ ਸਕਰੀਨਿੰਗ ਸਮਰ ਸਨ ਐਸ 3 ਵਾਰੀ ਆ ਗਿਆ, ਪਰ ਜ਼ਿਆਦਾ ਸ਼ੇਡ ਸਕਰੀਨਿੰਗ ਸਮਰ ਸਨ ਤੇ ਐਲਿਟਰੇਸ਼ਨ ਕੈਨ ਆਲਸੋ ਬੀ ਕੰਸੀਡਰਡ ਕਰੈਕਟ, ਬਟ ਪਰਸੋਨੀਫਿਕੇਸ਼ਨ ਇਜ਼ ਮੋਰ ਐਪਰੋਪ੍ਰੀਏਟ। ਵੈਸੇ ਦੋਵੇਂ ਉੱਤਰ ਠੀਕ ਨੇ। How does woods give us heat as well as coldness? Woods burned in fireplace on cold winter nights give us warmth, and the friendly shade of trees give us coolness in summer। Who is the narrator in the line? Narrator कौन है? हाँ जी, very good, सरदार गुरशरण सिंह। हाँ जी, नरेटर कौन है सानू जरूर दसो। ਤੇ ਇਸ ਦਾ ਉੱਤਰ ਹੈ wood। ਅਗਲਾ। I shall be telling this with a sigh, somewhere ages and ages hence two roads diverged in a wood, and I took the one less traveled by, and that had made all the difference। Name the poem and the poet। Name the poem पहला question। Name the poet। Which path did the poet choose to travel? Is the poet doubtful about his decision to justify the title? The poem is The Road Not Taken, poet Robert Frost. Is the poet doubtful? No. Justify the title। Which path did the poet choose to travel? Less traveled path। तीजे वाले का उत्तर है less traveled path। Justify the title। The Road Not Taken is correct title because poets give a reason why he chose a less traveled road and rejected the other। ਇਸ ਤੋਂ ਬਾਅਦ ਸੈਂਟਰਲ ਆਈਡੀਆ once upon a time ਜਾਂ father returning home, ਤੇ ਅਸੀਂ once upon the time ਦਾ ਲਿਖਿਆ। once upon a time is written by Gabriel O'Hara। In this poem the poet criticizes the modern life। modern man is a hypocrite, he does not show what he feels, he can laugh without being happy, his behavior is always artificial, he says goodbye when he means good riddance। good riddance। good riddance ਦਾ ਮਤਲਬ ਹੈ ਕਿ ਪਿੱਛਾ ਛੁੱਟਿਆ। The poet does not like this artificial behavior, he wishes for old sympathy, old simplicity। ਇਸ ਤੋਂ ਬਾਅਦ ਹੈ how did Philip come to be known as the March King? He composed more than 100 marches and the famous Washington Post March and was known as the March King। What was Edward D. Bono's notion about lateral thinking, thinking out of the box ਵਿੱਚੋਂ? According to Edward D. Bono, intelligence is a potential that all of us have, and thinking is a skill to use that potential well, it channels our intelligence properly। What is the message conveyed by the two boys in the story, Two Gentlemen of Verona?
The story conveys a message that we should not lose heart even in adverse and unfortunate circumstances. The story also conveys us a value of love, devotion, and selflessness in our family relationships. What introduced Dr. Bernard to suffering of children? He was introduced to suffering of children when he come to know that his brother had died of an abnormal heart disease many years ago. What were the physical conditions of the cellular jail? The jail was infested with mosquitoes and blood-sucking leeches. Prisoners were given bad and inadequate food. It made them suffer from diseases. Answer any two. Why did the crowd laugh at Rukin? At the end of the story, the crowd laughed at Rukin because he failed to get any damages for his bleeding finger. Ochomello supported Rukin initially, but he changed his stance when he found that the dog belonged to General's brother, Vladimir Revenge. Why were the days that followed filled with suspense and anxiety? The gold frame picture, the old man's photograph was spoiled and Datta had replaced it with another man's picture. There was every possibility of the replacement being detected, so the days followed were filled with suspense and anxiety. How did the village elders behave when Chandu dressed up like a doctor? The landlord called Chandu the son of a pig. He cursed him by saying that he was bringing a leather bag of cow hide in his house and coat of some animal's marrow. The Sahukar abused Chandu for wearing defiled clothes of a hospital people. इसके बाद है what are importance of polite words like please and thank you in our life? Support your answer with examples. The words please and thank you have a great importance in our daily life. These words help in making our passage through life smooth. Evil manners are infectious, they do more harm than good. In the chapter, a passenger is hurled out of the lift because he had misbehaved with the liftman. Even if the passenger was discourteous, the liftman was wrong because discourtesy is not a legal offense. The liftman could have avoided the trouble by being polite. In the chapter, we also see a kind and compassionate conductor who have an inexhaustible fund of patience and gift of making passengers comfortable. How was the driver and the mechanic put up? How did the driver and the mechanic put up an entertaining show with the unattended trolley? One morning, a nurse had left a breakfast trolley unattended. Two young boys who were indoor patients started pushing it. They took up the roles of mechanic and driver. The mechanic provided the motor power by galloping behind the trolley. The driver steered it. They put on quite a good show. The writer learned an important lesson from them that the business of living is a celebration of being alive. We should move forward in life rather than complain and cry. इसके बाद है character sketch of Ocho Mello. तो ये character sketch of Ocho Mello बहुत ज़्यादा important है. Ocho Mello is a police superintendent in a Russian town. When Rukin, a goldsmith, tells him that the dog has bitten him, he supports Rukin and announces that he would teach the lesson to the dog owner. When he is told that the dog belongs to General Ziglo, he takes a U-turn and begins to scold Rukin. He reverts back to his initial stance when the policeman hints that the dog did not belong to General. Later, when it is confirmed that the dog belongs to General's brother Vladimir Revenge, he sends the dog back to his master and speaks to Rukin in a threatening tone. He takes off or put on his clothes with every new statement. Put on his coat with every new statement. He changes his stance as it suits him. He is like a chameleon. ਇਸ ਤੋਂ ਬਾਅਦ what impression do you gather about Datta the frame maker? ਤੇ ਅਸੀਂ Datta ਦਾ character sketch ਲਿਖਣਾ ਹੈ. Datta was a frame maker by profession. He was owner of the modern frameworks. The shop was like a large wooden box between a medical store and a radio repair shop. He had a curved figure. He wore silver-rimmed glasses. He was a silent and hardworking man. He gave brief answers to questions his customers asked. He strongly discouraged casual friends who wanted to have gossip with him. He knew how to handle his customers. Thus, Datta was a diligent and hard-working man. ਹਾਂਜੀ ਤੇ ਇਹ ਹੋ ਗਿਆ ਸਾਡੇ ਇਸ ਦੇ ਨਾਲ ਹੋ ਗਏ ਸਾਡੇ 4 ਸੈਂਪਲ ਪੇਪਰਸ ਤੇ ਇਸ ਤੋਂ ਤੇ ਡੈਟ ਵਿਦ ਦਿਸ ਵੀ ਕਮ ਟੂ ਦ ਐਂਡ ਆਫ ਦ ਬੈਚ ਤਿਆਰੀ ਜਿੱਤ ਦੀ ਤੇ ਅਸੀਂ ਤਿਆਰੀ ਜਿੱਤੀ ਕੀਤੀ ਇਹ ਵਾਲੇ ਬੈਚਸ ਲਾਏ ਸੀਗੇ ਪੰਜਾਬੀ ਜਨਰਲ ਇੰਗਲਿਸ਼ ਤੇ ਹੁਣ ਇਹ ਸਾਡੇ ਬੈਚਸ ਬਿਲਕੁਲ ਖਤਮ ਨੇ ਤੇ ਆਲਮੋਸਟ 10 ਦਿਨ ਤੁਸੀਂ ਮੰਨ ਸਕਦੇ ਹੋ ਬੈਚ ਚੱਲਿਆ ਇੰਗਲਿਸ਼ ਅਤੇ ਪੰਜਾਬੀ ਦਾ ਤੇ ਤੁਹਾਨੂੰ ਇਹ ਬੈਚ ਕਿਹੋ ਜਿਹਾ ਲੱਗਿਆ ਸਾਨੂੰ ਜ਼ਰੂਰ ਦੱਸੋ ਤੇ ਤੁਸੀਂ ਕਿੰਨੀਆਂ ਕਲਾਸਾਂ ਇਸ ਵਿੱਚ ਅਟੈਂਡ ਕੀਤੀਆਂ ਇੰਗਲਿਸ਼ ਵਿੱਚ ਵੈਸੇ ਤੁਸੀਂ ਲਾਈਨ ਹਰ ਆਨਸਰ ਤੋਂ ਬਾਅਦ 2 ਲਾਈਨਾਂ ਛੱਡੋ ਵੈਸੇ ਲਾਈਨ ਨਹੀਂ ਛੱਡਣੀ ਵੈਸੇ ਲਾਈਨ ਛੱਡ ਕੇ ਨਹੀਂ ਹਰ ਲਾਈਨ ਵਿੱਚ ਲਿਖਣਾ ਪਰ ਹਰ ਉੱਤਰ ਤੋਂ ਬਾਅਦ ਜ਼ਰੂਰ ਲਾਈਨ ਛੱਡੋ
ਤੇ ਅਸੀਂ VOTING ਵੀ ਭਰਿਆ ਕਿ ਹਾਂਜੀ ਕਿ ਤੁਸੀਂ ਕਿੰਨੀਆਂ ਲਾਈਵ ਕਲਾਸਾਂ ਅਟੈਂਡ ਕੀਤੀਆਂ, ਕਿ ਲਾਈਵ ਵਿੱਚ ਤੁਸੀਂ ਕਿੰਨੇ ਦਿਨ ਅਟੈਂਡ ਕੀਤੇ, ਇੰਗਲਿਸ਼ ਤੇ ਪੰਜਾਬੀ ਮਿਲਾ ਕੇ 10 ਦਿਨ ਲੱਗੇ ਸੀਗੇ ਲਾਈਵ। ਤੇ 3 ਆਪਸ਼ਨਸ ਆਣਗੇ ਤੁਹਾਡੇ ਸਾਹਮਣੇ, ਤੇ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ 10 ਵਿੱਚੋਂ ਕਿੰਨੀਆਂ ਲਾਈਵ ਕਲਾਸਾਂ ਅਟੈਂਡ ਕੀਤੀਆਂ ਤੇ ਤੁਹਾਨੂੰ ਇਹ ਕਲਾਸ ਕਿਹੋ ਜਿਹੀ ਲੱਗੀ। ਤੇ ਵੈਸੇ ਪੇਪਰ ਲਈ ਤੁਹਾਨੂੰ ਆਲ ਦਾ ਬੈਸਟ, ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਆਪ ਸਾਰੇ ਹੀ ਵਿਦਿਆਰਥੀਆਂ ਦਾ ਪੇਪਰ, ਜਿਹੜਾ ਵੀ ਪੇਪਰ ਹੋਏਗਾ ਇੰਗਲਿਸ਼, ਜਿਹੜਾ ਕਿ ਇੰਗਲਿਸ਼ ਦਾ ਪੇਪਰ ਹੈ ਕੱਲ, ਬਹੁਤ ਹੀ ਵਧੀਆ ਹੋਏ। ਤੇ ਨਾ ਸਿਰਫ ਇੰਗਲਿਸ਼ ਦਾ ਪੇਪਰ, ਕਿ ਤੁਹਾਡੇ ਬਾਕੀ ਪੇਪਰ ਵੀ ਬਹੁਤ ਵਧੀਆ ਹੋਣ। ਤੇ ਇਸ ਤੋਂ ਬਾਅਦ ਜਿਹੜੇ ਵੀ ਤੁਸੀਂ ਮੀਨਸ ਕਿ ਜਿੱਥੇ ਵੀ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ, ਜਿਹੜੇ ਕਾਲਜ ਵਿੱਚ ਤੁਹਾਨੂੰ ਵਧੀਆ, ਤੁਹਾਨੂੰ ਉਸੇ ਕਾਲਜ ਵਿੱਚ ਐਡਮਿਸ਼ਨ ਮਿਲੇ, ਜਿਹੜਾ ਵੀ ਤੁਸੀਂ ਕੋਰਸ ਕਰਨਾ ਚਾਹੁੰਦੇ ਹੋ ਤੇ ਉਹ ਕੋਰਸ ਤੁਸੀਂ ਚੰਗੀ ਤਰ੍ਹਾਂ ਕਰ ਪਾਓ। ਤੇ ਵਿਸ਼ਿੰਗ ਯੂ ਆਲ ਦਾ ਬੈਸਟ ਫॉर योर ਫਿਊਚਰ, ਤੇ ਆਲ ਦਾ ਬੈਸਟ ਫॉर योर ਐਗਜ਼ਾਮੀਨੇਸ਼ਨ। ਤੇ ਟੈਨਸ਼ਨ ਤੇ ਨਰਵਸ ਬਿਲਕੁਲ ਨਹੀਂ ਹੋਣਾ, ਤੇ ਆਰਾਮ ਨਾਲ ਪੇਪਰ ਕਰੋ। ਇੰਗਲਿਸ਼ ਦਾ ਪੇਪਰ ਬਹੁਤ ਹੀ ਜ਼ਿਆਦਾ ਸੌਖਾ ਹੁੰਦਾ ਹੈ, ਪਰ ਇੰਪੋਰਟੈਂਟ ਮੈਸੇਜ ਫॉर ਸਮ ਸਟੂਡੈਂਟਸ, ਪੰਜਾਬੀ ਵਿੱਚ ਅਸੀਂ ਦੇਖਿਆ ਕਿ ਕੁਝ ਵਿਦਿਆਰਥੀਆਂ ਦਾ ਸਾਰ ਉਹ ਰਹਿ ਗਿਆ ਸੀਗਾ। ਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਸਪੀਡ ਸਲੋ ਹੈ, ਕਿ ਪਰ ਤੁਸੀਂ ਪਾਸ ਹੋਣ ਜਿੰਨੇ ਅੰਕ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਤੁਹਾਡੀ ਸਪੀਡ ਸਲੋ ਹੈ, ਕਿ ਤੁਹਾਨੂੰ ਗ੍ਰਾਮਰ ਵਿੱਚ, ਅਨਡਿਠੇ ਪੈਰੇ ਵਿੱਚ, ਅਨਸੀਨ ਕੰਪਰੀਹੈਂਸ਼ਨ ਵਿੱਚ, ਲੈਟਰ, ਈਮੇਲ, ਨਿਊਜ਼ਪੇਪਰ ਵਾਲੇ ਕੁਐਸਚਨਾਂ ਵਿੱਚ ਟਾਈਮ ਲੱਗਦਾ, ਤੇ ਪਹਿਲਾਂ ਤੁਸੀਂ ਕਰੋ ਲਿਟਰੇਚਰ ਪਾਰਟ। ਪਰ ਜੇ ਤੁਸੀਂ ਗ੍ਰਾਮਰ ਵਿੱਚ ਕੰਫਰਟੇਬਲ ਹੋ ਤੇ ਤੁਹਾਨੂੰ ਲੱਗਦਾ ਕਿ ਤੁਹਾਡੀ ਸਪੀਡ ਠੀਕ ਹੈ, ਤੁਸੀਂ ਸਮੇਂ ਤੇ ਪੇਪਰ ਖਤਮ ਕਰ ਸਕਦੇ ਹੋ, ਫਿਰ ਤੁਸੀਂ ਸ਼ੁਰੂ ਤੋਂ ਸ਼ੁਰੂ ਕਰੋ। ਪਰ ਜੇ ਤੁਹਾਨੂੰ ਥੋੜਾ ਜਿਹਾ ਵੀ ਡਾਊਟ ਹੈਗਾ ਕਿ ਤੁਹਾਡਾ ਪੇਪਰ ਰਹਿ ਨਾ ਜਾਏ, ਕਿ ਜੋ ਤੁਹਾਨੂੰ ਆਂਦਾ ਉਹ ਤੁਸੀਂ ਪਹਿਲਾਂ ਹੀ ਕਰ ਲਓ, ਤਾਂ ਤੁਸੀਂ ਲਿਟਰੇਚਰ ਸੈਕਸ਼ਨ ਤੋਂ ਸਟਾਰਟ ਕਰ ਸਕਦੇ ਹੋ। ਤੇ ਬਾਕੀ ਕਈ ਵਿਦਿਆਰਥੀ, ਹਾਂਜੀ, ਵੀਨਾ ਰਾਣੀ ਕਹਿ ਰਹੇ ਨੇ ਥੈਂਕ ਯੂ ਸੋ ਮਚ ਸਰ ਜੀ, ਥੈਂਕ ਯੂ ਸੋ ਮਚ, ਵੈਲਕਮ ਵੀਨਾ ਰਾਣੀ। ਤੇ ਤੁਸੀਂ ਬਹੁਤ ਵਧੀਆ ਉੱਤਰ ਦਿੱਤੇ ਨੇ। ਹਾਂਜੀ, ਅਨਨੋਨ ਕਹਿ ਰਹੇ ਨੇ LLB ਲਈ ਕੋਈ ਯੂਨੀਵਰਸਿਟੀ, ਸਾਡੀ ਫੇਵਰੇਟ ਹੈਗੀ ਹੈ ਪੰਜਾਬ ਯੂਨੀਵਰਸਿਟੀ, ਬਾਕੀ ਪੰਜਾਬੀ ਯੂਨੀਵਰਸਿਟੀ ਵੀ ਵਧੀਆ ਹੈਗੀ ਹੈ, ਦੋਵੇਂ ਯੂਨੀਵਰਸਿਟੀਆਂ ਬਹੁਤ ਵਧੀਆ ਹਨ। ਕਈ ਵਿਦਿਆਰਥੀ ਅੰਮ੍ਰਿਤਸਰ ਦੇ ਨੇੜੇ ਨੇ, ਉਹ GNDU ਨੂੰ ਵੀ ਕੰਸੀਡਰ ਕਰ ਸਕਦੇ ਨੇ। ਦਿਸ਼ਾਂਤ ਕੁਮਾਰ ਜੀ ਵੱਲੋਂ 20 ਰੁਪਏ ਦਾ ਸੁਪਰ ਚੈਟ, ਥੈਂਕ ਯੂ ਦਿਸ਼ਾਂਤ ਕੁਮਾਰ ਫॉर ਸਪੋਰਟਿੰਗ ਆवर ਚੈਨਲ। ਤੇ 52% ਲੋਕ ਕਹਿ ਰਹੇ ਨੇ ਉਹਨਾਂ ਨੇ 8 ਤੋਂ 10 ਕਲਾਸ ਅਟੈਂਡ ਕੀਤੀ ਹੈ, 5 ਤੋਂ 60 ਕੀਤੀ 13% ਨੇ। ਹਾਂਜੀ, ਪੰਜਾਬ ਵਰਡਸ ਦੀ ਪ੍ਰੈਸ ਹੀ ਲਿਖੀ ਹੈ, 150 ਵਿੱਚੋਂ 50 ਲਿਖੇ ਮਿਲ ਜਾਣਗੇ। ਬੈਕ ਬੰਚਰ ਕਹਿ ਰਹੇ ਨੇ ਯੂ ਆਰ ਦ ਬੈਸਟ ਟੀਚਰ ਇਨ ਦ ਵਰਲਡ, ਥੈਂਕ ਯੂ ਬੈਕ ਬੰਚਰ। ਸੌਰੀ ਅਸੀਂ ਤੁਹਾਡਾ ਨਾਮ ਭੁੱਲ ਗਏ, ਸਾਨੂੰ ਯਾਦ ਹੈ ਕਿ ਤੁਸੀਂ ਆਪਣਾ ਨਾਮ ਪਹਿਲਾਂ ਦੱਸਿਆ ਸੀਗਾ, ਤੇ ਸਾਨੂੰ ਵੀ ਯਾਦ ਹੈ ਕਿ ਤੁਸੀਂ ਸਾਡੀ ਹਰ ਕਲਾਸ ਅਟੈਂਡ ਕੀਤੀ ਹੈ, ਤੇ ਸਾਨੂੰ ਵੀ ਇਹ ਉਮੀਦ ਹੈ ਕਿ ਜੋ ਅਸੀਂ ਕਰਾਇਆ ਉਹ ਪੇਪਰ ਵਿੱਚ ਆਏਗਾ। ਸਾਨੂੰ ਇਹ ਲੱਗਦਾ ਕਿ ਲਿਟਰੇਚਰ ਤੇ ਅਸੀਂ ਸਾਰੀ ਕਰਾ ਦਿੱਤੀ ਹੈ, ਤੇ ਗ੍ਰਾਮਰ ਕਿਤੋਂ ਵੀ ਆ ਸਕਦੀ ਹੈ, ਤੇ ਹੋਪਫੁਲੀ ਸਾਡੇ ਵਾਲੇ ਕੁਐਸਚਨਸ ਕੱਲ ਪੇਪਰ ਵਿੱਚ ਆਣਗੇ, ਅਸੀਂ ਜ਼ਰੂਰ ਦੇਖਾਂਗੇ। ਪੇਪਰ ਪ੍ਰੈਜੈਂਟੇਸ਼ਨ ਟਿਪਸ, ਪੇਪਰ ਪ੍ਰੈਜੈਂਟੇਸ਼ਨ ਲਈ ਤੇ ਜਿਹੜੇ ਵਿਦਿਆਰਥੀਆਂ ਫਸਟ ਆਫ ਆਲ ਸਟਾਰਟਿੰਗ, ਤੇ ਜਿਹੜੇ ਵਿਦਿਆਰਥੀਆਂ ਨੂੰ ਲੱਗਦਾ ਕਿ ਉਹਨਾਂ ਦੀ ਸਪੀਡ ਸਲੋ ਹੈਗੀ ਹੈ, ਤੇ ਜਿਹੜਾ ਆਂਦਾ ਹੈ ਉਹ ਪਹਿਲਾਂ ਕਰਨਾ ਚਾਹੁੰਦੇ ਨੇ ਤੇ ਕੰਫਿਊਜ਼ ਨਹੀਂ ਹੋਣਾ ਚਾਹੁੰਦੇ, ਤੇ ਉਹ ਲਿਟਰੇਚਰ ਤੋਂ ਸਟਾਰਟ ਕਰ ਸਕਦੇ ਨੇ, ਲਿਟਰੇਚਰ ਸੈਕਸ਼ਨ ਤੋਂ, ਤੇ ਉਸ ਤੋਂ ਬਾਅਦ ਤੁਸੀਂ ਅਨਸੀਨ ਕੰਪਰੀਹੈਂਸ਼ਨ ਵਗੈਰਾ ਸਟਾਰਟ ਕਰ ਸਕਦੇ ਹੋ। ਪਰ ਜਿਹੜੇ ਵਿਦਿਆਰਥੀ ਗ੍ਰਾਮਰ ਵਿੱਚ ਕੰਫਰਟੇਬਲ ਨੇ, ਉਹਨਾਂ ਨੂੰ ਲੱਗਦਾ ਕਿ ਈਜ਼ੀ ਹੈਗੀ ਸਾਡੇ ਵਾਸਤੇ ਗ੍ਰਾਮਰ, ਤੇ ਉਹ ਪਹਿਲਾਂ ਅਨਸੀਨ ਕੰਪਰੀਹੈਂਸ਼ਨ ਤੋਂ ਹੀ ਸਟਾਰਟ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਮੇਨ ਗੱਲ ਹੈਗੀ ਕਿ ਹਰ ਪ੍ਰਸ਼ਨ ਤੋਂ ਬਾਅਦ 2 ਲਾਈਨਾਂ ਛੱਡੋ ਜ਼ਰੂਰ, ਕਿ ਜਦੋਂ ਵੀ ਤੁਹਾਡਾ ਇੱਕ ਉੱਤਰ ਖਤਮ ਹੋਏ, ਦੂਜਾ ਉੱਤਰ ਸ਼ੁਰੂ ਹੋਣ ਤੋਂ ਪਹਿਲਾਂ ਲਾਈਨਾਂ ਜ਼ਰੂਰ ਛੱਡੋ। ਤੇ ਜਿਹੜਾ ਵੀ ਤੁਸੀਂ ਸੈਕਸ਼ਨ ਅਟੈਂਪਟ ਕਰਿਓ, ਸੈਕਸ਼ਨ A, ਸੈਕਸ਼ਨ B, ਸੈਕਸ਼ਨ C, ਸੈਕਸ਼ਨ D, ਉਹ ਜ਼ਰੂਰ ਲਿਖ ਦੇਣਾ। ਤੇ ਜੇ ਤੁਹਾਡੇ ਕੋਲ ਸਮਾਂ ਹੋਏਗਾ ਤਾਂ ਹਰ ਸੈਕਸ਼ਨ ਤੋਂ ਬਾਅਦ ਤੁਸੀਂ ਪੈਨਸਿਲ ਸਕੇਲ ਨਾਲ ਲਾਈਨ ਖਿੱਚ ਸਕਦੇ ਹੋ। ਜੇ ਤੁਹਾਡੇ ਕੋਲ ਸਮਾਂ ਹੋਏ, ਮੇਨ ਚੀਜ਼ਾਂ ਨੂੰ ਤੁਸੀਂ ਹਾਈਲਾਈਟ ਕਰ ਸਕਦੇ ਹੋ ਪੈਨਸਿਲ ਸਕੇਲ ਨਾਲ ਅੰਡਰਲਾਈਨ ਕਰਕੇ, ਜੇ ਸਮਾਂ ਹੋਏ। ਵੈਸੇ ਟਾਈਮ ਸਿਰ ਤੁਹਾਡਾ ਪੇਪਰ ਖਤਮ ਹੋ ਜਾਣਾ ਚਾਹੀਦਾ। ਨਿਊਜ਼ਪੇਪਰ ਹੈਡਲਾਈਨ ਦੇ ਫੁੱਲ ਮਾਰਕਸ ਕੁਝ ਮਿਲ ਜਾਂਦੇ ਨੇ। 40 ਨਿਊਜ਼ਪੇਪਰ ਹੈਡਲਾਈਨ ਨੇ, 20 ਸ਼ਾਰਟ, 20 ਅਨਸ਼ਾਰਟ, ਜੇ ਤੁਹਾਨੂੰ ਆਉਂਦੀਆਂ ਨੇ ਤੇ ਪੂਰੇ ਅੰਕ 3 ਆਊਟ ਆਫ 3 ਮਿਲ ਸਕਦੇ ਨੇ। ਬਸ ਤੁਸੀਂ ਇਹ ਕੋਸ਼ਿਸ਼ ਕਰੋ ਕਿ 3 ਲਾਈਨਾਂ ਦੇ ਲਿਖਣਾ, 3 ਲਾਈਨਾਂ ਵਿੱਚ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਨਾ। ਫਿਜ਼ਿਕਸ ਦੇ ਟੀਚਰ ਪੰਜਾਬ ਬੋਰਡ ਵਾਸਤੇ ਤੁਸੀਂ ਰਿੰਪਲ ਮੈਮ ਦੇ ਚੈਨਲ ਨੂੰ ਸੁਜੈਸਟ ਦੇਖ ਸਕਦੇ ਹੋ। ਹਾਂਜੀ, ਸਵਿਆਸ ਦਾ ਟ੍ਰਿਬਿਊਨ ਇਸ ਕਰਕੇ ਲਿਖਿਆ ਕਿ ਸਾਰਿਆਂ ਨੂੰ ਪਤਾ ਦਾ ਟ੍ਰਿਬਿਊਨ ਚੰਡੀਗੜ੍ਹ ਵਿੱਚ ਸ਼ਬਦ ਹੈ। ਟਾਈਮਸ ਆਫ ਇੰਡੀਆ ਵੀ ਲਿਖ ਸਕਦੇ ਹੋ, ਹਿੰਦੁਸਤਾਨ ਟਾਈਮਸ ਵੀ ਲਿਖ ਸਕਦੇ ਹੋ। ਫਿਜ਼ਿਕਸ ਦੇ ਟੀਚਰ ਅਰਸ਼ ਰਿੰਪਲ ਮੈਮ ਦੇ ਚੈਨਲ ਤੋਂ ਸਟੱਡੀ ਕਰ ਸਕਦੇ ਹੋ। ਇੱਕ ਸਟੂਡੈਂਟ ਕਹਿ ਰਹੇ ਨੇ ਥੈਂਕ ਯੂ ਸੋ ਮਚ ਉਸਦਾ ਕੀ, ਹਾਂਜੀ ਕਮਲ ਅਰੋੜਾ, ਜਿਹੜੇ ਸਾਡੇ ਕੋਲ ਨੋਟਸ ਹੈਗੇ ਸੀਗੇ ਉਸ ਵਿੱਚ ਟਰੂ ਉਸ ਵਿੱਚ ਫਾਲਸ ਲਿਖਿਆ,
ਤੇ ਇਹ ਫਾਲਸ ਹੀ ਹੈ, ਇਸ ਦਾ ਉੱਤਰ ਆਣਾ ਚਾਹੀਦਾ ਕਿਉਂਕਿ ਜੇ ਉਸਨੂੰ ਪਿਆਰ ਕਰਦਾ ਤੇ ਉਸਦੀ ਫੋਟੋ ਦੀ ਪਛਾਣ ਜ਼ਰੂਰ ਕਰਦਾ। ਤੇ ਸ਼ਰਮਾ ਸੋਨੀ ਸਿਮਰਨ ਕਹਿ ਰਹੇ ਨੇ ਥੈਂਕ ਯੂ ਸੋ ਮਚ ਫॉर योर एफर्ट्स, ਥੈਂਕ ਯੂ ਸੋ ਮਚ। ਓਕੇ ਵੈਲਕਮ। ਤੇ ਸਾਨੂੰ ਵੀ ਈਮੇਲ ਕਰਨੀ ਹੈਗੀ, ਈਮੇਲ ਦੀ ਅਸੀਂ ਐਕਸਪਲੇਨੇਸ਼ਨ ਵੀਡੀਓ ਬਣਾਈ ਹੋਈ ਹੈ। ਵੈਸੇ ਅੱਜ ਮੈਥਸ ਦੇ ਵਿਸ਼ਾਲ ਸੈਣੀ ਮੈਥਸ ਦੇ ਤੇ ਬੈਸਟ ਟੀਚਰ ਨੇ ਵਿਜੇ ਸਰ, ਬਹੁਤ ਹੀ ਵਧੀਆ ਟੀਚਰ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਲਈ। ਤੇ ਵਿਜੇ ਸ਼ਰਮਾ ਮੈਥਸ ਲੈਕਚਰ ਸ਼ਾਇਦ ਨਾਂ ਹੈਗਾ ਚੈਨਲ ਦਾ, ਤੁਸੀਂ ਚੈੱਕ ਕਰ ਸਕਦੇ ਹੋ YouTube ਤੇ ਸਰਚ ਕਰਕੇ। ਵਨ ਆਫ ਦਾ ਬੈਸਟ ਟੀਚਰਸ ਸਰ, ਬਹੁਤ ਵਧੀਆ, ਬਹੁਤ ਹਾਰਡ ਵਰਕਿੰਗ ਸਰ ਨੇ, ਬਹੁਤ ਵਧੀਆ ਪੜ੍ਹਾਉਂਦੇ ਨੇ। ਤੇ ਜੋ ਵੀ ਵਿਜੇ ਸਰ ਮੈਥਸ ਵਿੱਚ ਪੜ੍ਹਾਉਂਦੇ ਨੇ ਤੇ ਉਹ ਪੇਪਰ ਵਿੱਚ ਆਉਂਦਾ ਹੀ ਹੈ। ਤੇ ਜ਼ਰੂਰ ਤੁਸੀਂ ਵਿਜੇ ਸ਼ਰਮਾ ਮੈਥਸ ਲੈਕਚਰ ਨੂੰ ਕੰਸੀਡਰ ਕਰ ਸਕਦੇ ਹੋ। ਤੇ ਹੀ ਰੀਅਲੀ ਟੀਚਰਸ ਵੈਲ। ਸਵੇਰੇ ਲਾਈਵ ਨਹੀਂ ਆਵਾਂਗੇ, ਅੱਜ ਸਾਡਾ ਲਾਸਟ ਸੈਸ਼ਨ ਸੀਗਾ ਤਿਆਰੀ ਜਿੱਦੀ ਦਾ। ਤੇ ਹੈਲਨ ਕੈਲਰ ਪਬਲਿਸ਼ਡ ਬਾਈ ਲੈਟ ਮੀ ਚੈੱਕ ਹੈਲਨ ਕੈਲਰ ਦੀ ਆਟੋਬਾਇਓਗ੍ਰਾਫੀ ਕਿਹੜੀ ਏਜ ਵਿੱਚ, ਕਿਉਂਕਿ 22 ਹੈ ਤੇ ਇੱਥੇ ਬੁੱਕ ਵਿੱਚ ਨਾ ਇੰਟਰੋਡਕਟਰੀ ਪੈਰਾ ਵਿੱਚ ਵੀ ਲਿਖਿਆ ਹੈ ਐਟ ਏਜ 22, 22 ਸਾਲ ਇਸ ਦਾ ਉੱਤਰ ਹੈ ਬੱਚਾ। ਕੈਮਿਸਟਰੀ ਦਾ ਟੀਚਰ ਹਾਂਜੀ ਪੰਥ ਕ੍ਰਾਂਤੀ ਵਾਲੇ ਪੁੱਛ ਰਹੇ ਨੇ। ਫਿਜ਼ਿਕਸ ਵਾਸਤੇ ਤੁਸੀਂ ਦੇਖ ਸਕਦੇ, ਸੌਰੀ ਕੈਮਿਸਟਰੀ ਦੇ ਪੁੱਛ ਰਹੇ ਨੇ, ਉਪਮਾ ਮੈਮ ਹੈਗੇ ਨੇ ਤੇ ਚੈਨਲ ਦਾ ਨਾਮ ਕੈਮਿਸਟਰੀ ਰੀਅਲ, ਉਹਨਾਂ ਨੂੰ ਤੁਸੀਂ ਉਹਨਾਂ ਦਾ YouTube ਚੈਨਲ ਤੁਸੀਂ ਦੇਖ ਸਕਦੇ ਹੋ। ਆਦਿਤਿਆ ਵਲੌਗਸ ਕਹਿ ਰਹੇ ਨੇ ਸਰ ਯੂ ਆਰ ਬੈਸਟ, ਥੈਂਕ ਯੂ। ਆਦਿਤਿਆ ਵਲੌਗਸ, ਕੱਲ ਅਸੀਂ ਲੈਟਰਸ ਆਪ ਲਿਖੀਆਂ ਨੇ, ਕੱਲ ਵਾਲਾ ਲਾਈਵ ਦੇਖ ਲਓ, ਜਿਹੜੀਆਂ ਵੀ ਇੰਪੋਰਟੈਂਟ ਲੈਟਰਸ ਨੇ ਉਹ ਜਿਹੜੀਆਂ ਆ ਸਕਦੀਆਂ ਨੇ ਅਸੀਂ ਆਪ ਸੌਖੀ ਲੈਂਗੁਏਜ ਵਿੱਚ ਲਿਖੀਆਂ। ਕੱਲ ਸ਼ਾਮੀ ਅਸੀਂ ਲਾਈਵ ਲੈਟਰਸ ਕਰਾ ਰਹੇ ਸੀਗੇ, ਪਰ ਸਾਨੂੰ ਜਦੋਂ ਅਸੀਂ ਲੈਟਰ ਕਰਾ ਰਹੇ ਸੀਗੇ ਤੇ ਸਾਨੂੰ ਇਹ ਲੱਗਿਆ ਕਿ ਸਟੂਡੈਂਟਸ ਦਾ ਇੰਟਰਸਟ ਨਹੀਂ ਹੈਗਾ, ਪਰ ਅਸੀਂ 17-18 ਲੈਟਰ ਕੱਲ ਕੀਤੀਆਂ ਨੇ, ਉਹ ਇੱਕ ਵਾਰੀ ਜ਼ਰੂਰ ਦੇਖ ਲੈਣਾ। Would you tell again the name of general's brother? Vladimir Ivanch. Vladimir Ivanch. TCBCC ਲਿਖਣਾ ਜਾਂ ਨਾ ਲਿਖਣਾ ਤੁਹਾਡੀ ਮਰਜ਼ੀ ਹੈ, ਤੁਸੀਂ ਖਾਲੀ ਵੀ ਛੱਡ ਸਕਦੇ ਹੋ, ਨਾ ਵੀ ਲਿਖੋ। ਹਾਂਜੀ ਅਮਨ ਕਰਨ ਨੇ ਥੈਂਕ ਯੂ। ਪੋਲੀਟੀਕਲ ਸਾਇੰਸ ਦਾ ਟੀਚਰ, ਸਾਨੂੰ ਪੋਲੀਟੀਕਲ ਸਾਇੰਸ ਦੇ ਟੀਚਰ ਬਾਰੇ YouTube ਵਿੱਚ ਨੌਲੇਜ ਨਹੀਂ ਹੈ, ਤੁਸੀਂ ਨਾ ਅਸੀਂ ਸਰਚ ਕੀਤਾ। ਰਮਨਦੀਪ ਕਹਿ ਰਹੇ ਨੇ ਯੂ ਆਰ ਬ੍ਰਿਲੀਅੰਟ, ਥੈਂਕ ਯੂ ਰਮਨਦੀਪ। HRM ਹਰਮਨ ਗਿਲ ਸਾਡਾ ਯੂ ਆਰ ਬੈਸਟ ਟੀਚਰ, ਥੈਂਕ ਯੂ। ਰਜਤ ਸਿੰਘ ਕਹਿ ਰਹੇ ਨੇ ਥੈਂਕ ਯੂ, ਵੈਲਕਮ। ਕਿਹੜੀ ਜ਼ਿਆਦਾ ਸਕੋਰਿੰਗ ਹੈ ਸਤਿੰਦਰ? ਦੋਵੇਂ ਸਕੋਰਿੰਗ ਨੇ, ਦੋਵਾਂ ਵਿੱਚ 3-3 ਮਾਰਕਸ ਮਿਲ ਜਾਂਦੇ ਨੇ। ਨਿਊਜ਼ਪੇਪਰ ਵਿੱਚ ਤੁਹਾਨੂੰ 3 ਲਾਈਨ ਲਿਖਣ ਦੇ 3 ਮਾਰਕ ਪੂਰੇ ਮਿਲ ਜਾਣਗੇ। ਈਮੇਲ ਵਿੱਚ ਤੁਹਾਨੂੰ ਥੋੜਾ ਨਾ ਈਮੇਲ ਨੂੰ ਪੂਰੇ ਨੰਬਰ ਲੈਣੇ ਨੇ ਤਾਂ ਫਾਰਮੈਟ ਤੇ ਬਾਕਸ ਵਗੈਰਾ ਬਣਾ ਕੇ ਲਿਖਣਾ ਪੈਣਾ। ਨਿਊਜ਼ਪੇਪਰ ਜ਼ਿਆਦਾ ਈਜ਼ੀ ਹੈਗਾ, ਸਕੋਰਿੰਗ ਬਰਾਬਰ ਨੇ। ਸ਼ਰਮਾ ਸੋਨੀ ਸਿਮਰਨ ਕਹਿ ਰਹੇ ਗ੍ਰਾਮਰ ਚ ਨੰਬਰ ਘੱਟ ਹੋ ਜਾਂਦੇ, ਹਾਂ ਕਈ ਵਾਰੀ ਇੰਟੀਗ੍ਰੇਟਿਡ ਗ੍ਰਾਮਰ ਵਿੱਚ 1-2 ਨੰਬਰ ਘੱਟ ਹੋ ਸਕਦੇ ਨੇ। ਕੈਮਿਸਟਰੀ ਰੀਐਲਮ, REALM ਰੀਐਲਮ। ਟੈਕ ਮੰਚਰ ਪੁੱਛ ਰਹੇ ਨੇ ਕੈਮਿਸਟਰੀ ਦਾ ਟੀਚਰ, ਕੈਮਿਸਟਰੀ REALM। ਪੋਲੀਟੀਕਲ ਸਾਇੰਸ ਦੇ ਟੀਚਰ ਸਾਨੂੰ ਨੌਲੇਜ ਨਹੀਂ ਹੈਗੀ ਕਿ ਕੋਈ ਪੜ੍ਹਾਉਂਦਾ ਵੀ ਹੈਗਾ ਪੰਜਾਬ ਬੋਰਡ ਨੂੰ ਜਾਂ ਨਹੀਂ, ਤੁਸੀਂ ਚੈੱਕ ਕਰ ਸਕਦੇ। ਅਕਾਊਂਟ ਦੇ ਵੀ ਪੰਜਾਬ ਬੋਰਡ ਵਾਸਤੇ ਤੁਸੀਂ YouTube ਤੇ ਸਰਚ ਕਰ ਸਕਦੇ ਹੋ, ਅਸੀਂ ਕਦੇ ਸਰਚ ਨਹੀਂ ਕੀਤਾ ਬੱਚਾ। ਸੈਂਟਰਲ ਆਈਡੀ 40 ਸ਼ਬਦਾਂ ਦਾ ਹੋਣਾ ਚਾਹੀਦਾ ਆਲਮੋਸਟ। ਇੰਪੋਰਟੈਂਟ ਕਰੈਕਟਰ ਸਕੈਚ ਤੁਸੀਂ ਮੰਨ ਸਕਦੇ ਹੋ ਹਸਨ, ਇੱਕ ਵਾਰ ਅਸੀਂ ਚੈਪਟਰ ਵੀ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਨੇ। ਸੈਕਸ਼ਨ A ਵਿੱਚੋਂ ਹਸਨ, ਜੌਨ ਫਿਲਿਪ ਸੋਸਾ, ਤੇ ਇਸ ਤੋਂ ਬਾਅਦ ਹੈਗਾ ਬੱਸ ਕੰਡਕਟਰ, ਹੈਲਨ ਕੈਲਰ, ਟੂ ਬॉयਜ਼, ਤੇ ਇਹ ਵਾਲੇ ਕਰੈਕਟਰ ਸਕੈਚ ਇੰਪੋਰਟੈਂਟ ਨੇ। ਹਸਨ, ਜੌਨ ਫਿਲਿਪ ਸੋਸਾ, ਹਾਂਜੀ। ਸੈਕਸ਼ਨ C ਵਿੱਚੋਂ ਮਿਸ ਬੀਮ, ਓਚੋ ਮੈਲੋ, ਤੇ ਪੋਲੀ ਪੋਲਿਸ ਟੀਚਰ। ਗੋਲਡ ਫਰੇਮ ਵਿੱਚੋਂ ਦੱਤਾ, ਬਾਰਬਰਸ ਟ੍ਰੇਡ ਯੂਨੀਅਨ ਵਿੱਚੋਂ ਚੰਦੂ, ਗੁਲ ਬਨੀਤ ਦਾ ਅਰਥ ਵਿੱਚੋਂ ਕਰਮ ਸਿੰਘ ਫਾਦਰ, ਤੇ ਕਰਮ ਸਿੰਘ ਅਤੇ ਜਸਵੰਤ ਸਿੰਘ ਦਾ ਵੀ ਕਰੈਕਟਰ ਸਕੈਚ ਆ ਸਕਦਾ। ਕਰਮ ਸਿੰਘ ਅਤੇ ਮਾਨ ਸਿੰਘ ਦਾ, ਸੌਰੀ ਜਸਵੰਤ ਸਿੰਘ ਦਾ ਨਹੀਂ, ਕਰਮ ਸਿੰਘ ਅਤੇ ਮਾਨ ਸਿੰਘ। ਕਹਿੰਦੀ ਤੁਸੀਂ ਚੈੱਕ ਕਰ ਸਕਦੇ ਹੋ GNDU ਦੀ ਵੈਬਸਾਈਟ ਵਿੱਚ। ਉਹ was ਕੱਲਾ ਖਾਂ ਡੈਂਟਿਸਟ ਸੀਗਾ, ਡੈਂਟਿਸਟ। ਕੱਲਾ ਖਾਂ ਵਾਸ ਅ ਡੈਂਟਿਸਟ। ਇਕਨੋਮਿਕ ਟੀਚਰ ਤੁਸੀਂ ਸਰਚ ਕਰ ਸਕਦੇ ਹੋ ਬੱਚਾ YouTube ਤੇ।
ठीक है जी। ਤੇ no actually Arsh कह रहे ने without you we can't wait Arsh actually ਕੀ ਹੈ ਕਿ ਇੱਥੇ ਸਟੂਡੈਂਟਸ ਓਨ ਐਫਰਟ ਕਿ ਕੀ ਹੁੰਦਾ ਕਿ ਜਿਹੜਾ ਅਧਿਆਪਕ ਹੁੰਦਾ ਜਿਹੜਾ ਟੀਚਰ ਹੁੰਦਾ ਉਹ ਸਿਰਫ ਰਾਹ ਦਿਖਾ ਸਕਦਾ ਸਿਰਫ ਤੁਹਾਨੂੰ ਦੱਸ ਸਕਦਾ ਤੇ ਪਰ ਕੀ ਹੁੰਦਾ ਕਿ ਪੇਪਰ ਵਿਦਿਆਰਥੀ ਨੇ ਆਪ ਹੀ ਲਿਖਣਾ ਹੁੰਦਾ ਪ੍ਰਸ਼ਨਾਂ ਦੇ ਉੱਤਰ ਆਪ ਹੀ ਲਿਖਣੇ ਹੁੰਦੇ ਨੇ ਤੇ ਅਸੀਂ ਇਹੀ ਕਹਿੰਦੇ ਕਿ ਵਿਦਿਆਰਥੀਆਂ ਦੀ ਆਪਣੀ ਮਿਹਨਤ ਹੁੰਦੀ ਹੈ ਇੱਕ ਸਟੂਡੈਂਟ ਆਦਿਤਿਆ ਵਲੌਗਸ ਕਹਿ ਰਹੇ ਨੇ who is ਪਿੱਚੀ ਕੁਈਨ ਅਸੀਂ ਪਿੱਚੀ ਕੁਈਨ ਦੇ ਬਾਰੇ ਲੈਟ ਮੀ ਸੀ ਕਿ ਉਹ ਸਿਰਫ ਆਪਸ਼ਨ ਹੀ ਸੀਗੀ ਕਿ ਕਰੈਕਟਰ ਵੀ ਸੀਗਾ ਲੈਟ ਮੀ ਚੈੱਕ ਬੱਚਾ ਆਦਿਤਿਆ ਉਸ ਦੇ ਵਾਸਤੇ ਨਾ ਤੁਸੀਂ ਸਾਡੀ ਲਾਈਨ ਬਾਈ ਲਾਈਨ ਐਕਸਪਲੇਨੇਸ਼ਨ ਦੇਖ ਸਕਦੇ ਹੋ ਕੈਬੇਲੀਅਨ ਚੈਪਟਰ ਦੀ ਉਹ ਅਸੀਂ ਸਾਡਾ ਇੱਕ ਹੋਰ YouTube ਚੈਨਲ ਹੈ ਲਰਨ ਵਿਦ ਹਰਵਿੰਦਰ ਸਰ ਉਸ ਵਿੱਚ ਬਣਾਈ ਹੋਈ ਹੈ ਤੇ ਉਹ ਸਾਡਾ ਚੈਨਲ ਦੇਖ ਸਕਦੇ ਹੋ ਉਸ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਪਿੱਛੇ ਕੁਇਨ ਹੈਗਾ ਵੀ ਹੈ ਕਿ ਨਹੀਂ ਇਸ ਚੈਪਟਰ ਵਿੱਚ ਬਾਇਓ ਟੀਚਰ ਦੇ ਬਾਰੇ ਸਾਨੂੰ ਨੌਲੇਜ ਨਹੀਂ ਹੈਗੀ ਇੱਕ ਸਿੰਘ ਮਿਊਜ਼ਿਕ 1984 ਦਾ ਕੁਐਸਚਨ ਉੱਪਰ ਚਲਾ ਗਿਆ ਬੱਚਾ ਅਸੀਂ ਸੌਰੀ ਤੁਹਾਡਾ ਕੁਐਸਚਨ ਨਹੀਂ ਦੇਖ ਪਾਏ ਤਾਂ ਲਿਟਲ ਟਰੰਪ ਵਾਲਾ ਜਿਹੜਾ ਪ੍ਰੀ ਬੋਰਡ ਵਿੱਚ ਅਨਸੀਨ ਪੈਸੇਜ ਆਇਆ ਸੀ ਉਸ ਦਾ ਸੋਲੂਸ਼ਨ ਬੇਟਾ ਅਸੀਂ ਪ੍ਰੀ ਬੋਰਡ ਦਾ ਪੇਪਰ ਹੈ ਨਾ ਦੇਖਿਆ ਨਹੀਂ ਸੌਰੀ ਫॉर ਦੈਟ ਟੈਸਟ ਕਰਕੇ ਉਹ ਨਹੀਂ ਹੈਗਾ ਸਰ ਪੀਯੂਸੀ ਟਰੈਕ ਕਰਨ ਲਈ ਕੋਈ ਕੋਚਿੰਗ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ ਕਿ ਜਿਹੜਾ ਵੀ ਸਬਜੈਕਟ ਦਾ ਕਰਨਾ ਹੈ ਕਿਤੇ ਉਸ ਦਾ ਆਨਲਾਈਨ ਬੱਚਾ ਤੁਸੀਂ ਸਰਚ ਕਰ ਸਕਦੇ ਹੋ YouTube ਤੇ ਅਸੀਂ ਕਦੇ ਸਰਚ ਨਹੀਂ ਕੀਤਾ ਉਸ ਬਾਰੇ ਫੁੱਲ ਫਾਰਮ ਆਫ ਬਾਰਬਰ ਫੁੱਲ ਫਾਰਮ ਹਾਂਜੀ ਉਸ ਦੀ ਫੁੱਲ ਫਾਰਮ ਇੰਪੋਰਟੈਂਟ ਹੈਗੀ ਅਨੀਸ਼ ਰਾਜਕੋਟ ਡਿਸਟ੍ਰਿਕਟ ਬਾਰਬਰ ਬ੍ਰਦਰਸ ਹੇਅਰ ਡਰੈਸਿੰਗ ਐਂਡ ਸ਼ੇਵਿੰਗ ਸੈਲੂਨ ਉਹ 1 ਮਾਰਕ ਕੁਐਸਚਨ ਹੁੰਦਾ ਤੇ ਸ਼ਾਰਟ ਕੁਐਸਚਨ ਵਿੱਚ ਵੀ ਆ ਸਕਦਾ ਕਰਮ ਸਿੰਘ ਸੀਗਾ ਬੱਚਾ ਹਵਲਦਾਰ ਤੇ ਮਾਨ ਸਿੰਘ ਸੀਗਾ ਨਾਇਕ ਤੇ ਹਵਲਦਾਰ ਲਿਖਣਾ ਹਵਲਦਾਰ ਤੇ ਨਾਇਕ ਹਾਂਜੀ ਆਲ ਦਾ ਬੈਸਟ ਸਾਰਿਆਂ ਨੂੰ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਰਿਆਂ ਦਾ ਪੇਪਰ ਬਹੁਤ ਹੀ ਵਧੀਆ ਹੋਏਗਾ ਠੀਕ ਹੈ ਜੀ ਤੇ ਹੁਣ ਸਮਾਂ ਇਸ ਸੈਸ਼ਨ ਨੂੰ ਐਂਡ ਕਰਨ ਦਾ ਤੇ ਇਹ 10-12 ਦਿਨ ਕਿਸ ਤਰ੍ਹਾਂ ਬੀਤ ਗਏ ਸਾਨੂੰ ਵੀ ਪਤਾ ਨਹੀਂ ਲੱਗਿਆ ਤੇ ਅਸੀਂ ਆਪਣੇ ਵੱਲੋਂ ਜਿੰਨਾ ਵੀ ਅਸੀਂ ਸਿਲੇਬਸ ਕਰਾ ਸਕਦੇ ਸੀਗੇ ਪੰਜਾਬੀ ਦਾ ਤੇ ਇੰਗਲਿਸ਼ ਦਾ ਤੇ ਅਸੀਂ ਉਹ ਕਰਵਾਇਆ ਤੇ ਜਿੰਨਾ ਵੀ ਸਾਡੇ ਕੋਲ ਸਮਾਂ ਸੀਗਾ ਜਿਹੜੇ ਸੈਂਪਲ ਪੇਪਰ ਅਸੀਂ ਕਰਾ ਸਕਦੇ ਸੀਗੇ ਲਿਟਰੇਚਰ ਵਿੱਚ ਜਿਹੜਾ ਕਰਾ ਸਕਦੇ ਸੀਗੇ ਤੇ ਆਲ ਦਾ ਬੈਸਟ ਸਾਰਿਆਂ ਨੂੰ ਤੇ ਕੱਲ ਬਸ ਕੇਅਰ ਮੀਨਸ ਕਿ ਬੇਫਿਕਰ ਹੋ ਕੇ ਪੇਪਰ ਕਰੋ ਟੈਨਸ਼ਨ ਲੈ ਕੇ ਪੇਪਰ ਨਾ ਕਰਨਾ ਤੇ ਸਾਰਿਆਂ ਦਾ ਪੇਪਰ ਬਹੁਤ ਹੀ ਵਧੀਆ ਹੋਏਗਾ ਇੰਗਲਿਸ਼ ਦਾ ਪੇਪਰ ਵੀ ਸੌਖਾ ਹੀ ਹੁੰਦਾ ਬਸ ਜਿਹੜੇ ਵਿਦਿਆਰਥੀਆਂ ਨੂੰ ਗ੍ਰਾਮਰ ਵਿੱਚ ਪ੍ਰੋਬਲਮ ਹੈਗੀ ਹੈ ਤੇ ਉਹ ਪਹਿਲਾਂ ਲਿਟਰੇਚਰ ਸੈਕਸ਼ਨ ਤੋਂ ਸ਼ੁਰੂ ਕਰ ਸਕਦੇ ਨੇ ਜਿਨ੍ਹਾਂ ਦੀ ਗ੍ਰਾਮਰ ਵਧੀਆ ਹੈਗੀ ਉਹ ਗ੍ਰਾਮਰ ਤੋਂ ਸ਼ੁਰੂ ਤੇ ਹੁਣ ਸਮਾਂ ਸੈਸ਼ਨ ਨੂੰ ਐਂਡ ਕਰਨ ਦਾ ਤੇ ਇਸ ਦੇ ਨਾਲ ਹੀ ਸਾਡਾ ਤਿਆਰੀ ਜਿੱਤ ਦੀ ਬੈਚ ਹੈ ਉਹ ਹੁੰਦਾ ਖਤਮ ਸਾਰਿਆਂ ਨੂੰ ਸਾਡੇ ਵੱਲੋਂ ਆਲ ਦਾ ਬੈਸਟ ਫॉर ਐਗਜ਼ਾਮਸ ਆਲ ਦਾ ਬੈਸਟ ਫॉर ਫਿਊਚਰ